ਪੱਲੇ ਗਿਰਦਾਰੀ ਲਾਲ ਸ਼ਾਵਾਨੀ ਗਿਰਦਾਰੀ ਲਾਲ। ਸਾਡੇ ਵਿਕਰੇ ਨੀ ਕਦੇ ਅੱਗ ਲੈਣ ਆਏਗੀ, ਸਾਡੇ ਵਿਕਰੇ ਨੀ ਕਦੇ ਅੱਗ ਲੈਣ ਆਏਗੀ। ਚਪੜੀ ਵਗਾ ਕੇ ਮਾਰਾਂਗੇ ਨੀ ਤੇਰਾ ਤਪਦਾ ਸੀਨਾ, ਟਾਰਾਂਗੇ ਨੀ ਤੇਰਾ ਤਪਦਾ ਸੀਨਾ। ਛੜਿਆਂ ਬੰਨੀ ਨੀ ਦੇਖਦੇ ਹੁੰਦੇ ਪੁੱਤ, ਇਹ ਤਾਂ ਕੁੜੀ ਕਤਰੀ ਨੂੰ ਅੱਖਾਂ ਨਾਲ ਹੀ ਅੰਦਰ ਲੰਘਾ ਜਾਂਦੇ ਨੇ। ਅਸੋ ਨੀ ਅਸੋ ਬੜੀਏ ਟਹਿ ਜਾਣਿਆ, ਮੈਂ ਤਾਂ ਥੋੜੀ ਜਿਹੀ ਵੱਡੀ ਹਾਂ, ਮੈਂ ਤੈਨੂੰ ਬੁੜੀ ਦਿੰਦੀ ਆ ਵੇ। ਨਾ ਨਾ ਤੂੰ ਤਾਂ ਸ਼ਤੀਰ ਅਰਗੀ ਪਈ ਐ। ਲਾਵਾ ਜੁੱਤੀ। ਓਏ ਜੁੱਤੀ ਲਾ ਲਈ ਤਾਂ ਤੇਰੇ ਪੈਰ ਮੱਚ ਜਾਣਗੇ, ਤੈਨੂੰ ਵੀ ਟਰੱਕ ਦੇ ਨਾਲ ਚੱਕਣਾ ਪੈ ਜਾਣਾ ਵਾ। ਜੇ ਤੈਨੂੰ ਮੈਂ ਚੱਕ ਲਿਆ ਫਿਰ ਲੋਕ ਕਹਿਣਗੇ ਚੱਕ ਲਈ ਰੱਬ ਦਾ ਨਾਂ ਲੈ ਕੇ ਰਨ ਮਦਰੋ ਜੀ। ਟੁੱਟ ਪੈਣੇ ਆ, ਸੰਗ ਨਹੀਂ ਆਉਂਦੇ ਤੈਨੂੰ। ਗੱਲਾਂ ਕਰਦੀ ਆ ਸੰਗ ਦੀ ਆ, ਅੰਦਰੋਂ ਤਾਂ ਮੇਰੀ ਗੱਲ ਸੁਣ ਕੇ ਸੂਰਜਮੁਖੀ ਵਾਂਗੂ ਖਿੜ ਗਈ, ਸੰਗ ਦੀ ਤਾਂ ਆਏ ਤੇਰੇ ਨਾਲ ਦੀ। ਇਹ ਕੌਣ ਏ? ਮੇਰੀ ਭਤੀਜੀ ਭਾਗੋ ਹੈ। ਭਾਗੋ? ਇਹ ਤਾਂ ਜਮਾ ਗੱਲ ਗੱਲ ਅਰਗੀ ਆ, ਤੂੰ ਤਾਂ ਬੁੜੀਏ ਇਹਦੇ ਪੈਰ ਅਰਗੀ ਵੀ ਹੈ ਨੀ। ਮੈਂ ਮਰ ਜਾਣਿਆ ਨਜ਼ਰ ਨਾ ਲਾਦੀ ਮੇਰੀ ਭਤੀਜੀ ਨੂੰ, ਕਿਵੇਂ ਅੱਖਾਂ ਗੱਡੀਆਂ ਨੇ ਸਦਾਈ ਜੇ ਨੇ ਕੁੜੀ ਤੇ, ਕਰਦਾ ਕੀ ਹੈ ਬੋਕ ਜਾ। ਕੀ ਕਿਹਾ? ਤੇਰੀ ਮਾਂ ਦਾ ਸਿਰ ਜਿਹੜੀ ਜੰਮ ਕੇ ਧਰਗੀ ਬਿੱਜੂ। ਆ ਚੱਕਾ ਬਣਾ ਤਾਮਾ ਜਾਮਾ ਤੇ ਹੋ ਜਾ ਪਿੰਡ ਨੂੰ ਡੰਡੀ। ਤੂੰ ਤਾਂ ਗੁੱਸਾ ਹੀ ਕਰ ਗਿਆ ਗਿਰਧਾਰੀ, ਮੈਂ ਤਾਂ ਐਵੇਂ ਸੁਭਾਈ ਕੇ ਬੋਲਤਾ ਹੈ। ਬੋਲਾ ਦੱਸ, ਮੈਨੂੰ ਜੋ ਮਰਜ਼ੀ ਕਹੀ ਚੱਲ, ਮੇਰੀ ਬੀਬੀ ਨੂੰ ਕੁਛ ਨਾ ਬੋਲੀ। ਹਾਂ ਟਹਿ ਜਾਣਾ ਮਰ ਜਾਣਾ, ਆ ਫੜ ਕੁੜੇ ਮੇਰੇ ਸਿਰ ਤੇ ਰੱਖ ਦਫੇ। ਬੇਬੇ ਆਸੋ ਚਾਚੀ ਦੇ ਦਿਮਾਗ ਚ ਕੂੜਾ ਭਰਿਆ, ਤੂੰ ਉਹਦਾ ਗੁੱਸਾ ਨਾ ਕਰੀ। ਕਿੱਥੇ ਚੱਲਿਆ ਗਰਦਾਰੀ? ਤੇਰੀ ਭੈਣ ਦੀ ਨਾਲ ਨਾਲ ਫੇਰੀ ਲੈਣ ਚੱਲਿਆ। ਉਹ ਕਾਕਾ ਉਹ ਦਿਨ ਡੁੱਬਾ ਜਦੋਂ ਘੋੜੀ ਚੜਿਆ ਕੁੱਬਾ। ਕੋਈ ਨਾ ਕਹਿਲਾ ਪੁੱਤ, ਉਹ ਰਿਸ਼ਤੇ ਤਾਂ ਇੱਕ ਦਿਨ ਮੈਨੂੰ ਇੰਨੇ ਆਉਣੇ ਆ, ਮੈਂ ਤਾਂ ਬੌਂਦਲ ਜਾਣਾ ਵੀ ਕਿਹੜੀ ਛੱਡਾਂ ਕਿਹੜੀ ਵਿਆਹਾਂ। ਐਵੇਂ ਨੀ ਜੱਟ ਨੂੰ ਗਰਦਾਰੀ ਲਾਲ ਕਹਿੰਦੇ। ਜਾ ਵੇ ਭੋਲੇ ਬੰਦਿਆਂ ਦੀ ਅਲੂੜ ਪਾਕੀ ਜ਼ਗੀ ਦੇ ਨਾਲ ਹੀ ਜਹਾਨ ਚੱਲਦਾ। ਭੋਲੇ ਬੰਦਿਆਂ ਦੀ ਅਲੂੜ ਪਾਕੀ ਜ਼ਗੀ ਦੇ ਨਾਲ ਹੀ ਜਹਾਨ ਚੱਲਦਾ ਆ। ਪੁੱਛਦੀ ਫਿਰਦੀ ਅੰਬਰ ਨੂੰ ਧਰਦੀ ਆ, ਗਲਤੀ ਕਰਦੀ ਕਿਹੜੀ ਭਾਰੀ ਲਾਲ। ਪੱਲੇ ਨੀ ਗਿਰਦਾਰੀ ਲਾਲ ਸ਼ਾਵਾਨੀ ਗਿਰਦਾਰੀ ਲਾਲ, ਪੱਲੇ ਨੀ ਗਿਰਦਾਰੀ ਲਾਲ ਸ਼ਾਵਾਨੀ ਗਿਰਦਾਰੀ ਲਾਲ। ਜਿਹਨੂੰ ਦੁਨੀਆ ਮਜ਼ਾਕਾਂ ਨਾ ਨਵਾਜ਼ਦੀ ਆ, ਫੁੱਲਾਂ ਨੂੰ ਸਿਖਾਉਂਦਾ ਟੈਕਣਾ। ਜਿਹਨੂੰ ਦੁਨੀਆ ਮਜ਼ਾਕਾਂ ਨਾ ਨਵਾਜ਼ਦੀ ਆ, ਫੁੱਲਾਂ ਨੂੰ ਸਿਖਾਉਂਦਾ ਟੈਕਣਾ ਆ। ਫਿਰਦਾ ਗਲੀਆਂ ਵਿੱਚ ਮੰਡਰਾਉਂਦਾ, ਨੱਚਦਾ ਗਾਉਂਦਾ ਲਾਊ ਉਡਾਰੀ ਲਾਲ। ਪੱਲੇ ਨੀ ਗਿਰਦਾਰੀ ਲਾਲ ਸ਼ਾਵਾ ਨੀ ਗਿਰਦਾਰੀ ਲਾਲ। ਰੂਹਾਂ ਖਾਲਸ ਜਈਆਂ ਦੇ ਕੋਲੇ ਬੈਠ ਕੇ ਜੀ ਮੌਲਾ ਵੀ ਵਜਾਉਂਦਾ ਤਾਣੀਆਂ। ਰੂਹਾਂ ਖਾਲਸ ਜਈਆਂ ਦੇ ਕੋਲੇ ਬੈਠ ਕੇ ਉਹ ਮੌਲਾ ਵੀ ਵਜਾਉਂਦਾ ਤਾਣੀਆਂ। ਹੋ ਲੈ ਕੇ ਤੁਰਿਆ ਆਸਰਾ ਰੱਬ ਦਾ, ਕਿੰਨਾ ਫੱਪਦਾ ਨੀ ਇਸ ਵਾਰੀ ਲਾਲ। ਪੱਲੇ ਨੀ ਗਿਰਦਾਰੀ ਲਾਲ ਸ਼ਾਵਾਨੀ ਗਿਰਦਾਰੀ ਲਾਲ। ਦੇਖੋ ਦਿਲਾਂ ਦੀ ਅਨੋਖੀ ਖੂਬਸੂਰਤੀ ਹੈ, ਪੌਣਾ ਵਿੱਚ ਹਾਸੇ ਘੋਲਦੀ।
देखो दिलां दी अनोखी खूबसूरती है पौणा विच हासे कोल दी वैसे हलका हलका डरदा पर गल करदा बड़ी करारी लाल ओए होए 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 किड्डा रूप चढ़िया क्यों के मजनू नु मारना है शर्म कर ला कोड़िया व्याही वरी है ओशे अच्छा जी माफ कर दे भाभी ऊ है तू तो बाहियो हल्ले नी गिरदारी लाल शावानी गिरदारी लाल हल्ले नी गिरदारी लाल शावानी गिरदारी लाल ते साध्या नू मिले महाराज की दिलां दे एतां बादशाह हुंदे सिद्धे साध्या नू मिले महाराज की दिलां दे एतां बादशाह हुंदे फे देखी बख्शिश दा मी वरदा नाले करदा शाह सवारी लाल बल्ले नी गिरदारी लाल शावानी गिरदारी लाल हल्ले नी गिरदारी लाल शावानी गिरदारी लाल की मंगिया बाबा जी तो बेबे कुछ नहीं क्यों वो सारे तो कहंदे आ भी बाबा जानी जाना फिर मंगण दा की फायदा नाले पहला इन्नी बारी मंगिया भी मेरी बेबे मोड़ दे लोग कहंदे मरे होए मुड़दे नहीं फिर तू मेनू पालदा क्यों रही ना पुत ओ बीबी जोंदे मेनू तंग बहुत कर दिया तेरे बिना ना जी जिया ही लगदा मेरा पर पुत मैं तो इस जहान ते है ही नहीं ले तू तो मेरे दिल च बीबी मेरे दिमाग च सारे किते दा तू है ओ गिरदारी ला बीबी हुण तू ही मेनू गिरदारी कहण लग गई हो तेरा तो मैं मगर है मगर सिंह संधु गिरदारी हाँ ओ की मंत्र जे पढ़ी जाता सी खड़ा गुरु घर दी सेवा मेरे ना लिखे बाबा जी ने घरे जाके काम धंधा कर सारा को बाबा जी ने तेरे ना ही लिखता जेठू भाई सेवा ती वी न्याणे ओए मत्था ता टेक जा जांदा होया वाहे गुरु बाबा जी नु कहा सी साइकिल नहीं टेकता बाबा जी हो बापू सिंह जी किधरों आ रहे हो बुले लुट के लगदिया बुलिया दिया तेरिया करतूतां दे उलांबियां दा टोकरा लेके आया वशा ही ਕਿੱਥੇ ਟੋਕਰਾ ਆ ਠੀਕਰੇ ਚ ਗੱਲ ਸੁਣ ਓਏ ਤੂੰ ਪਿੰਡ ਦੀਆਂ ਨੂਹਾਂ ਨਾਲ ਹੀ ਫੇਰੇ ਲੈਣ ਨੂੰ ਤੱਤਾ ਹੋਇਆ ਫਿਰਦਾ ਓ ਬਾਪੂ ਮੈਂ ਤਾਂ ਜਦੋਂ ਕੋਈ ਤੀਵੀਂ ਜਾਂ ਕੁੜੀ ਕਤਰੀ ਦੇਖਦਾ ਨਾ ਮੇਰੇ ਅੰਦਰ ਝਗਿਆੜੇ ਨਿਕਲਣ ਲੱਗ ਜਾਂਦੇ ਨੇ ਮੇਰੇ ਅੰਦਰ ਦੀ ਗੱਲ ਨਾ ਮੂੰਹ ਤੇ ਆ ਜਾਂਦੀ ਆ ਆ ਜਿਹੜਾ ਅੰਦਰਲਾ ਮੂੰਹ ਤੇ ਆਉਂਦਾ ਨਾ ਇਹ ਪਾਲਦਾ ਪਿਆ ਅੱਛਾ ਜੀ ਬਾਹਰ ਅੰਦਰ ਇਹੋ ਜਿਹੀ ਗੱਲ ਬੋਚ ਕੇ ਕਰਿਆ ਕਰ ਜਦੋਂ ਵਿਆਹ ਹੋ ਗਿਆ ਫਿਰ ਸਭ ਠੀਕ ਹੋ ਜੂ ਬਾਪੂ ਜੀ ਫਿਰ ਕਰਾ ਦੋ ਮੇਰਾ ਵਿਆਹ ਓਏ ਪੁੱਤ ਮੇਰਿਆ ਸਾਗ ਤਾਂ ਤੈਨੂੰ ਆਲਾ ਤਵਾਲਾ ਆਉਂਦੇ ਸੀ ਤੂੰ ਹੀ ਨਹੀਂ ਪੈਰ ਲਾਏ ਆ ਦੇਖ ਐਡਾ ਵੱਡਾ ਟੱਬਰ ਹੈ ਮੇਰਾ ਫਿਰ ਵੀ ਮੰਜਾ ਮੇਰਾ ਦਰਾਂ ਚ ਤੇਰਾ ਦਰਾਂ ਚ ਬਾਪੂ ਮੇਰਾ ਉਹ ਕੋਠੇ ਤੇ ਜੇ ਤੇਰਾ ਵਿਆਹ ਨਾ ਹੋਇਆ ਨਾ ਤੇਰਾ ਮੰਜਾ ਨਾ ਕੋਠੇ ਤੇ ਨਾ ਦਰਾਂ ਚ ਬਾਪੂ ਬੀਹੀ ਚ ਨੀ ਮੈਂ ਧੁੱਪਾ ਹੋਇਆ ਕਰਨਾ ਸਾਲੀ ਕਤੀੜ ਮੂੰਹ ਚੜ ਜਾ ਕਰੂਗੀ ਮੇਰਾ ਚਾਚਾ ਕਈ ਵੇਲੀ ਹੈ ਉਹ ਭੋਲੇ ਬਾਦਸ਼ਾਹ ਜਿਹੜੇ ਤੇਰੇ ਵਰਗਿਆਂ ਦੇ ਮਨਾਂ ਚ ਭੋਰਾ ਮੈਲ ਨਹੀਂ ਹੁੰਦੀ ਲੋਕ ਉਹਨਾਂ ਨੂੰ ਮਿੱਟੀ ਚ ਰੋਲ ਕੇ ਰੱਖ ਦਿੰਦੇ ਨੇ ਇਹਦੇ ਲਈ ਬਾਪੂ ਫਿਰ ਕੀ ਕੀਤਾ ਜਾਵੇ ਆਪਣੇ ਵੱਲ ਧਿਆਨ ਦੇ ਹੈ ਉਹੀ ਮਤਬਲ ਖੋਰਿਆਂ ਪਿੱਛੇ ਲੱਗ ਕੇ ਸਾਰਾ ਦਿਨ ਹਬੜ ਹਬੜ ਕਰਦਾ ਫਿਰਦਾ ਰਹਿਣਾ ਚਾਚਾ ਹਾਂ ਨਿੰਦੋ ਆਇਆ ਆ ਦੇਖੋ ਕੀ ਲਿਖਿਆ ਚਾਚਾ ਚਾਚੀ ਤਾਇਆ ਤਾਈ ਚਾਚੇ ਹੁਣ ਛੜੇ ਅੱਗੇ ਕੀ ਲਿਖਿਆ ਛੜੇ ਅੱਗੇ ਲਿਖ ਭਾਗਾਂ ਵਾਲੀ ਅੱਛਾ ਜੀ ਹਾਂ ਉਹ ਛੜੇ ਤਾਂ ਰੱਬ ਦੇ ਲਾਡਲੇ ਹੁੰਦੇ ਆ ਲਾਡਲੇ ਜਿਹੜੀ ਛੜੇ ਨੂੰ ਮਿਲੂਗੀ ਉਹ ਤਾਂ ਭਾਗਾਂ ਵਾਲੀ ਹੋਊਗੀ ਕਿਉਂ ਮੈਂ ਕਿਹਾ ਜੀ ਪੈਰੀ ਪੈਣੀ ਆ ਜੇਠ ਜੀ ਆ ਦੇਖ ਲੈ ਬਾਪੂ ਜੀਤੋ ਭਾਬੀ ਮੈਨੂੰ ਟਿੱਚਰਾਂ ਕਰਦੀ ਆ ਉਹ ਚੱਲ ਕੋਈ ਨਾ ਛੋਟੀ ਹੈ ਤੇਥੋਂ
सिर पलोस के सीस दिया कर जीतो नू वे दे निका निकी तेरी जान चढ़े। मैं तो सोच रखा भी जे मेरा मुंडा होया अपने मुंडे दी साली दा चाक बड़े भाई नू करा दू। मैं रूड़िया तू तो पैर तो तो के पिया कर मेरे देवर से जे जीतो नू ना ना करदा ना ता तेनू ता भंग पीने नू किसे ने बकरी नाल नहीं व्याहना सी। हां करवण गल काका वाली ओ छड़े ता नजारे लैंदे रे नजारे ओए ता सब मन समझाउण ती आ बातां ने करदारी लाल जी छड़े बंदे दा खोती ते चुच्ची पा के ओनू कही जानगे लानेदार नहीं है दस तेरे पास दे की लेके आवा चूड़ियां जा परांदी चल बैठ जा अच्छा कोई होदे ओ जगर भाई छड़े बंदे दा शराब बहुत पड़ा हुंदा जे किते मैं उत्ते नु मुंह करके शर्ते ना बोल वे रब्बा सारे जहान दी शराब होके पानी अर्गी कर दे तू दा कोठे दे चढ़ चढ़ ले रहा मारेगा मगर सिया ओ पुता शराब दा दे ही दे आप दा सारी उम्र झोल सके हुण मंजे नु लग गया ਸਾਡੀ ਬੜੀ ਏਦਾਂ ਸ਼ਰਾਬ ਬਾਸ਼ੇ ਕੜਕੀ ਲੱਗ ਜਾ ਕਰੋ ਝੱਜੂ ਪਾਉਣ ਉਹ ਕਦੇ ਰੱਬ ਦਾ ਨਾਂ ਵੀ ਲੈ ਲਿਆ ਕਰੋ ਤੂੰ ਖੇਤ ਨਹੀਂ ਗਿਆ ਮੈਂ ਤਾਂ ਚੱਲਿਆ ਸੀ ਬਾਈ ਬਸ ਲੀੜੇ ਜੇ ਬਦਲਣ ਆ ਗਿਆ ਸੀ ਆਹ ਘਰਦਿਆਂ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ ਲੀੜੇ ਬਦਲਣੇ ਨੇ ਵੱਡੇ ਰਾਂਝੇ ਨੇ ਉਹ ਸਿੱਧਾ ਖੇਤ ਜਾਈ ਕਿਤੇ ਰਾਜ ਪਿੰਡਾਂ ਦਾ ਗੋਲ ਪੋਣਾ ਨਾ ਕਰੀ ਜਾਈ ਢਾਕੇ ਦੀ ਮਲਮਲ ਪਸ਼ਮੀਨਾ ਦਾ ਸ਼ਾਲ ਢਾਕੇ ਦੀ ਮਲਮਲ ਪਸ਼ਮੀਨਾ ਦਾ ਸ਼ਾਲ ਬਸ ਲੋਕਾਂ ਦੀਆਂ ਜਨਾਨੀਆਂ ਦੀ ਸੇਵਾ ਕਰੀ ਆਪ ਦੀ ਨਾ ਲਿਆਈ ਨਾ ਮੈਂ ਹੁਣ ਕਿਸੇ ਦੀ ਧੱਕੇ ਨਾ ਚੱਕ ਲਿਆਵਾਂ ਮੈਂ ਕਰਾਨੀ ਨਾ ਤੇਰਾ ਸਾਗ ਪਰ ਤੈਨੂੰ ਮੇਰੇ ਨਾਲ 12 ਡਿਟੀ ਖੇਡਣੀ ਪਊ 12 ਡਿਟੀ ਨਾ ਕੁਸੋਰ ਮਰਨਾ ਤਰਨਾ 12 ਡਿਟੀ ਖੇਡ ਕੇ ਨਾਲੇ ਤੇਰਾ ਨਿਆਣਾ ਤੇ ਸਮਾਨ ਵੀ ਅੱਜੇ ਚੱਕਿਆ ਅੱਜ ਤੋਂ ਬਾਅਦ ਮਤਲਬ ਪ੍ਰੈਸ ਲੋਕਾਂ ਦੇ ਕੰਮ ਨਹੀਂ ਕਰਨੇ ਮੈਂ ਛੜਾਏ ਛੜਾਈ ਮਰੇਗਾ ਲਾ ਛੜੇਗਾ ਹਾਂ ਘੱਟ ਲੱਗਣਾ ਜੋ ਅੱਜ ਦੇ ਬਿੱਜੂ ਆ ਭਰਜਾਈਏ ਤੂੰ ਵੀ ਆ ਲੈ ਆ ਫੜ ਆ ਜਾ ਬਈ ਅਈਆ ਬੇਗਰਦਾਰੀ ਆ ਚਰਨੋ ਕੀ ਕਣਕ ਦੀ ਬੋਰੀ ਉਤਾਰਿਆ ਚੱਕੀ ਨਾ ਭਾਈ ਪੂਰਾ ਜਵਾਬ ਹੈ ਨਾ ਮੈਂ ਤੁਹਾਡਾ ਗੁੱਲਾ ਰੱਖਿਆ ਨਾਲੇ ਕੰਮ ਕਰਾਉਣ ਤੋਂ ਬਾਅਦ ਤੂੰ ਪੁੱਠਾ ਬੋਲਦੀ ਐ ਨਾ ਤੈਨੂੰ ਸਿੱਧਾ ਕਿਹੜਾ ਬੋਲਦਾ ਵੇ ਮੇਰਾ ਬਾਪੂ ਬੋਲਦਾ ਮੇਰੀ ਬੀਬੀ ਬੋਲਦੀ ਆ ਨਾਲੇ ਬੋਲਿਆ ਕਰੂਗੀ ਮੇਰੀ ਬਹੂ ਲੈ ਵੇ ਰੱਖਿਆ ਸਿਆਣੇ ਪੁੱਤ ਜਵਾਬ ਨਹੀਂ ਦਿੰਦੇ ਹੁੰਦੇ ਫਿਰ ਆਪਦੇ ਤੋਤੀ ਤੋਂ ਰਖਾ ਲਾ ਉਹ ਤੋਤੀ ਨਹੀਂ ਗੁਰਮੇਲ ਆ ਮੇਰੇ ਮੁੰਡੇ ਦਾ ਨਾਮ ਉਹ ਤੋਤੀ ਦੀ ਅੰਮੀ ਤੋਤੀ ਦੀ ਅੰਮੀ ਤੋਤੀ ਦੀ ਅੰਮੀ ਤੋਤੀ ਕੀ ਤੋਤੀ ਤੋਤੀ ਲਾਈ ਆ ਗਾਹਾਂ ਤੋਤੀ ਦੇ ਸੱਪ ਲੜ ਗਿਆ ਹਾਂ ਤੋਤੀ ਦੇ ਸੱਪ ਲੜ ਗਿਆ ਤੋਤੀ ਪਾਈ ਨੂੰ ਨਹੀਂ ਮੈਂ ਮਰ ਜਾ ਕਿੱਡੀ ਕਾਲੀ ਜਵਾਨ ਹੈ ਨਹੀਂ ਇਹਦੀ ਉਹ ਮੈਂ ਮਰ ਗਈ ਪੱਟੇ ਗਏ ਪੈ ਲੋਕੋ ਮੈਂ ਚੱਲ ਲੋ ਛੇਤੀ ਕਰੋ ਉਹ ਕੀੜਾ ਹੀ ਕੀੜਾ ਨਹੀਂ ਨਹੀਂ ਕੀੜਾ ਨਹੀਂ ਮੈਂ ਆਪ ਵੇਖਿਆ ਸੱਪ ਹੀ ਤੇਰੀ ਭੈਣ ਦਾ ਮੰਜਾ ਸੀ ਉਹ ਸੱਪ ਤਾਂ ਮੈਨੂੰ ਵੀ ਪਤਾ ਪਰ ਇਹ ਤਾਂ ਕਹੀਦਾ ਨਹੀਂ ਹੁੰਦਾ ਬੰਦਾ ਦਹਿਲ ਕੇ ਮਰ ਜਾਂਦਾ ਸੁਰਮਿਆਂ ਉਹ ਕੀੜਾ ਹੀ ਕੀੜਾ ਕੀੜਾ ਸੱਪ ਨਹੀਂ ਸੀ ਉਹ ਸੱਪ ਨੂੰ ਸੱਪ ਲੜੂ ਦੱਸੋ ਵਿਉ ਕਿਨੂੰ ਚੜੂ ਸ਼ੁਕਰ ਆ ਭਰਾਵਾ ਮੈਂ ਬਚ ਗਿਆ ਮੈਨੂੰ ਲੱਗਾ ਮੈਂ ਗਿਆ ਪਤਾ ਨਹੀਂ ਤਾਂ ਤੋਤੀ ਦੇ ਪਿੰਡੇ ਦੀ ਮੁਸਕ ਚੜ ਗਈ ਪਤਾ ਨਹੀਂ ਸੱਪ ਦੀ ਜ਼ਹਿਰ ਮੈਨੂੰ ਛੱਡਿਆ ਉਹ ਬਾਂਸ ਛੱਡਿਆ ਨਹੀਂ ਗੱਡਿਆ ਜਾਂਦਾ ਆ ਬਾਪੂ ਹਾਂ ਮੈਨੂੰ ਉਹਨਾਂ ਨੇ ਬਾਂਸ ਕਿਉਂ ਕਿਹਾ ਓਏ ਪੁੱਤ ਲੋਕ ਤਾਂ ਕਮਲਿਆ ਉਹ ਸੋਚਦੇ ਆ ਬਈ ਬਾਂਸ ਅੰਦਰੋਂ ਖੋਖਲਾ ਹੁੰਦਾ ਤੇ ਉਹਦੀ ਲੱਕੜ ਵੀ ਕਟਿਆ ਹੁੰਦੀ ਹੈ ਉਹਨਾਂ ਨੂੰ ਕੋਈ ਪੁੱਛੇ ਬਈ ਬੰਸਰੀ ਵੀ ਤਾਂ ਬਾਂਸ ਤੋਂ ਹੀ ਬਣਦੀ ਹੈ ਬਾਪੂ ਮੇਰਾ ਜੀ ਕਰਦਾ ਮੈਂ ਬਾਂਸਰੀ ਬਣ ਕੇ ਆਪਣੀ ਘਰਵਾਲੀ ਦੇ ਕੰਨਾਂ 'ਚ ਰਸ ਘੋਲਾਂ ਰਸ ਘੋਲਣ ਵੇਲੇ ਤਾਂ ਕੜੀ ਘੋਲਤੀ ਆ ਤੇਰੇ ਨੱਕ ਬੁੱਲੇ ਜੇ ਮਾਰਨ ਕਰਕੇ ਤੇਰੇ ਵਾਲਾ ਰਿਸ਼ਤਾ ਰੂੜੇ ਨੂੰ ਹੋ ਗਿਆ ਫਿਰ ਲੋਕਾਂ ਨੇ ਤਾਂ ਗੱਲਾਂ ਬਣਾਉਣੀਆਂ ਹੋਈਆਂ ਨਾ ਬਈ ਵੱਡੇ 'ਚ ਜ਼ਰੂਰ ਕੋਈ ਨੁਕਸ ਹੋਊਗਾ ਜਿਹੜਾ ਛੋਟਾ ਪਹਿਲਾਂ ਵਿਆਹ ਲਿਆ ਓਏ ਹਾਲੇ ਵੀ ਵੇਲਾ ਤੂੰ ਭਾਬੀਆਂ ਦੇ ਪੈਰ ਫੜ ਲੈ ਆਪਦੀਆਂ ਦੇ ਉਹੀ ਚੜ੍ਹਨੀਆਂ ਟਿੱਬਿਆਂ 'ਤੇ ਪਾਣੀ ਹਾਂ ਮੇਰਾ ਵਿਆਹ ਕਰਵਾ ਦੇ ਮੈਨੂੰ ਕੋੜੀ ਚੜਾ ਦੇ ਮੈਨੂੰ ਬਟਣਾ ਲਾ ਦੇ ਮੇਰਾ ਦਿਓਰ ਕਰੇ ਅਰ ਜੋਈ ਨੀ ਲੱਭ ਕੇ ਹੂਰ ਲਿਆ ਦੇ ਕੋਈ ਮੈਨੂੰ ਜ਼ੁਰਮਾ ਪਾ ਦੇ ਭਾਬੀ ਆਪਣੇ ਪੇਕਾ ਤੋਂ ਕੋਈ ਨਰਮ ਜਿਹਾ ਪਟੋਲਾ ਲੱਭ ਕੇ ਲਿਆ ਦਾ ਚਾੜ ਦੇ ਕੰਧਾਂ ਤੇ ਕੁੱਤੀਆਂ ਓਏ ਤੀਵੀਆਂ ਦੀਆਂ ਮਿਹਨਤਾਂ ਨਹੀਂ ਕਰਦੇ ਹੁੰਦੇ ਮਰਦ ਬੰਦੇ ਆ ਚੱਕ ਮੇਰੀ ਬੰਦੂਕ ਤੇ ਕੱਢ ਲੈ ਕਿਸੇ ਚੂਚਕ ਦੀ ਬੇਟੀ ਨੂੰ ਇਸ ਉਮਰ ਦੇ ਵਿੱਚ ਸਾਗ ਤਾਂ ਜਾਣਾ ਨਹੀਂ ਤਾਪ ਭਾਵੇਂ ਜੜ ਜੇ ਕਿਉਂ ਮੈਂ ਕੀ ਰੱਬ ਦੇ ਮਾਂ ਮਾਰਿਆ ਓਏ ਬਹੂ ਤਾਂ ਮੈਂ ਲੈ ਕੇ ਆਉਂਗਾ ਸੀਸੇ ਅਰਗੀ ਉਹਦੇ ਵੱਲ ਦੇਖ ਕੇ ਪੱਗ ਤੇ ਲੜ ਚੜਿਆ ਕਰੂੰਗਾ ਤੁਸੀਂ ਦੇਖਦੇ ਜਾਇਓ ਜੇਠੂ ਬਾਈ ਜੀ ਲੈ ਵੇਖ ਲੈ ਕਿਵੇਂ ਬੁੜੇ ਬਲ ਦਾ ਬੱਗੀ ਤਿੱਤਰੀ ਨੂੰ ਸਿੰਘਾਂ ਤੇ ਬਿਠਾਉਣ ਨੂੰ ਜੀ ਕਰਦਾ ਉਹ ਜੀ ਤਾਂ ਬਾਲੇ ਕਾਸੇ ਨੂੰ ਕਰਦਾ ਭਾਬੀ ਸਾਹਿਬ ਮੈਂ ਵੀ ਹੱਡ ਮਾਸ ਦਾ ਬਣਿਆ ਹੋਇਆ ਕਰਾ ਕੋਈ ਸਾਗ ਕਿਸੇ ਮੱਖਣ ਦੇ ਪੇੜੇ ਦਾ ਮੈਨੂੰ ਵੀ ਕਰ ਦੋ ਤੀਵੀ ਵਾਲਾ ਤੇਰੀ ਸੁਤਾ ਤਾਂ ਦਿਨ ਰਾਤ ਤੀਵੀ 'ਚ ਰਹਿੰਦੀ ਹੈ ਉਹ ਤੀਵੀ 'ਚ ਰਹਿਣੀ ਨਹੀਂ ਹੈ ਪਰਸੈਨੀ ਹੈ
ਕਹਿੰਦੇ ਵੀ ਰੱਬ ਨੇ ਜਦੋਂ ਤੀਵੀਂ ਬਣਾਈ ਨਾ ਤਾਂ ਆਪਣੇ ਕਾਲਜ ਦਾ ਲਹੂ ਪਾ ਕੇ ਸਿਰ ਨਾਲ ਮਿੱਟੀ ਗੁੰਨੀ ਸੀ ਉਹ ਤਾਹੀ ਤੀਵੀਂ ਆਏ ਕਾਲਜ ਰਾਹੀਂ ਹੁੰਦੀ ਸਿੱਧੀ ਸਿਰ ਚ ਵੜ ਜਾਂਦੀ ਆ ਮੁੜ ਕੇ ਨਿਕਲਦੀ ਨੀ ਮੇਰੇ ਤੋਂ ਮੇਰਾ ਵੱਡਾ ਭਾਈ ਐ ਮਿਲਕਦਾ ਦੇਖਿਆ ਨੀ ਜਾਂਦਾ ਲੱਭਦਿਆਂ ਕੋਈ ਸਾਫ ਸਕੀਰੀ ਚੋਂ ਭਰਦਿਆਂ ਤੇਰਾ ਤੋਪਾ ਹੁਣ ਜੇ ਸਰਦਾ ਤਾਂ ਸਾਰ ਲੈ ਉਹ ਕਿੱਥੇ ਸਰਦਾ ਭਾਬੀ ਜਦ ਵਿਹੜੇ ਚ ਝਾਂਜਰਾਂ ਛਣ ਛਣ ਕਰਦੀਆਂ ਸੁਣਦੀਆਂ ਨੇ ਨਾ ਮੇਰੇ ਅੰਦਰ ਖੌਰੂ ਪੈਂਦਾ ਖੌਰੂ ਜੀਤ ਝਾਂਜਰਾਂ ਨਾ ਪਾਇਆ ਕਰ ਜੇ ਤੂੰ ਮੈਨੂੰ ਨਾ ਕਰਦਾ ਹੁਣ ਮੈਂ ਰੂੜੇ ਦੀ ਭਾਬੀ ਹੋਣਾ ਉਹ ਤੈਨੂੰ ਕੁੜੀ ਚਾਹੀਦੀ ਕਿਹੋ ਜੀ ਆ ਕਾਲੀ ਕ ਗੋਰੀ ਲੰਬੀ ਕੇ ਮਦਰੀ ਉਹ ਮੈਂ ਦੱਸਦਾ ਇੱਕ ਤਾਂ ਕੁੜੀ ਹੋਵੇ ਦੂਜਾ ਬਸ ਨਬਜ ਚੱਲਦੀ ਹੋਵੇ ਅੱਗੇ ਆਪ ਦੱਸ ਦੇ ਜਿਹੜੀ ਗੁੱਤ ਦੇ ਪਰਾਂਦੇ ਚ ਸ਼ੀਸ਼ੇ ਜੜ ਕੇ ਰੱਖਦੀ ਹੋਵੇ ਤੇ ਉਹਨਾਂ ਸ਼ੀਸ਼ਿਆਂ ਦੀ ਲਿਸ਼ਕੋਰ ਮੇਰੇ ਮੂੰਹ ਤੇ ਪੈਂਦੀ ਹੋਵੇ ਤੇ ਉਹ ਮੈਨੂੰ ਕਹੇ ਵੇ ਟੁੱਟ ਪੈਣਿਆ ਮੂੰਹ ਪਾਸੇ ਕਰ ਲੈ ਚੂੜੀਆਂ ਵਰਗੀ ਇੱਕ ਸੱਤ ਰੰਗੀ ਪੀਂਗ ਪਾ ਕੇ ਦੇਵਾਂ ਤੇ ਉਸ ਪੀਂਗ ਤੇ ਉਹ ਮੈਨੂੰ ਬਿਠਾ ਕੇ ਝੂਟੇ ਦੇ ਜਾਵੇ ਨਜ਼ਾਰੇ ਆਈ ਜਾਣ ਜਾਈ ਜਾਣ ਜਦੋਂ ਕੋਠੇ ਤੇ ਖੜ ਕੇ ਕੇਸ ਕਾਵੇ ਉਹਦੇ ਕੇਸਾਂ ਚੋਂ ਡਿੱਗਦੇ ਪਾਣੀ ਦੇ ਛੱਟੇ ਸੂਰਜ ਦਾ ਵੀ ਸੀਨਾ ਠਾਰ ਦੇਣ ਮੈਂ ਉਹਨੂੰ ਕਹਾਂ ਚੱਲ ਵਿਆਹ ਕਰਾਈਏ ਉਹ ਕਹੇ ਵਿਆਹ ਨਹੀਂ ਮੈਨੂੰ ਮਿਰਜੀ ਵਾਂਗੂ ਕੱਢ ਕੇ ਲੈ ਜਾ ਕੁੜੀ ਇਹੋ ਜਿਹੀ ਹੋਵੇ ਜਿਹਨੂੰ ਤੁਰਦੀ ਨੂੰ ਦੇਖ ਕੇ ਐਂ ਲੱਗੇ ਜਿਵੇਂ ਨਹਿਰ ਦਾ ਪਾਣੀ ਵਗਦਾ ਹੁੰਦਾ ਜਿਹਦੀ ਚੁੰਨੀ ਦਾ ਲੜ ਧਰਤੀ ਦਾ ਸਿਰ ਪੜੋਸਦਾ ਜਾਂਦਾ ਹੋਵੇ ਜਿਹੜੀ ਆਪਦੇ ਹੱਥੀ ਮੇਰੇ ਮੂੰਹ ਚ ਬੁਰਕੀਆਂ ਪਾਵੇ ਜਿਹਦੀ ਦਿੱਤੀ ਹੋਈ ਰੁੱਖੀ ਬੁਰਕੀ ਵੀ ਮੈਨੂੰ ਮਾਲ ਪੁੜੇ ਅਰਕੀ ਲੱਗੇ ਹੋਏ ਧੁੱਪ ਨਾਲੋਂ ਗੋਰੀ ਤੂਤ ਦੀ ਸ਼ਿਟੀ ਅਰਗੀ ਨੂੰ ਦੇਖ ਕੇ ਲੱਗੇ ਜਿਵੇਂ ਹੋਰਾਂ ਪਰੀਆਂ ਦੀਆਂ ਬਾਤਾਂ ਇਹਦੇ ਕਰਕੇ ਸ਼ੁਰੂ ਹੋਈਆਂ ਹੋਣਗੀਆਂ ਸੰਦੂਰੀ ਹੱਸ ਹੱਸਦੀ ਮੈਨੂੰ ਕਹੇ ਵੇ ਖਰਦਾਰੀ ਕਿਵੇਂ ਆ ਬਸ ਕੁਝ ਜ਼ਿਆਦਾ ਨਹੀਂ ਕੁੜੀ ਪੜ੍ਹੀ ਲਿਖੀ ਹੋਵੇ ਦੇਖਣ ਨੂੰ ਸਲੇਮੇ ਦੀ ਐਕਟਰ ਨਹੀਂ ਲੱਗਦੀ ਹੋਵੇ ਤੇ ਮੈਨੂੰ ਪਿਆਰ ਨਾਲ ਗਰੀਜੀ ਚ ਕਹੇ ਗਿਰਦਾਰੀ ਮੈਂ ਤੈਨੂੰ ਪਿਆਰ ਕਰਦੀ ਹਾਂ ਮਤਬਲ ਗਿਰਦਾਰੀ ਆਈ ਲਵ ਯੂ ਉਹ ਭਾਈ ਨਾਲ ਨਾਲ ਲਿਖੀ ਚੱਲੋ ਕਾਗਜ਼ ਤੇ ਜੋ ਜੋ ਕਹਿੰਦਾ ਹੈ ਫਰਮਾਇਸ਼ਾਂ ਬਹੁਤ ਨੇ ਮੇਰੇ ਪੁੱਤ ਦੀਆਂ ਤਾਂ ਹੀ ਤਾਂ ਗਲਾਦੜ ਜੀ ਦਾ ਵਿਆਹ ਨਹੀਂ ਹੁੰਦਾ ਉਹ ਭਾਈ ਤੂੰ ਕੁੜੀਆਂ ਬਾਰੇ ਦੱਸਿਆ ਸੀ ਕਿ ਸਤਰੰਗੀ ਪੀਂਘ ਪਾਈ ਸੀ ਪਤੰਦਰ ਨੇ ਰੇਲੀ ਬੰਨਤੀ ਅਖੇ ਆਏ ਹੋਵੇ ਓਵੇਂ ਹੋਵੇ ਐਕਣ ਹੋਵੇ ਉੱਕਣ ਹੋਵੇ ਲੈਕਣ ਉੱਕਣ ਨਹੀਂ ਓਏ ਜਦੋਂ ਲਿਆ ਨਾ ਮੈਂ ਤੇਰੀ ਭਾਬੀ ਮੈਂ ਤਾਂ ਉਹਨੂੰ ਚਿੜੀਆਂ ਦੇ ਦੁੱਧ ਨਾਲ ਰੋਟੀ ਖਿਲਾਇਆ ਕਰੂ ਭਾਈ ਗੱਲਾਂ ਹੀ ਨੇ ਵਿਆਹ ਦਾ ਲੱਡੂ ਨਾ ਦੂਰੋਂ ਹੀ ਮੋਟੀ ਚੂਰ ਦਾ ਲੱਗਦਾ ਜਦੋਂ ਮੂੰਹ ਚ ਪੈਂਦਾ ਨਾ ਨਿਰੀ ਰੇਤ ਨਿਕਲਦੀ ਆ ਰੇਤ ਨਾ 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 ਵਿਆਹ ਇੱਕ ਜ਼ਿੰਮੇਵਾਰੀ ਹੈ ਜਿਹੜੀ ਹਰੇਕ ਬੰਦੇ ਨੂੰ ਧਰਮ ਸ਼ਰਮ ਤੇ ਕਰਮ ਨਾਲ ਨਿਭਾਉਣੀ ਚਾਹੀਦੀ ਹੈ ਓ ਜੇਠੂ ਸਿੰਘ ਜੀ ਤੁਸੀਂ ਰਹਿਣ ਦੋ ਆਪਣਾ ਗਿਆਨ ਗੋਸਤਾਬ ਦੇ ਕੋਲ ਹੀ ਰੱਖੋ ਓ ਬਾਈ ਊ ਵਿਆਹ ਨਾ ਲਿਆ ਤਾਂ ਨਜ਼ਾਰੀ ਦਿੰਦਾ ਬੰਦੇ ਨੂੰ ਹੇ ਕਿਕੜ ਓਏ ਜਦੋਂ ਹੁੰਦਾ ਨੇਰਾ ਬੰਦਾ ਥੱਕਿਆ ਟੁੱਟਿਆ ਆਉਂਦਾ ਆਪਦੇ ਘਰੇ ਓ ਤੋੜੀ ਓ ਬਾਪੂ ਗੁੜ ਵਾਲਾ ਦੁੱਧ ਪੀ ਲੈ ਗਲਾ ਠੀਕ ਹੋ ਜੂ ਤੇਰਾ ਅੱਛਾ ਬਾਈ ਜਦੋਂ ਹੁੰਦਾ ਮੇਰਾ ਫੇਰ ਉਹ ਫੇਰ ਕੀ ਬੰਦਾ ਥੱਕਿਆ ਟੁੱਟਿਆ ਆਉਂਦਾ ਹੈ ਮੰਜੇ ਤੇ ਪੈ ਜਾਂਦਾ ਤੀਵੀਂ ਲੱਤਾਂ ਘੁੱਟਦੇ ਆ ਗੱਲ ਖਤਮ ਨਾ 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 ਗੱਲ ਤਾਂ ਜੇ ਸ਼ੁਰੂ ਵੀ ਨਹੀਂ ਹੋਈ ਫੇਰ ਜਲਾਲੀ ਕੱਲੀਆਂ ਲੱਤਾਂ ਨਹੀਂ ਘੁੱਟਦੀ ਉਹ ਬਾਪੂ ਸਿੰਘ ਜੀ ਖਾਸਾ ਖਰਾਬ ਲੱਗਦਾ ਗਲਾ ਤੇਰਾ ਮਖਿਆਲ ਪੀ ਲੈ ਤੱਤਾ ਕਰਕੇ ਗੱਲ ਮੇਰਾ ਜਮਾ ਠੀਕ ਹੈ ਲੱਗਦਾ ਤੱਤੇ ਮਖਿਆਲ ਦਾ ਆ ਤੱਤਿਆਂ ਤੱਤਿਆਂ ਗੱਲਾਂ ਕਰਨੀਆਂ ਛੱਡ ਦੱਸਾਂ ਮੈਂ ਤੈਨੂੰ ਓਏ ਆਪਾਂ ਤੱਤਿਆਂ ਗੱਲਾਂ ਕਰਦੇ ਆ ਚਲੋ ਛੱਡੋ ਮੈਨੂੰ ਇਹ ਦੱਸੋ ਫੇਰ ਕੀ ਹੁੰਦਾ ਲੱਤਾਂ ਘਟਾਉਣ ਤੋਂ ਬਾਅਦ ਓਏ ਹੋਣਾ ਕੀ ਹੈ ਲੱਤਾਂ ਘਟਾ ਕੇ ਬੰਦਾ ਮੰਜੇ ਦੇ ਸੱਜੇ ਪਾਸੇ ਉਤਰ ਜਾਂਦਾ ਹਟੇ ਮੂੰਹ ਤੇਰੇ ਗੰਦੀ ਲਾ ਦੇ ਓ ਬਾਪੂ ਤੂੰ ਪੈ ਜਾ ਹੁਣ ਗੱਲ ਮਾਗੀ ਬਾਈ ਬੰਦਾ ਮੰਜੇ ਦੇ ਸੱਜੇ ਪਾਸੇ ਕਿਉਂ ਉਤਰਦਾ ਉਹ ਬੰਦਾ ਆਪਣੀ ਤੀਵੀਂ ਦੇ ਉੱਤੋਂ ਦੀ ਟੱਪ ਕੇ ਥੋੜਾ ਉਤਰੂ ਮੰਜੇ ਤੋਂ ਗੱਲ ਸੁਣ ਧਿਆਨ ਨਾਲ ਜਦੋਂ ਬੰਦੇ ਦਾ ਵਿਆਹ ਹੁੰਦਾ ਉਸ ਤੋਂ ਬਾਅਦ ਚੁੱਪ ਕਰ ਦਿਓ ਕਿ ਲਿਆਵਾਂ ਡਾਂਗਾ ਸਾਰੇ ਦੱਸਣ ਵਾਲੇ ਵੀ ਹੋਏ ਜੇ ਪੁੱਛਣ ਵਾਲੇ ਵੀ ਹੋਏ ਜੇ ਦੋਹਾਂ ਦੇ ਸਰਿਆ ਪਿਆ ਸਾਰਾ ਜਹਾਨ ਜਾਣਦਾ ਵੀ ਵਿਆਹ
ਸਹਿਮਤ ਹੈ। ਉਹ ਬਾਪੂ ਸਾਰੀ ਦੁਨੀਆ ਨੂੰ ਤਾਂ ਪਤਾ, ਇਹਨਾਂ ਨੂੰ ਨਹੀਂ ਨਾ ਪਤਾ, ਇਹ ਤਾਂ ਮੰਜੇ ਦੇ ਸੱਜੇ ਪਾਸੇ ਉਤਰੀ ਜਾਂਦੇ ਆ। ਬਾਪੂ ਭਲਾ ਦੀ ਤੇਰਾ ਮਤਾ ਕੀ ਕਹਿੰਦਾ, ਵਿਆਹ ਮਗਰੋਂ ਕੀ ਹੁੰਦਾ? ਵਿਆਹ ਮਗਰੋਂ ਤੁਹਾਡੇ ਵਰਗੀ ਗੱਡੀ ਲਾਦ ਹੁੰਦੀ ਆ। ਓਏ ਤੁਹਾਡੀ, ਓਏ ਓਏ ਆਪਾਂ ਹੁੰਦੇ ਆ ਓਏ। ਪਰ ਬਾਪੂ ਕਿਵੇਂ? ਉਹ ਗੱਲ ਤਾਂ ਪੂਰੀ ਕਰੋ। ਚਾਚੇ, ਮੇਰਾ ਕੁੱਦੂ ਮਾਮਾ ਤੇ ਤੂੰ ਕਿੰਨਾ ਕਿ ਛੋਟਾ? ਆ 4-5 ਉਂਗਲਾਂ ਛੋਟਾ। ਆਏ ਹਾਏ, ਉਮਰ ਚ ਪੁੱਛਦਾ ਚਾਚੇ। ਓ ਅੱਛਾ, ਆ ਤੂੰ ਹਿਸਾਬ ਲਾ ਲਾ ਵੀ ਜੋ ਤੇਰੇ ਪਾਪੇ ਦਾ ਵਿਆਹ ਸੀ ਉਦੋਂ ਮੇਰੇ ਉਹ ਗੋਡੇ ਕਾਉਂਦਾ ਸੀ। ਲੈ ਦੇਖ ਲਾ, ਇਹਦੇ ਮਾਮੇ ਨੇ ਤੇਰੀਆਂ ਗੋਡਣੀਆਂ ਲਵਾਤੀਆਂ, ਤੇਰੇ ਤੋਂ ਪਹਿਲਾਂ ਬਹੂ ਲਿਆਊ ਅਗਲਾ। ਅੱਛਾ ਚਾਚੇ, ਤੂੰ ਤਾਂ ਹੁਣ ਭੁੱਲ ਜਾ ਵਿਆਹ ਨੂੰ, ਤੇਰੇ ਨੀ ਬੰਨੇ ਬੁੰਨੇ ਜਾਣੇ ਸਿਹਰੇ। ਲਾ ਸਿਹਰੇ ਤਾਂ ਮੈਂ ਬੰਨ ਕੇ ਰਹੂੰਗਾ ਪੱਕਾ। ਸਿਹਰੇ ਤੇਰੇ ਤਾਂ ਬੰਨੇ ਜਾਣਗੇ ਜੇ ਤੂੰ ਕੱਲ ਨੂੰ ਚੱਲੇ ਮੇਰੇ ਪੇਕੇ। ਆਹੋ, ਮੇਲ ਗੇੜ ਚ ਬਥੇਰੀਆਂ ਆਈਆਂ ਹੋਣਗੀਆਂ ਮੇਰੀਆਂ ਸਾਲੀਆਂ। ਉਹ ਕੋਈ ਤਾਂ ਹੋਊਗੀ ਤੇਰੇ ਵਿੱਚ ਦੀ ਪਾ ਦੀ ਚੋਗਾ। ਪਰ ਉੱਥੇ ਕੁੜੀਆਂ ਦੇ ਟੱਬਰ ਵੀ ਆਏ ਹੋਣਗੇ, ਜੇ ਕਿਸੇ ਕੁੜੀ ਦੇ ਭਾਈ ਨੇ ਮੇਰਾ ਡੰਡਾ ਟੁੱਕਤਾ ਫੇਰ। ਓਏ ਤਾਂ ਤੇਰੇ ਕਾਰ ਵਿਹਾਰ ਤੇ ਹੈ ਵੀ ਸ਼ਗਨ ਪੈਂਦਾ ਜਾਂ ਜੁੱਤੀਆਂ। ਲੈ ਐ ਕਿਹੜਾ ਮਾੜੂ ਜੁੱਤੀਆਂ, ਖਲਾਰੇ ਨੂੰ ਪਾ ਦੂ। ਜਵਾਈ ਦਾ ਭਾਈ ਵੀ ਜਵਾਈਆਂ ਬਣ ਕੇ ਹੁੰਦਾ। ਉਹ ਤੂੰ ਘਬਰਾਈ ਨਾ, ਜਿਹੜੀ ਆਈ ਪਸੰਦ ਉਹਦੇ ਦੀ ਉਂਗਲੀ ਰੱਖਦੀ, ਜੱਗਰ ਤੇਰੇ ਨਾਲ ਖੜਾ। ਲੈ ਫਿਰ ਖਿੱਚ ਲੋ ਤਿਆਰੀ ਚਵਾਰਾ ਪਾਉਣ ਦੀ, ਉਹ ਮੈਂ ਤੇ ਮੇਰੀ ਘਰ ਵਾਲੀ ਤਾਂ ਚਵਾਰੇ 'ਚ ਪਿਆ ਕਰਾਂਗੇ। ਹੋਰ ਹੋ ਗਿਆ ਕਰਜ਼ੇ ਨੂੰ ਖਾਂ। ਬਾਈ ਸੌ ਗਏ ਜੱਗਰ ਬਾਈ, ਉਹ ਜੱਠੂ ਬਾਈ ਰੂੜੇ। ਥੋਡੇ ਕੀ ਲੜ ਗਿਆ ਹੁਣ? ਲੜਿਆ ਨੀ ਬਾਪੂ, ਆ ਮੋਟੇ ਦਿਮਾਗੜਾ ਲੜਾਉਣ ਨੂੰ ਫਿਰਦਾ। ਉਹ ਤੂੰ ਦੂਜੂ ਲੈ ਗਿਆ ਬਾਈ। ਉਹ ਬਾਪੂ ਕੁਛ ਨੀ ਹੋਇਆ, ਤੂੰ ਸੌਂ ਜਾ ਸੌਂ ਜਾ। ਬਾਈ ਊਂ ਤਾਂ ਕਹਿੰਦੇ ਹੁੰਦੇ ਵੀ ਰਾਤ ਨੂੰ ਸਲਾਹ ਨੀ ਕਰੀਦੀ, ਪਰ ਮੈਂ ਜਾਣਾ ਸਵੇਰੇ ਤੇਰੇ ਸੌਰੀ, ਉੱਥੇ ਤਾਂ ਮੈਨੂੰ ਲੱਗਦਾ ਖਾਸੀਆਂ ਕੁੜੀਆਂ ਹੋਣਗੀਆਂ। ਮੈਨੂੰ ਕਿਹੜੀ ਜੱਚੀ, ਮੈਨੂੰ ਕਿਵੇਂ ਪਤਾ ਲੱਗੂ? ਉਹ ਭਰਾਵਾ ਤੇਰਾ ਦਿਲ ਦੱਸੂ, ਦਿਲ ਦੀ ਸੁਣ ਲਈ। ਬਾਈ ਦਿਲ ਦੀ ਤਾਂ ਸੁਣ ਲੂੰਗਾ, ਪਰ ਮੈਂ ਕੁੜੀ ਨੂੰ ਕਹੂੰਗਾ ਕੀ? ਕਹੀਂ ਵੀ ਆਹੀ ਜੱਟੀ ਜੱਟ ਨੂੰ ਪਸੰਦ ਆ ਤੇ ਇਹੀ ਜੱਟ ਨੇ ਵਿਆਹਣੀ ਆ। ਪਰ ਜੇ ਬਾਈ ਉੱਥੇ ਉਹਦਾ ਭਾਈ ਭੂਈ ਹੋਇਆ ਫੇਰ? ਫੇਰ ਕੀ ਆ, ਫੈਂਟੂ ਅਗਲਾ। ਐ ਕਿਵੇਂ ਫੈਂਟੂ, ਆ ਬੰਦੂਕ ਕਾਹਦੇ ਵਾਸਤੇ ਰੱਖੀ ਆ? ਸਾਲੇ ਦੇ ਵਿੱਚ ਦੀ ਮੋਗਾ ਨਹੀਂ ਕਰ ਦੂੰ। ਆਹੋ, ਇਹ ਜੱਟ ਚੜ ਜੂ ਤੂੰ ਫਾਂਸੀ ਚੜ ਜੀ। ਸੋਨਿਓ ਕਿ ਨਹੀਂ ਮੈਂ ਆਵਾਂ ਉੱਤੇ? ਬੀਬੀ ਬਸ ਆਉਂਦੀ ਸਿਆਲ ਨੂੰ ਤੇਰੇ ਪੋਤੇ ਦੀ ਲੋੜੀ ਵੰਡ ਦੇਣੀ ਆ। ਹਾਂ ਸੱਚ, ਰੱਬਾ ਜਾਂ ਤਾਂ ਹੁਣ ਮੇਰਾ ਵਿਆਹ ਕਰਾ ਦੀ, ਨਹੀਂ ਤਾਂ ਜਿਨ੍ਹਾਂ ਦੇ ਹੋਏ ਨੇ ਸਲਿਆਂ ਤੇ ਉਹਨਾਂ ਦੇ ਵੀ ਤੋੜ ਦੀ। ਕੀ ਕਿਹਾ? ਤੁਹਾਨੂੰ ਛੱਡ ਕੇ ਕਹਿ ਰਿਹਾ। ਚੱਲ ਬੀਬੀ ਚੱਲੀਏ ਤਾਰੋ ਭਾਬੀ ਦੇ ਪੇਕਿਆਂ ਨੂੰ, ਤੇਰੇ ਗਿਰਧਾਰੀ ਦੀ ਬਹੂ ਵੀ ਉੱਥੋਂ ਹੀ ਆਉਣੀ ਆ। ਬੇਬੇ ਜਦੋਂ ਚੱਕਿਆ ਨਾ ਤੇਰੀ ਨੂੰਹ ਨੇ ਘੁੰਡ, ਸਾਰੇ ਪਿੰਡ ਦੇ ਕਾਲਜੇ ਵੱਜ ਜਾਣੇ ਆ। ਮੱਚੀ ਜਾਣ ਦੇ, ਇਹੋ ਜਿਹੇ ਸੜਦੇ ਹੁੰਦੇ ਨੇ। ਬੇਬੇ ਉਹ ਵੈਸੇ ਕਿਵੇਂ ਲੱਗੀ ਤੇਰੀ ਨੂੰਹ? ਪੁੱਤ, ਬਹੁਟੀ ਤਾਂ ਤੇਰੀ ਕੂੰ ਜਰ ਗਈ ਆ, ਪਰੀਆਂ ਤੋਂ ਵੀ ਵੱਧ ਆ। ਅੱਛਾ, ਬਸ ਤੂੰ ਇਹਦਾ ਖਿਆਲ ਰੱਖੀ। ਬੇਬੇ ਮੈਂ ਤਾਂ ਇਹਨੂੰ ਕੱਚ ਦੇ ਸਮਾਨ ਨੂੰ ਸਾਫ਼ ਸਾਫ਼ ਰੱਖੂੰਗਾ, ਫਿਕਰ ਨਾ ਕਰ। ਗਿਰਦਾਰੀ, ਵੇ ਗਿਰਦਾਰੀ, ਵੇ ਡੁੰਨ ਵੱਟਿਆ ਕਿੱਥੇ ਗਵਾਚਿਆ ਫਿਰਦਾ ਹੈ? ਇੱਧਰ ਮੁੰਡਾ ਮੇਰੇ ਪਿੰਡ ਨੂੰ ਲੱਗਦਾ ਦਿਮਾਗ ਕੀ ਆ ਤੇਰਾ। ਉਹ ਮੈਂ ਬੀਬੀ ਨਾਲ ਗੱਲੀ ਪੈ ਗਿਆ ਸੀ, ਗੱਲੀ ਪਿਆ ਸੀ ਨਾਲੇ ਹੋਰ। ਚੱਲ ਚੱਲ ਹੁਣ ਨਾਲ ਨਾਲ ਰਹੀ। ਓ ਗਿਰਦਾਰੀ, ਓ ਕੁਛ ਖਾ ਪੀ ਲੈ, ਸੁੰਨ ਜਾਈ ਬੈਠਾ। ਓ ਕਦੂਆ, ਸਾਲਾ ਤੂੰ ਬਾਈਦਾ, ਸਾਲਾ ਬਣ ਕੇ ਰਹਿ, ਮੈਂ ਵੱਡਾ ਤੇਰੇ ਤੋਂ। ਮੱਗਰ ਸਿੰਘ ਸੰਧੂ ਨਾ ਹੈ ਮੇਰਾ, ਜੋ ਕੁਛ ਮੇਰੀ ਸੇਵਾ 'ਚ ਪੇਸ਼ ਕਰਨਾ ਨਾ ਇੱਥੇ ਹੀ ਕਰ। ਕੁੱਦੂ ਵੀਰੇ, ਸੇਵਾ 'ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ, ਦਿਓਰ ਮੇਰਾ ਰਾਜਿਆਂ ਨਾਲੋਂ ਘੱਟ ਨਹੀਂ। ਭੈਣੇ, ਤੇਰੇ ਰਾਜੇ ਦਿਓਰ ਲਈ ਕੋਈ ਕੁੜੀ ਲੱਭੀ ਜਾਂ ਨਹੀਂ? ਜਿਹੜੀ ਗੁੱਤ ਦੇ ਬਰਾਂਡੇ 'ਚ ਸ਼ੀਸ਼ੇ ਜੜ ਕੇ ਰੱਖਦੀ ਹੋਵੇ ਤੇ ਉਹਨਾਂ ਸ਼ੀਸ਼ਿਆਂ ਦੀ ਲਿਸ਼ਕੋਰ ਮੇਰੇ ਮੂੰਹ ਤੇ ਪੈਂਦੀ ਹੋਵੇ।
ਵੇ ਮੈਂ ਸੁਣਿਆ ਛੜੇ ਤਾਂ ਭੂਤ ਪ੍ਰੇਤਾਂ ਨਾਲੋਂ ਵੀ ਭੈੜੇ ਹੁੰਦੇ ਆ। ਭੂਤ ਪ੍ਰੇਤਾਂ ਦਾ ਡੇਰਾ ਬਰੋਟੇ ਤੇ ਹੁੰਦਾ ਤੇ ਤੂੰ ਵੀ ਬਰੋਟੇ ਵਰਗੀ ਪਈ ਐ। ਕਹੇ ਤਾਂ ਇਹ ਭੂਤ ਕਰ ਲੈ ਕਬਜ਼ਾ ਬਰੋਟੇ ਤੇ। ਤੂੰ ਕਰੇਗਾ ਕਬਜ਼ਾ ਮੇਰੇ ਤੇ? ਲੱਡੂ ਜਲੇਬੀਆਂ ਤੋਂ ਉੱਠ ਕੇ ਚੱਕ ਨਾ ਹੋਏ, ਆਖੇ ਸੇਵਾ ਕਰ ਦੋ ਮੇਰੀ। ਹਵਾ ਕਰਦਾ ਆਪਦੇ ਭਾਈ ਦੇ ਸਹੁਰੇ ਘਰੇ ਆ ਗਏ। ਜਿਹਦੀਆਂ ਬਾਹਾਂ ਰੰਗ ਬਰੰਗੀਆਂ ਚੂੜੀਆਂ ਦੇ ਨਾਲ ਭਰੀਆਂ ਹੋਣ ਤੇ ਮੈਂ ਉਹਨੂੰ ਉਹਦੀਆਂ ਚੂੜੀਆਂ ਵਰਗੀ ਇੱਕ ਸਤਰੰਗੀ ਪੀਂਘ ਪਾ ਕੇ ਦੇਵਾਂ। ਹੁਣ ਸਹੁਰੇ ਤੇ ਸਾਲੀਆਂ ਇਹਦੇ ਲਈ ਤਾਂ ਬੀਤੇ ਜੁਗ ਦੀਆਂ ਬਾਤਾਂ ਨੇ। ਓਏ ਰਸਗੁੱਲਿਆ ਜਿਆ, ਇੰਨੀਆਂ ਕੌੜੀਆਂ ਗੱਲਾਂ, ਹੋ ਤੇਰੇ ਲਈ ਤਾਂ ਜੱਟ ਜੁਗ ਪਲਟਾ ਦੇ। ਸੰਗ ਕਰ ਕਾਕਾ। ਹੋ ਮਾਸੜਾ, ਜਿਹੜੇ ਜਵਾਨੀ ਵੇਲੇ ਸੰਗ ਕਰਦੇ ਆ ਨਾ, ਬੁਢਾਪੇ ਚ ਇਹੋ ਜਿਹਾ ਚੰਨ ਚਾੜਦੇ ਆ ਵੀ ਬੁੜੀਆਂ ਕਹਿੰਦੀਆਂ ਨੇ ਦੇਖ ਚੌਰੇ ਨੂੰ ਕਿਵੇਂ ਜਵਾਨੀ ਚੜੀ ਹੈ। ਓ ਜਾ ਵੇ ਟਲ ਜਾ, ਮੈਨੂੰ ਲੱਗਦਾ ਨਹੀਂ ਸਾਬਤਾ ਮੁੜਦਾ ਪਿੰਡ ਨੂੰ, ਤੂੰ ਕਿਵੇਂ ਉੱਧੜਦਾ ਹੀ ਤੁਰਿਆ ਜਾਂਦਾ। ਹੁਣ ਕੱਲਾ ਥੋੜੀ ਮੁੜੂੰਗਾ, ਤੁਹਾਡੇ ਦੋਹਾਂ ਚੋਂ ਇੱਕ ਨੂੰ ਨਾਲ ਲੈ ਕੇ ਜਾਊਂਗਾ। ਕੀ ਕਿਹਾ? ਦੋਹੇ ਪਸੰਦ ਨੇ ਮੈਨੂੰ। ਧਰਮ ਨਾਲ ਤੇਰੇ ਵਰਗੀ ਤਾਂ ਗੋਰੀ ਚਿੱਟੀ ਨਿੱਗਰ ਜੱਟੀ ਮੈਂ ਅੱਜ ਤੱਕ ਦੇਖੀ ਹੋਈ ਨਹੀਂ। ਤੇ ਆ ਆਹ ਤੇ ਜਮਾ ਮੱਖਣ ਦਾ ਪੇੜਾ ਏ ਪੇੜਾ। ਪਾਪੀ ਕਰ ਕੁਝ ਲਾ ਦੇ ਗਲ ਸਰੇ। ਓਏ ਇਧਰ ਚੱਕੀ ਬਾਈ, ਮੇਲੇ ਚ ਮਰੂਦਾਂ ਲਈ ਕੌਣ ਝਾਕਦਾ? ਵੈਸੇ ਤੁਸੀਂ ਹੈ ਕੌਣ? ਨਾਜਰ ਵੈਲੀ ਕਹਿੰਦੇ ਨੇ ਮੈਨੂੰ, ਸੁਰਜੀਤ ਦਾ ਭਾਈ ਤੇ ਇਹ ਵਰਸ਼ਾ ਜਿੰਦਰ ਦਾ ਭਾਈ। ਬਾਈ ਇਹ ਜਿੰਦਰ ਬਾਈ ਤੇ ਸੁਰਜੀਤ ਬਾਈ ਹੈ ਕੌਣ? ਨਾਲੇ ਵੈਸੇ ਇਹਨਾਂ ਦੀ ਪੂਸ ਤੇ ਪੈਰ ਧਰਤਾ ਹੈ ਸਾਲਾ, ਕਿਵੇਂ ਮੁੱਕਰਦਾ? ਜਿਨ੍ਹਾਂ ਨੂੰ ਨਿੱਗਰ ਤੇ ਮੱਖਣ ਦੇ ਪੇੜੇ ਦੱਸਦਾ ਸੀ ਨਾ, ਉਹ ਸੁਰਜੀਤ ਤੇ ਜਿੰਦਰ ਨੇ। ਅੱਛਾ, ਉਹ ਬਾਈ ਮੈਂ ਤਾਂ ਉਹਨਾਂ ਦੀਆਂ ਸਿਫਤਾਂ ਕੀਤੀਆਂ ਨੇ, ਬਾਲੀਆਂ ਸੋਹਣੀਆਂ ਨੇ ਤੁਹਾਡੀਆਂ ਭੈਣਾਂ। ਬਾਈ ਹੈ ਕਿਵੇਂ ਪੌਂਕਦਾ? ਜੇ ਮੇਰੀ ਭੈਣ ਵੱਲ ਅੱਖ ਚੱਕ ਵੀ ਵੇਖਿਆ ਅੱਖ ਕੱਢ ਦੂੰ, ਤੇ ਜੇ ਮੇਰੀ ਭੈਣ ਵੱਲ ਪੈਰ ਵੀ ਪੱਟਿਆ ਨਾ ਤੇ ਲੱਤ ਵੱਢ ਦੂੰ। ਚੱਲ ਆ, ਸਮਝ ਗਏ? ਠੰਡਾ ਰਿਹਾ ਠੰਡੀਆਂ ਸਾਲੇ ਗੱਲਾਂ ਵਾਲੇ ਲੱਗਦੇ ਆ। ਜੇ ਕਿਤੇ ਹੁੰਦੇ ਨਾ ਜੱਗਰ ਬਾਈ ਵਾਂਗੂ ਬੈਲੀ, ਮੈਨੂੰ ਵੱਢ ਨਾ ਦਿੰਦੇ। ਅੱਛਾ ਤਾਂ ਤੂੰ ਐ ਸੁਰਜੀਤ? ਆਹੋ, ਤੇਰੀ ਤਾਰੋ ਭਾਬੀ ਦੇ ਮਾਮੇ ਦੀ ਕੁੜੀ। ਆ ਪੀਲੇ ਲੜਿਆਂ ਚ ਨਾ ਨੇਰੀ ਪ੍ਰਿੰਟ ਲੱਗਦੀ ਐ। ਹਾਏ ਸੱਚੀ? ਲੈ ਨਹੀਂ ਤਵਾਰ ਤਾਂ ਲੜਕੇ ਦੇਖ ਲੈ। ਕਿੱਥੇ? ਇੱਥੇ। ਹੱਟ, ਸ਼ਦਾਈ ਜਾ ਨਾ ਹੋਵੇ। ਏ ਕਿੰਨਾ ਮਿੱਠਾ ਬੋਲਦੀ ਆ, ਮੈਨੂੰ ਲੱਗਦਾ ਨਾ ਤੇਰੀਆਂ ਗੱਲਾਂ ਸੁਣ ਕੇ ਨਾ ਗੰਨਿਆਂ ਚ ਰਸ ਪੈਂਦਾ ਹੋਣਾ। ਐਵੇਂ ਨਾ ਗਪੌੜ ਮਾਰੀ ਜਾ। ਲੋ ਲੋ ਗਪੌੜ ਕਾਦੇ, ਮੈਨੂੰ ਲੱਗਦਾ ਨਾ ਤੈਨੂੰ ਕਿਸੇ ਨੇ ਹਲੇ ਤੱਕ ਪਛਾਣਿਆ ਹੀ ਨਹੀਂ। ਤੂੰ ਬਾਹਰੋਂ ਤਾਂ ਲੱਗਦੀ ਆ ਆਕੜਖੋਰੀ, ਪਰ ਅੰਦਰੋਂ ਹੈਗੀ ਆ ਨੇਰੀ ਮੋਮ, ਧਰਮ ਨਾਲ ਨੇਮ ਚ ਕਾਲਾ। ਆ ਵਿਆਹ ਚ ਨਾ ਤੇਰੇ ਤਾਂ ਕੋਈ ਪੈਰ ਅਰਗੀ ਵੀ ਹੈ ਨੀ। ਫੂਕ ਛਕਾਉਣਾ ਮੈਨੂੰ? ਲੋ ਛਕਾਉਣੇ ਹੋਣਗੇ ਤਾਂ ਤੈਨੂੰ ਛਕਾਵਾਂਗੇ ਗੁਲਗਲੇ। ਤੇ ਹੋਰ ਕੀ ਕਰੇਗਾ ਮੇਰੇ ਵਾਸਤੇ? ਤੈਨੂੰ ਤਾਂ ਹੱਥਾਂ ਤੇ ਚੱਕ ਕੇ ਬੁੱਚੀਆਂ ਪਾਉਂਗਾ। ਬੁੱਚੀਆਂ ਪਾਉਂਦਾ ਰਹਿੰਦਾ ਨੀ ਮੁੰਡਾ ਮੁਟਿਆਰੀਆਂ। ਬੁੱਚੀਆਂ ਤਾਂ ਮੈਂ ਸੰਗਦੇ ਨੇ ਉਈ ਕਹਿਤਾ, ਕਹਿਣਾ ਤਾਂ ਕੁਛ ਹੋਰ ਸੀ। ਕੀ? ਆ ਛੱਡ, ਉਹ ਵਿਆਹ ਤੋਂ ਮਗਰੋਂ ਕਹੂੰ। ਹੁਣ ਤਾਂ ਬਸ ਇੰਨਾ ਦੱਸ ਦੇਣਾ ਵੀ ਤੇਰੇ ਤਰ੍ਹਾਂ ਜੀ ਹੱਥ ਤੇ ਕੋਲਾ ਧਰ ਦਈਏ, ਉਹ ਵੀ ਸੋਨੇ ਦੀ ਡਲੀ ਬਣ ਜੇ। ਵੇ ਹੋਲੀ, ਬਰਛਾ ਵੀਰ ਹੈ ਮੇਰਾ, ਜਾਨੋ ਮਾਰ ਦੂ ਤੈਨੂੰ। ਉਹਨੇ ਕੀ ਮਾਰਨਾ? ਨੀ ਕਤਲ ਤਾਂ ਮੈਨੂੰ ਤੇਰੀਆਂ ਅੱਖਾਂ ਨੇ ਕਰਤਾ। ਹੁਣ ਆ ਲਾਸ਼ ਨੂੰ ਮਾਰ ਕੇ ਉਹਨੇ ਗਾਹ ਪਟਿਆਲੇ ਵਾਲੇ ਰਾਜ ਤੋਂ ਹਾਥੀ ਨਾਮ ਚ ਲੈਣਾ। ਓਏ ਓਏ, ਪਾਥੀਆਂ ਚੋਂ ਵੀ ਖੁਸ਼ਬੂ ਆਉਣ ਲਾ ਦੀ, ਕੁੜੀ ਕਾਹਦੀ ਆ ਇੱਤਰ ਫਲੇਲ ਦੀ ਸੀਸੀ ਹੋਈ ਆ। ਬੀਬੀ ਜਿੰਦਰ ਗਿਰਦਾਰੀ ਕਿਵੇਂ ਲੱਗਿਆ? ਏਡੀ ਕੋਈ ਖਾਸ ਗੱਲ ਨਹੀਂ, ਪਰ ਤੇਰੀਆਂ ਅੱਖਾਂ ਤਾਂ ਕਹਿੰਦੀਆਂ ਨੇ ਕਿ ਸਾਡਾ ਗਿਰਦਾਰੀ ਖਾਸੋ ਖਾਸ ਹੈ। ਆਸ਼ਕ ਨਾ ਵਿੰਗ ਵਲੇ ਵਿੱਚ ਪਾ ਕੇ ਗੱਲਾਂ ਕਰਦੇ ਨੇ, ਪਰ ਤੁਹਾਡੇ ਵਾਲਾ ਇਹ ਤਾਂ ਸਿੱਧਾ ਹੀ ਇਹੋ ਜਿਹੀ ਗੱਲ ਮਾਰਦਾ ਕਿ ਜਨ ਹੱਥਾਂ 'ਚ ਆ ਜਾਂਦੀ ਹੈ। ਹਾਂ, ਸਾਡਾ ਗਿਰਦਾਰੀ ਹੈ ਤਾਂ ਬੜਾ ਸਿੱਧਾ।
ਐਨਾ ਵੀ ਸਿੱਧਾ ਨਹੀਂ ਹੈਗਾ ਪੁੱਠੇ ਕੰਮਾਂ ਵਾਲੀ ਉਹਨੂੰ ਸਾਰਾ ਕੁਛ ਪਤਾ ਉਹ ਵੇਖੋ ਬੀਬੀ ਮੈਨੂੰ ਤਾਂ ਦੋ ਹੀ ਜਖਮੀਆਂ ਲੱਗਦੀਆਂ ਤੂੰ ਦੱਸ ਕਿਹੜੀ ਨੂੰ ਹਾਂ ਕਰੀਏ ਭਾਵੇਂ ਸਾਡੇ ਚੱਲ ਦੇਣਾ ਬੰਬੇ ਨੂੰ ਟਰੱਕ ਨੀ ਘਰ ਵੀ ਏ ਕੱਚਾ ਕੱਚੀ ਬਾਲਿਆਂ ਦੀ ਛੱਤ ਨੀ ਬਾਲਿਆਂ ਦੀ ਛੱਤ ਨੀ ਭਾਵੇਂ ਪੈਸਾ ਨਾ ਕਮਾਉਣਾ ਸਾਨੂੰ ਆਇਆ ਆਉਂਦੀਆਂ ਨੇ ਦਿਲਦਾਰੀਆਂ ਮੌਜਾਂ ਲੁੱਟੇਂਗੀ ਕਪਾ ਦੀਏ ਫੁੱਟੀਏ ਨੀ ਜੱਟ ਨਾਲ ਲਾ ਲੈ ਯਾਰੀਆਂ ਮੌਜਾਂ ਲੁੱਟੇਂਗੀ ਕਪਾ ਦੀਏ ਫੁੱਟੀਏ ਨੀ ਜੱਟ ਨਾਲ ਲਾ ਲੈ ਯਾਰੀਆਂ ਹੋ ਤੂੰ ਤਾਂ ਬਸ ਬੇੜੇ ਚੋਂ ਉਡਾਮੀ ਕੁਗੀ ਕਾਗਨੀ ਆਪੇ ਜੱਟ ਤਰ ਲੂਗਾ ਛੋਲਿਆਂ ਦਾ ਸਾਗਨੀ ਹੋ ਤੂੰ ਤਾਂ ਬਸ ਬੇੜੇ ਚੋਂ ਉਡਾਮੀ ਕੁਗੀ ਕਾਗਨੀ ਆਪੇ ਜੱਟ ਤਰ ਲੂਗਾ ਛੋਲਿਆਂ ਦਾ ਸਾਗਨੀ ਅਸੀਂ ਰਾਂਝੇ ਦੀ ਨਸਲ ਵਿੱਚੋਂ ਆਉਂਦੇ ਹਾਂ ਜਿਨੇ ਸੀ ਕਦੀ ਮੱਝਾਂ ਚਾਰੀਆਂ ਮੌਜਾਂ ਲੁੱਟੇਂਗੀ ਕਪਾ ਦੀਏ ਫੁੱਟੀਏ ਨੀ ਜੱਟ ਨਾਲ ਲਾ ਲੈ ਯਾਰੀਆਂ ਮੌਜਾਂ ਲੁੱਟੇਂਗੀ ਕਪਾ ਦੀਏ ਫੁੱਟੀਏ ਨੀ ਜੱਟ ਨਾਲ ਲਾ ਲੈ ਯਾਰੀਆਂ ਤੇਰੀ ਮੇਰੀ ਜੋੜੀ ਦੋ ਬੁੱਤ ਇੱਕ ਜਿੰਦਨੀ ਪਲ ਚ ਭੁਲਾ ਦੂੰ ਤੈਨੂੰ ਪੇਕਿਆਂ ਦਾ ਪਿੰਡਨੀ ਤੇਰੀ ਮੇਰੀ ਜੋੜੀ ਦੋ ਬੁੱਤ ਇੱਕ ਜਿੰਦਨੀ ਪਲ ਚ ਭੁਲਾ ਦੂੰ ਤੈਨੂੰ ਪੇਕਿਆਂ ਦਾ ਪਿੰਡਨੀ ਚੁੱਲ੍ਹਾ ਇੱਕ ਤੇ ਸੇਕਾਂਗੇ ਆਪਾਂ ਦੋ ਨੀ ਪਖਦੀਆਂ ਵੇਖੀ ਹਾਰੀਆਂ ਮੌਜਾਂ ਲੁੱਟੇਂਗੀ ਕਪਾ ਦੀਏ ਫੁੱਟੀਏ ਨੀ ਜੱਟ ਨਾਲ ਲਾ ਲੈ ਯਾਰੀਆਂ ਸੀਗਾ ਤਾਂ ਭਾਵੇਂ ਸੁਪਨਾ ਹੀ ਪਰ ਜਿਹੜੀ ਤੇਰੇ ਪੁੱਤ ਨਾਲ ਲਾਵਾਂ ਲਊਗੀ ਨਾ ਲੁੱਟੂਗੀ ਮੌਜਾ ਹੀ ਆ ਵੀ ਕਿੱਦਾਂ ਦਾ ਆ ਆ ਬੜਾ ਸੋਹਣਾ ਸੋਹਣਾ ਆ ਪਾ ਲੱਗਦਾ ਮੈਂ ਆ ਵਾਲਾ ਪਾਉਂ ਹਾਂ ਇਹ ਬੂਟੀਆਂ ਬਹੁਤ ਸੋਹਣੀਆਂ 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 ਆਏ ਹਾਏ ਉਹ ਮੇਰੇ ਨਾਲ ਤਾਂ ਲੀੜੇ ਚੰਗੇ ਨੇ ਜਿਹੜੇ ਤੁਹਾਡੇ ਦੋਹਾਂ ਦੇ ਨਾਲ ਲੱਗੇ ਖੜੇ ਨੇ ਬੂ ਮੈਂ ਮਰ ਗਈ ਮਰਿਆ ਤਾਂ ਜੱਟ ਖੜਾ ਹੈ ਤੇਰੇ ਤੇ ਵੇ ਤੈਨੂੰ ਸੰਗ ਨਹੀਂ ਆਉਂਦੀ ਲਾ ਹੁਣ ਸੰਗ ਸੰਗ ਚ ਝੁੱਗਾ ਚੌੜ ਥੋੜੀ ਕਰਾਉਣਾ ਉਹ ਤੁਸੀਂ ਦਰਵਾਜ਼ਾ ਖੋਲੋ ਮੈਂ ਤਾਂ ਤੁਹਾਡੇ ਦੋਹਾਂ ਦਾ ਮੇਚ ਲੈ ਕੇ ਦਰਜੀ ਕੋਲੋਂ ਕਾਲੀ ਸੂਫ ਦੀਆਂ ਕੁੜਤੀਆਂ ਤੇ ਸਲਵਾਰਾਂ ਬਣਾ ਦੇਣੀਆਂ ਨੇ ਨਾਲ ਲੈ ਦੇਣੀਆਂ ਤਿੱਲੇ ਵਾਲੀਆਂ ਜੁੱਤੀਆਂ ਉਹੀ ਜੁੱਤੀਆਂ ਤੇਰੇ ਪੈਣੀਆਂ ਜੇ ਹੋਰ ਅੱਗੇ ਬੋਲਿਆ ਉਹ ਜੁੱਤੀਆਂ ਨਹੀਂ ਭਾਬੀ ਸਿਆ ਹੁਣ ਤਾਂ ਮੁੰਦੀਆਂ ਪੈਣੀਆਂ ਨੇ ਤੂੰ ਇਹਨਾਂ ਦੋਹਾਂ ਚੋਂ ਇੱਕ ਦੀ ਉਂਗਲੀ ਦਾ ਨਾਪ ਲੈ ਲਾ ਸੋਨੇ ਦੀ ਛਾਪ ਤੇ ਨੱਕ ਚੜਵਾ ਦੂੰ ਨੀਲਮ ਨੀਲਮ ਉਹ ਭਾਬੀ ਜੇ ਟਾਕੀਆਂ ਮਾਰੀਆਂ ਬੰਦ ਕਰੇਗੀ ਮੈਂ ਕੁੜੀ ਕਿਵੇਂ ਪੱਟੂੰਗਾ ਉਹ ਮੈਂ ਪੱਟਿਆ ਜਾਣਾ ਉਹ ਚੱਲ ਯਾਰ ਅੱਗੇ ਲਾਣੇਦਾਰ ਨਹੀਂ ਪੱਟੀ ਜਾ ਰਹੀ ਆ ਮਸਕਰੀਆ ਮਾਸੜ ਬਈ ਅਗਰ ਆਪਦੇ ਭਾਈ ਦੇ ਸਹੁਰੀ ਆਇਆ ਥੋੜਾ ਮੋਟਾ ਟੀਚਰ ਮਖੌਲ ਤਾਂ ਕਰੂਗਾ ਹੀ ਉਹ ਤੂੰ ਘਬਰਾਈ ਨਾ ਗਰਦਾਰੀ
ਦੇਖਦਾ ਕਿਹੜਾ ਬੋਲਦਾ ਤੈਨੂੰ। ਉਹ ਬੋਲਣ ਵਾਲੀ ਗੱਲ ਨੀ ਪ੍ਰਾਹੁਣਿਆ, ਇਹ ਤਾਂ ਗੱਲਾਂ ਹੀ ਜੁੱਤੀਆਂ ਖਾਣ ਵਾਲੀਆਂ ਕਰਦਾ। ਉਹ ਨਿਆਣ ਮਾਤਾ ਹੈ ਮਾਸੜ ਜੀ, ਇਹਦੇ ਕਹਿਣ ਦਾ ਉਹ ਮਤਲਬ ਨਹੀਂ ਹੋਣਾ। ਨਹੀਂ ਨਹੀਂ ਜੇਠੂ ਬਾਈ, ਮੇਰੇ ਕਹਿਣ ਦਾ ਮਤਲਬ ਤਾਂ ਉਹੀ ਸੀ। ਬਾਈ ਕੁੜੀਆਂ ਕਾਹਦੀਆਂ ਨੇ, ਚੁੰਬਕੇ ਨੇ, ਜਿੱਧਰ ਨੂੰ ਜਾਂਦੀਆਂ ਨੇ ਮੈਂ ਤਾਂ ਉਧਰ ਨੂੰ ਖਿੱਚਿਆ ਜਾਂਦਾ ਵਾ। ਆਈ ਚੱਕ ਤੇ ਫਿਰ ਕਿਹਦੇ ਚ ਜੀ ਜ਼ਿਆਦਾ ਚੁੰਬਕ ਸਕਤੀ, ਆਪਾਂ ਉਹਦੇ ਘਰ ਦੇ ਨਾਲ ਗੱਲ ਕਰਕੇ ਕਰ ਦੇਣਾ ਇੱਕ ਪਾਸਾ। ਰੂੜੇ ਖਬਰਦਾਰ ਜੇ ਤੂੰ ਪੰਖ ਖੰਡਾਈਆ। ਲੈ ਕਿਉਂ ਨਾ ਖੜਾਵੇ ਅਗਲਾ, ਅਗਲਾ ਆਪਦੇ ਬੜੇ ਭਾਈ ਦੇ ਹੱਕ ਦੀ ਗੱਲ ਕਰਦਾ ਹੈ। ਤੂੰ ਤਾਂ ਬੋਲਣ ਨੂੰ ਰਹਿਣੀ ਦੇ। ਪਰ ਮੈਂ ਬੋਲੂ, ਦੇਖਦਾ ਕਿਹੜਾ ਮੇਰੇ ਭਾਈ ਨੂੰ ਕੁਝ ਕਹਿੰਦਾ, ਸਾਰੇ ਦੇ ਟੱਕਰ ਹੀ ਨਹੀਂ ਕਰ ਤੂੰ। ਤੂੰ ਤਾਂ ਵਿਆਹ ਚ ਬੀ ਦਾ ਲੇਖਾ ਪਾਉਣਾ ਹੀ ਹੁੰਦਾ। ਐ ਕਿਵੇਂ ਕਰ ਦੇਗਾ ਟੱਕਰੇ ਜੀਜਾ, ਤੂੰ ਗਰਧਾਰੀ ਨੂੰ ਛਿੱਲ ਜਿਹੜਾ ਸਾਡੀਆਂ ਕੁਆਰੀਆਂ ਕੁੜੀਆਂ ਨੂੰ ਛੇੜਦਾ। ਉਹ ਮੈਂ ਕਿਹੜਾ ਵਿਆਹ ਹੋਇਆ ਵਾ, ਮੈਂ ਵੀ ਤਾਂ ਕੁਆਰਾ ਹੀ ਆ। ਤੂੰ ਤਾਂ ਭਾਈ ਛੜਾ ਹੈ। ਲੈ ਛੜੇ ਦੇ ਗਾਹ ਦਿਲ ਹੀ ਹੁੰਦਾ ਹੈਗਾ, ਨਾਲੇ ਮੈਂ ਕੁੜੀਆਂ ਛੇੜੀਆਂ ਛੁੜੀਆਂ ਨਹੀਂ, ਮੈਂ ਤਾਂ ਵਿਆਹ ਕਰਾਉਣਾ। ਮੈਨੂੰ ਸਰਜੀਤ ਤੇ ਜਿੰਦਰ ਦੋਨੇ ਪਸੰਦ ਨੇ, ਜਿਹੜੀ ਮੰਨਦੀ ਆ ਉਹਦੇ ਨਾਲ ਕਰਾ ਦੋ। ਓਏ ਮੈਂ ਇੱਥੇ ਕੱਢ ਦੂੰ ਧਰਤੀ 'ਚ। ਓਏ ਉਹ ਤੂੰ ਪਹਿਲਾਂ ਤੈਨੂੰ ਨੀ ਧਰਤੀ ਤੇ ਗੁੰਡੋਏ ਵਾਂਗੂ ਲਟਾ ਦੂੰ, ਹਿਸਾਬ ਨਾਲ ਗੱਲ ਕਰ। ਓਏ ਨਾ ਹਿਸਾਬ ਨਾਲ, ਹੁਣ ਇਹਨੂੰ ਸਗਨ ਪਾ ਦਈਏ। ਹਾਂ ਇਹ ਗੱਲ ਠੀਕ ਹੈ, ਪਾ ਦੋ ਸ਼ਗਨ, ਪਰ ਪਹਿਲਾਂ ਮੈਨੂੰ ਸੋਚ ਲੈਣ ਦੋ ਮੈਂ ਕਿਹਦੇ ਨਾਲ ਵਿਆਹ ਕਰਾਉਣਾ। ਸਾਰਿਆਂ ਦੇ ਵਿੱਚ ਦੀ ਕੱਢ ਦੂੰ। ਉਹ ਤੂੰ ਠੰਡ ਰੱਖ ਜੱਗਰਾ, ਗਰਦਾਰੀ ਬੰਦਾ ਬਣ ਕੇ ਪਿੰਡ ਨੂੰ ਵਗ ਜਾ। ਫਿਰ ਮੈਂ ਦੋਹਾਂ ਕੁੜੀਆਂ ਨੀ ਨਾ ਹੀ ਸਮਝਾਂ। ਓ ਤੂੰ ਜਾ ਭਾਈ। ਇੱਕ ਵਾਰੀ ਕੁੜੀਆਂ ਨੂੰ ਤਾਂ ਪੁੱਛ ਲਓ। ਗਰਦਾਰੀ ਚੰਗੀਆਂ ਕੁੜੀਆਂ ਸੀ ਬੇਬੇ, ਸਰਜੀਤ ਤੇ ਜਿੰਦਰ, ਮੈਂ ਤਾਂ ਉਹਨਾਂ ਦਾ ਦਿਲ ਤੇ ਨਾਂ ਵੀ ਲਿਖਾ ਲਿਆ ਸੀ, ਪਰ ਮੈਨੂੰ ਲੱਗਦਾ ਉਹ ਤੇਰੇ ਪੁੱਤ ਲਈ ਬਣੀਆਂ ਹੀ ਨਹੀਂ ਸੀ। ਬਾਪੂ ਰਸਾ ਹੈਗਾ? ਹਾਂ ਲੈਣੇ। ਨਾ ਨਾ, ਘਰ ਵਾਲੀ ਨੂੰ ਪੀਂਗ ਪਾ ਕੇ ਦੇਣੀ ਹੈ। ਆ ਦੇਖ ਲੈ, ਪੀਂਗਾ ਪਾਪਾ ਦਿੰਦਾ ਤੇ ਤੂੰ? ਉਹ ਬਾਪੂ ਇਹ ਪੀਂਗਾ ਹੀ ਪਾਪਾ ਦਿੰਦਾ, ਝੂਟੇ ਤਾਂ ਕੋਈ ਹੋਰ ਹੀ ਲੈਂਦਾ। ਮਾਰੂ ਕਹਿੰਦੇ ਦੇਖ ਭੌਂਕੀ ਜਾਂਦਾ ਬੁੱਗ, ਐ ਬੋਲੀ ਜਾਂਦਾ। ਅੱਛਾ ਕਬਦੀਆਂ ਮੰਨੀਆਂ ਮੁੰਨੀਆਂ, ਮੈਂ ਨਹੀਂ ਝੁਲਸਣੀਆਂ ਇਹ। ਝੁਲਸਲਾ ਬਾਪੂ, ਦਾਲ ਤਾਂ ਬਾਹਲੀ ਸਵਾਦ ਬਣੀ ਆ, ਭਰ ਲੈ ਢਿੱਡ। ਉਹ ਜਿਹਦੇ ਪਿਓ ਦਾ ਸੀਨਾ ਛਲਣੀ ਹੋਇਆ ਪਿਆ ਹੋਵੇ ਨਾ, ਉਹਦਾ ਢਿੱਡ ਦਾ ਜ਼ਹਿਰ ਨਾਲ ਹੀ ਭਰੂ। ਉਹ ਜ਼ਹਿਰ ਨਾਲ ਢਿੱਡ ਭਰਿਆ ਨਹੀਂ ਭਰਿਆ ਤੂੰ ਕਿਵੇਂ ਦੱਸੇਗਾ? ਜ਼ਹਿਰ ਖਾ ਕੇ ਤੂੰ ਮਰ ਨਹੀਂ ਜਾਏਗਾ। ਵੇ ਚੁੱਪ ਨਹੀਂ ਕਰਦਾ ਬੇਅਕਲਾ ਜਿਹਾ। ਉਹ ਖੜ ਜਾ ਭਾਬੀ। ਬਾਪੂ ਸਿੰਘ ਜੀ ਮੈਨੂੰ ਦੱਸ, ਤੇਰਾ ਸੀਨਾ ਕਿਹੜਾ ਛਲਣੀ ਹੋ ਗਿਆ? ਚੰਗਾ ਭਲਾ ਬੈਠਾ ਤੂੰ। ਵੇ ਜਿਹੜੀ ਤੇਰੇ ਨਾਲ ਕੁੱਤੇ ਖਾਣੇ ਤਾਰੋ ਭੈਣ ਦੇ ਪੇਕਿਆਂ ਨੇ ਕੀਤੀ ਆ ਨਾ, ਉਹ ਗੱਲ ਕਰਕੇ ਬਾਪੂ ਦੁਖੀ ਆ। ਅੱਛਾ ਜੀ। ਆਹੋ ਜਿਹੜੀ ਉੱਥੇ ਸਿੱਤ ਖੇਪ ਪਾ ਕੇ ਆਇਆ ਨਾ, ਇੱਥੇ ਸਾਰੇ ਪਿੰਡ ਚ ਥੂ ਹੋਈ ਪਈ ਆ। ਮੈਂ ਸ਼ਰੀਕਾ ਚ ਦੱਸ ਕਿਹਨੂੰ ਮੂੰਹ ਦਿਖਾਵਾਂ? ਐਡੀ ਬੜੀ ਗੱਲ ਹੋ ਗਈ ਬਾਪੂ ਸਿੰਘ ਜੀ। ਆਹੋ ਕੁੜੇ ਜੀਤ ਗੁਰੇ, ਉਹ ਭਾਈ ਤੂੰ ਪੇਕੇ ਤਾਂ ਜਾਣੀ ਆ ਜਣੇਪੇ ਖਾਤਰ, ਇਹਨੂੰ ਵੀ ਨਾਲ ਲੈ ਜੀ, ਨਾਲੇ ਤਾਂ ਤੈਨੂੰ ਛੱਡਿਆ ਉਹ, ਨਾਲੇ ਇੱਥੇ ਦੀ ਤੋਏ ਤੋਏ ਤੋਂ ਬਚੂ। ਉਹ ਲੈ ਬਾਪੂ ਸਿੰਘ ਜੀ, ਮੇਰੀ ਤਾਂ ਪਹਿਲਾਂ ਹੀ ਭਾਬੀ ਨਾਲ ਅੱਟੀ ਸੱਟੀ ਲੱਗੀ ਹੋਈ ਆ, ਮੈਂ ਤਾਂ ਜਾਣਾ ਹੀ ਜਾਣਾ। ਭਾਬੀ ਸਿੰਘ ਜੀ ਇਸੇ ਖੁਸ਼ੀ ਦੇ ਵਿੱਚ ਸੱਟ ਕੇ ਉਹ ਸ਼ੱਕਰ ਨਾਲ ਲਬੇੜ ਕੇ ਦੋ ਰੋਟੀਆਂ ਹੋਰ। ਅੱਠ ਤਾਂ ਤੂੰ ਪਹਿਲਾਂ ਹੀ ਲਬੇੜ ਚੁੱਕੇ ਆ। ਉਹ ਕਿਉਂ, ਕੋਈ ਬੋਰਡ ਛੱਡੀ ਜਾਣੀ ਆ ਭਾਬੀ? ਹਲੇ ਤਾਂ ਮੈਂ ਸਾ 9 ਖਾਧੀਆਂ ਮੈਂ। ਵੇ ਕਮਲਿਆ, 8 9 ਤੋਂ ਘੱਟ ਹੁੰਦੀਆਂ ਨੇ। ਉਹ ਸ਼ਾਈ, ਇਹ ਤਾਂ ਅਕਲ 3 ਦਾ ਵੇਰੀ ਐ। ਪਰ 13 ਤਾਂ ਆੜੀਆਂ ਬਾਪੂ ਸਿੰਘ ਜੀ, ਤੂੰ ਗਿਰਦਾਰੀ ਹੋ ਰਹੇਗਾ ਗਿਰਦਾਰੀ। ਸਤਿ ਸ੍ਰੀ ਅਕਾਲ ਸਲੀਮੋ ਤਾਈ। ਜਿਉਂਦੀ ਰਹਤੀ ਏ, ਸੁਖੀ ਬਸੇ। ਆ ਜਾ ਜੀਤ, ਪ੍ਰਾਹੁਣੇ ਵਾਸਤੇ ਦਾਣੇ ਪਵਾ ਲੈ। ਇਹ ਮੇਰਾ ਪ੍ਰਾਹੁਣਾ ਨੀ ਤਾਈ, ਇਹ ਤਾਂ ਮੇਰਾ ਜੇਠ ਆ। ਅੱਛਾ, ਨੀ ਇਹ ਉਹੀ ਆ ਬਿੰਬੜ ਜਾ ਜਿਹਨੇ ਤੇਰਾ ਸਾਕ ਮੋੜਿਆ ਸੀ? ਉਹੀ ਆ, ਇਹਦਾ ਘਰ ਵਾਲਾ ਤਾਂ ਭੰਗੀ ਆ, ਮੈਂ ਤਾਂ ਸਿੱਧਾ ਸਾਦਾ। ਉਹ ਇਹ ਸਾਕ ਕਰਾਉਣਾ ਹੁਣ ਕਰਾ ਲਾ, ਹੁਣ ਨੀ ਮੋੜਦਾ। ਇਹਦਾ ਕਿਵੇਂ ਝੇਡਾਂ ਕਰਦਾ ਭਾਈ ਦੇ ਸਹੁਰੀ ਆ ਕੇ? ਇਹਦਾ ਇੰਨਾ ਕੀ ਦਿਮਾਗ ਆ ਤਾਈ? ਇਹ ਤਾਂ ਲੱਗ ਗਿਆ ਮੈਨੂੰ ਪਤਾ ਗੱਲਾਂ ਸੁਣ ਕੇ। ਹੁਣ ਤੂੰ ਲੱਡੂ ਖਵਾਉਣ ਲਈ ਤਿਆਰ ਹੋ ਜਾ, ਮੁੰਡਾ ਹੀ ਹੋਊ। ਤੈਨੂੰ ਕਿਵੇਂ ਪਤਾ?
मेनू बख्शा ला ताला दी मेनू सब पता लग जांदा की होना है। अच्छा फिर दस मेरा ब्याह कदों होऊगा ते किथे होऊगा? तुरदा नहीं इत्थे ही डेरा ला के बह गया। दे ओदा जवाब बुढ़िए। कदों होऊ किथों होऊदा ता मेनू पता नहीं। कुड़िए नू एहे जी मिलू खड़खड़ लोकी देखणगे नाले लोके ਵੀ ਆ ਹੋਰ ਪਰੀ ਕਿੱਥੋਂ ਲਿਆਇਆ ਇਹਦੀ ਭੈਣੋ ਸਾਲਾ ਸਾਡੇ ਪਿੰਡੋਂ ਨਾ ਲੈ ਜੇ ਕਿਸੇ ਨੂੰ ਪੱਟ ਕੇ ਉਹ ਥੋਲੂ ਤੂੰ ਆਪਣੀ ਭੈਣ ਦਾ ਧਿਆਨ ਰੱਖੀ ਚੱਲ ਓਏ ਉਹ ਦਹੀਂ ਲਿਆ ਮੈਂ ਨਾਲਾ ਲਿਆਈ ਲਿਆਈ ਮੈਂ ਲੈਣਾ ਲੈ ਲੈ ਭਾਈ ਲਿਆ ਭਾਈ ਜਦੋਂ ਕੋਠੇ ਤੇ ਖੜਕੇ ਕੇਸ ਕਾਵੇ ਉਹਦੇ ਕੇਸਾਂ ਚੋਂ ਡਿੱਗਦੇ ਪਾਣੀ ਦੇ ਛੱਟੇ ਸੂਰਜ ਦਾ ਵੀ ਸੀਨਾ ਠਾਰ ਦੇਣ। ਮੀਤੋ ਤੀਰਾ ਨਾਲ ਤਿੱਖਾ ਰੱਖੇ ਸੁਰਮਾ ਕਿੱਥੋਂ ਸਿੱਖਿਆ ਮੜਕ ਨਾਲ ਤੁਰਨਾ ਮੀਤੋ ਤੀਰਾ ਨਾਲ ਤਿੱਖਾ ਰੱਖੇ ਸੁਰਮਾ ਕਿੱਥੋਂ ਸਿੱਖਿਆ ਮੜਕ ਨਾਲ ਤੁਰਨਾ ਨੀ ਚੁੰਨੀ ਨਾਲ ਨੈਣ ਢੱਕ ਕਾਰਨ ਬਣਨ ਤਬਾਹੀ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ ਨੀ ਅੜੀਏ ਕੋਈ ਜਵਾਬ ਤਾਂ ਦੇ ਦੇ ਸਾਡੀ ਫਤਿਹ ਬੁਲਾਈ ਦਾ। ਕੰਮਾ ਨੀ ਕੰਮਾ ਕੀ ਕਰੀ ਜਾਂਦੀ ਹੈ? ਆ ਗਈ ਭੈਣੇ ਜਾ ਕੇ ਡੰਗਰਾਂ ਨੂੰ ਪੱਠੇ ਪਾਇਆ। ਹਾਂ ਠੀਕ ਹੈ। ਕੰਮੋ ਕਿੰਨੀ ਸੋਹਣੀ ਹੈ ਬੇਬੇ। ਸੁਰਜੀਤ ਤੇ ਜਿੰਦਰ ਤਾਂ ਇਹਦੇ ਪਾਇਰ ਵਰਗੀਆਂ ਵੀ ਹੈ ਨਹੀਂ ਸੀ। ਦੇਖਿਆ ਤੂੰ ਚੱਜ ਨਾਲ ਮੈਨੂੰ ਪਹਿਲੀ ਵਾਰੀ ਹੈ। ਇੰਨੀ ਛੇਤੀ ਪਸੰਦ ਆ ਗਈ ਮੈਂ ਤੈਨੂੰ? ਮੇਰੀ ਪਸੰਦ ਨਾ ਪਸੰਦ ਦਾ ਫੈਸਲਾ ਤਾਂ ਝਟ ਜੀ ਹੋ ਜਾਂਦਾ ਜੀ। ਮੈਨੂੰ ਤਾਂ ਜੇ ਕੋਈ ਪਹਿਲੀ ਵਾਰੀ ਜੱਚ ਗਿਆ ਭਾਵੇਂ ਕੱਪੜਾ ਲੀੜਾ ਬੰਦਾ ਜਨੌਰ ਡੰਗਰ ਦੂਜੀ ਵਾਰੀ ਆਪਣੀ ਗੱਲ ਨਹੀਂ ਬਣਦੀ ਹੈਗੀ। ਅੱਛਾ ਜੀ ਮੇਰੇ 'ਚ ਕੀ ਜੱਚ ਗਿਆ ਤੈਨੂੰ? ਤੂੰ ਤਾਂ ਢਾਬੇ ਦੇ ਫੁੱਲ ਕੇ ਵਰਗੀ ਹੈ ਨਰਮ ਮਟਿਆਰ। ਹਾਏ ਬੇਸ਼ਰਮ ਕੁੱਤੇ ਵਰਗਾ ਕਿਵੇਂ ਬੋਲਦਾ ਹੈ? ਹਾਏ ਹਰਾਂਬੜ ਜੀ ਕਿਵੇਂ ਸੰਗਦੀ ਹੈ? ਸਿੱਧਰਾ ਜਿਹਾ। ਹਾਏ ਚਲਾਕੋ ਜੀ ਜਿਵੇਂ ਜਾਦੂ ਆਉਂਦਾ ਨਾ ਮੈਂ ਸੁਰਮਾ ਬਣ ਕੇ ਤੇਰੀਆਂ ਅੱਖਾਂ 'ਚ ਵੜ ਜਾਣਾ ਸੀ ਤੇ ਤੈਨੂੰ ਤਵੀਤ ਬਣਾ ਕੇ ਆਪਣੇ ਗਲ 'ਚ ਪਾ ਲੈਣਾ ਸੀ। ਹਾਏ ਤੂੰ ਤੇ ਡੋਰ ਦੇ ਪਿੰਨੇ ਵਾਂਗੂ ਉੱਧਰ ਦਾ ਹੀ ਤੁਰਿਆ ਜਾਂਦਾ। ਆ ਕੀ ਹੋ ਰਿਹਾ? ਹਾਂ ਮੋਹ ਪਿਆਰ ਦੀਆਂ ਗੱਲਾਂ। ਹਾਂ ਮੇਰੇ ਜੀਜੇ ਦੇ ਜੀਜੇ ਦਾ ਭਾਈ ਹੈ। ਹਾਂ ਮੱਗਰ ਸਿੰਘ ਸੰਧੂ। ਆ ਬੱਲੀ ਨਾਲ ਦੇ ਪਿੰਡੋ ਲਾਹੌਰੋਂ ਪੜ ਕੇ ਆਇਆ। ਹਾਂ ਲਾਹੌਰ ਖੜਾ ਦੱਸਣ ਤਾਂ ਐ ਲੱਗਿਆ ਜਿਵੇਂ ਬੜਾ ਦਿੱਲੀ ਦੱਖਣੋਂ ਪੜ ਕੇ ਆਇਆ ਹੋਵੇ। ਬੱਲੀ ਤੂੰ ਇੱਧਰ ਕੀ ਕਰਦਾ? ਓ ਮੇਰੇ ਸਾਈਕਲ ਦੀ ਹਵਾ ਨਿਕਲ ਗਈ ਸੀ, ਮੈਨੂੰ ਲੱਗਾ ਤੁਹਾਡੇ ਵੱਲੇ ਪੰਪ ਹੋਏਗਾ। ਤੇਰੇ ਲਵੇ ਸਾਈਕਲ ਹੈ? ਸਾਡੇ ਪੰਪ ਕਿੱਥੇ? ਜੀਜੇ ਲਵੇ ਕਿਹੜਾ ਸਾਈਕਲ ਹੈ? ਲੈ ਪੰਪ ਕੀ ਕਰਨਾ, ਉਹ ਸਾਈਕਲ 'ਚ ਫੂਕਤਾ ਮੈਂ ਮੂੰਹ ਨਾ ਭਰ ਦੂੰ। ਐ
फूक तो पूरी लगती है, भुलेखा पै गया लगता पतंदर नूं। चल आप पता किड़ा मारीए। मेरे लिए रिश्ता आया पटियाले तो, फिर मेरे नाल व्याह नहीं कराना? कराना है? मैं पंडतां दा मुंडा ते तू जट्टां दी कुड़ी, किसी ने करना ही नहीं अपना। आहो जीजे ने भी हाँ नहीं करनी, जे मेरे माँ प्यो जिंदा होंदे ना ते शायद हाँ कर देंदे। हुण तां सारी जिंदगी कमों दे कम ही करने आ मगर सिया, ओह वी गिरधारी लाल बन के ओ जदों जाया करूगी कमों पट्ठे वड्डण। नी तेरे नाल नाल चलू नी गिरधारी लाल, शावा नी गिरधारी लाल। मन मेरी यही करना पैना। देख ला मर्जी है तेरी, जे तू ये कर सकती है तो मैं तेरे नाल। यही करना पैना जे सारी उम्र कट्ठे रहना है तो। ठीक है फिर। आए कमों नू बिठा लिया करना गद्दी ते, ते मुंडा साडा बैठिया करू डंडे ते, तड़के ही निकल जाया करना वा। आ थोड़े नू मुड़िया करांगे घूम फिर के। गिरधारी लाल होए होए होए। शुक्र है बाबे दा मैं कल्ला ही सी, जे किते कमों हुंदी जा जांदी हो जानी सी। बेचारी दा हत्थ पैर टुट जांदा, रोटी मैनू बनाउणी पिया करनी सी। हाए ओए रोटी पोसना रखी। चल तेरे हत्थ तो मैं बिना गिने दिन रात खा सकदा। वे हौली बोल, एहो जियां गल्लां मलकड़े खुसर फुसर करके करदे हुंदे ने। अच्छा ही फिर ऐ कर, मक्खण नाल चोपड़ के राड़ियां होईयां लैके आ। बाकी दियां गल्लां बाद च करांगे, डंगर आले च आ जी। बीबी तेरे पुत नूं डंगर आले च बुलाउंदी आ कल्ले नूं, देखी कुछ उच्चा नहीं वजदा उहो जिहा। हाय की कहिंदा सी गरदारी? कहिंदा मेरी भाभी दा ख्याल रखियो, पूरी सेवा करियो। ए बिंबड जिहा इन्नियां सियाणियां गल्लां किवें कर गया? मैनू की पता, तू जाने ते तेरा देवर नहीं, ओ जेठ है दा। कमो एक रोटी दे के जाई। की कहा? उच्ची बोल, आए क्यों बोलदा जिवें मुंह सीता हुंदा। भाभी मेरे पुत दी उं टंगड़ाई जांदी बंदे दी मीच। रोटी दे के जायो एक। जा दे आ। जा दे आ। नेड़े आ जा तेरे। होर किन्ना नेड़े आवेगा, दिल च घर पा लिया तू। हाय एदा ना कह, मैनू होर होर जिहा हुंदा। किन्नियां कालियां ने नेड़े आउण दियां, हुण आराम नाल गल कर, बथेरी हो गई खुसर फुसर। जी करदा तेनू खिच के कोल नू कर ला, तेनू गट गट करके पी जा मैं। वेहो जियां गल्लां कित्थों सिखियां ने? ओ सत च सारे इह जियां गल्लां करदे आ, बुढ़े ज्यादा करदे आ। हाय मैं मर जावां। ओ सच्ची ओ ता तीवी दी अख ना तलाशी लैंदे आ। झूठा सौ लगे वट्टे महाराज दी। अच्छा एक गल दस। हां तू सच्ची मैनू पसंद करदा है? ओ मैनू ता बाली जच गई तू। मैं तेरे जीजे नाल कल वी गल कर लेनी आ ब्याह दी। एक बुग्गी ले लवां तेरी। बे शर्मा, ब्याह तो पहला बुग्गियां लवेगा, जीजे नाल गल करेगा, फेर नहीं होना ब्याह। जे ब्याह करवाउणा है ता मैनू भजा के ले जा। भजा के क्यों ले जाना? ਉਹ ਮੈਂ ਠੋਕ ਕੇ ਗੱਲ ਕਰੂੰਗਾ ਆਪਣੇ ਵਿਆਹ ਦੀ ਤੇਰੇ ਜੀਜੇ ਨਾਲ। ਫੇਰ ਨਹੀਂ ਹੋਣਾ ਵਿਆਹ, ਮੇਰਾ ਜੀਜਾ ਤੈਨੂੰ ਪੂਰਾ ਪਸੰਦ ਨਹੀਂ ਕਰਦਾ, ਜੀਤੋ ਦਾ ਸਾਕ ਮੋੜਤਾ ਸੀ ਤਾਂ ਕਰਕੇ। ਓ ਸ਼ੇ ਹਾਂਜੀ ਲੈ ਠੀਕ ਆ ਫਿਰ, ਮੈਂ ਉਹਨਾਂ ਨੂੰ ਕਹਿ ਦੂੰਗਾ ਵੀ ਤੁਸੀਂ ਤਾਂ ਵਿਆਹਣੀ ਨਹੀਂ, ਜੱਟ ਲੈ ਚੱਲਿਆ ਕੰਮ ਨੂੰ ਕੱਢ ਕੇ। ਕਮਲਿਆ ਕਦੇ ਕਦੇ ਮੈਨੂੰ ਲੱਗਦਾ ਹੈ ਕਿ ਤੇਰੇ ਖੋਪੜ ਵਿੱਚ ਨਾ ਦਿਮਾਗ ਨਹੀਂ ਪਾਇਆ ਰੱਬ ਨੇ। ਜੋ ਮਰਜ਼ੀ ਆ ਮੈਂ ਤਾਂ ਦੱਸ ਕੇ ਹੀ ਭਜਾਊਂਗਾ। ਨਾ ਤੈਨੂੰ ਤੇਰੀ ਬੀਬੀ ਦੀ ਸੌਂ। ਲੋ ਹੁਣ ਬੀਬੀ ਦੀ ਸੌਂ ਬਹੁਤ ਹੀ, ਬੀਬੀ ਦੀ ਸੌਂ ਨਹੀਂ ਮੈਂ ਤੋੜਦਾ, ਨਹੀਂ ਤਾਂ ਮੇਰੀ ਮਰੀ ਹੋਈ ਬੀਬੀ ਨਾ ਮੈਨੂੰ ਮਿਲਣ ਨਹੀਂ ਆਉਂਦੀ। ਠੀਕ ਹੈ ਫਿਰ, ਹੁਣ ਕੱਲ ਰਾਤ ਤਿਆਰ ਰਹੀ, ਕਿਤੇ ਮੁੱਕਰ ਨਾ ਜਾਈ। ਲੈ ਜੱਟ ਤਾਂ ਮਰਦਾ ਮਰ ਜੂ, ਮੁੱਕਰ ਤਾਂ ਨਹੀਂ। बीबी बड़ा कता तेरा पोता हो
ਹੁਣ ਨਹੀਂ ਬਚਦਾ। ਗਰਦਾਰੀ ਚਾਹ ਮਾਰ ਲੈ ਅੱਖਾਂ, ਕੱਲ ਨੂੰ ਅੱਖਾਂ ਵਿੱਚ ਕਸੂਨ ਦੇ ਦੇ ਕੇ ਰੋਵੇਗਾ। ਕੀ ਕਿਹਾ? ਕੁਛ ਨਹੀਂ, ਚਾਹ। ਕੁਛ ਦੂਜੂ ਕਿਆ ਲੱਗਦਾ ਵਾ, ਮੇਰੇ ਮੂੰਹ ਚ ਭਿੱਜੀ ਪਈ ਆ। ਕੰਮੋਂ ਪਸੰਦ ਆ ਤੈਨੂੰ? ਸੰਗ ਕਰ, ਨਿਆਣੀ ਆ ਹਜੇ। ਨਿਆਣੀ ਨਿਊਣੀ ਨੀ, ਤੇਰੇ ਤੋਂ ਵੀ ਜ਼ਿਆਦਾ ਚੰਟ ਆ ਉਹ। ਅੰਦਰੋਂ ਤਾਂ ਮੈਂ ਵੀ ਨਿਆਣਾ ਹੀ ਆ। ਕਰਾਂ ਫਿਰ ਵੀਰੇ ਨਾਲ ਵਿਆਹ ਦੀ ਗੱਲ? ਹੈ ਕਮੀਨਾ, ਲੈ ਦੱਸ ਵਿਆਹ ਨੀ ਕਰਾਉਣਾ? ਯਾਰ ਭੱਜਣਾ ਕਿਉਂ ਹੈ, ਜਦੋਂ ਭਾਬੀ ਤਾਂ ਵਿਆਹ ਲਈ ਤਿਆਰ ਹੈ। ਮੈਂ ਦੱਸਿਆ ਸੀ ਨਾ, ਮੇਰਾ ਜੀਜਾ ਤੈਨੂੰ ਪੂਰਾ ਪਸੰਦ ਨਹੀਂ ਕਰਦਾ। ਫਿਰ ਤਾਂ ਭੱਜਣਾ ਹੀ ਪੈਣਾ ਮੈਨੂੰ ਲੱਗਦਾ। ਓਏ ਉੱਠ, ਓਏ ਉੱਠ, ਹੌਲੀ ਜੀ ਆਵਾਜ਼ ਚ ਬੋਲੀ, ਬਣ ਜਾ ਮਿਰਜਾ ਤੇ ਲੈ ਜਾ ਮੈਨੂੰ, ਚੱਲ ਉੱਠ। ਸਵੇਰੇ ਚੱਲਾਂਗੇ, ਸੌਣ ਲੈਣ ਦੇ ਹੁਣ। ਸੌਣ ਨੂੰ ਤਾਂ ਸਾਰੀ ਉਮਰ ਪਈ ਹੈ, ਚੱਲ ਉੱਠ ਜਾ। ਕੱਲ ਤੋਂ ਸੌਣਾ ਥੋੜੀ ਆ। ਓਹੋ ਉੱਠ, ਚੱਲ। ਕੁਛ ਕਿਹਾ? ਕੁਛ ਨਹੀਂ, ਹੌਲੀ ਉੱਤਰ, ਹੌਲੀ। ਲਾਲ ਕਰਾ ਮਾਰਦਾ ਵੀ ਜੱਟ ਲੈ ਚੱਲਿਆ ਕੱਟ ਕੇ। ਮੈਨੂੰ ਲੱਗਦਾ ਆਪਾਂ ਠੀਕ ਨੀ ਕਰ ਰਹੇ। ਸਭ ਠੀਕ ਹੈ, ਤੂੰ ਜਲਦੀ ਚੱਲ। ਉਹ ਵੈਸੇ ਆ ਤਾਂ ਨਜ਼ਾਰਾ ਗਿਆ, ਰਾਤ ਦਾ ਵੇਲਾ ਤੂੰ ਤੇ ਮੈਂ, ਹੁਣ ਤਾਂ ਬਸ ਕੋਈ ਜੰਡ ਆ ਜਾਵੇ ਨਾ, ਮੈਂ ਤੇਰੇ ਪੱਟ ਦਾ ਸਿਰਹਾਣਾ ਲਾ ਕੇ ਸੌਂ ਜਾਵਾਂ ਤੇ ਮੈਂ ਤੇਰੇ ਹੱਡ ਤੋੜਦਾ। ਤੂੰ ਇੱਥੇ ਕਰਦਾ ਓਏ, ਕੁੜੀ ਵੀ ਤਾਂ ਕਰਨਾ ਆ। ਦੱਸ ਬਈ। ਧੰਨਵਾਦ ਭਰਾਵਾ ਮੈਨੂੰ ਘਰੋਂ ਲੈ ਕੇ ਆਉਣ ਲਈ, ਹੁਣ ਸ਼ੂਟ ਵੱਟ ਜਾ ਪਿੰਡ ਨੂੰ। ਮੈਂ ਸਮਝਿਆ ਨਹੀਂ। ਬੱਲੇ ਓ ਗਰਦਾਰੀ, ਤੂੰ ਹਲੇ ਤੱਕ ਨਹੀਂ ਸਮਝਿਆ? ਓਏ ਮੇਰੀ ਆ, ਮੇਰੇ ਨਾਲੇ ਜਾਊ। ਜੇ ਤੇਰੀ ਆ ਫਿਰ ਮੇਰੇ ਨਾਲ ਕਿਉਂ ਆਈ ਆ? ਕਿਉਂਕਿ ਮੇਰੇ ਤੇ ਕੋਈ ਸ਼ੱਕ ਨਹੀਂ ਕਰੂ, ਤੇ ਇਹਦਾ ਜੀਜਾ ਹੁਣ ਤੇਰੇ ਹੱਡ ਜ਼ਰੂਰ ਭੰਨੂ। ਇਹਦਾ ਮਤਲਬ ਜੋ ਤੂੰ ਕਿਹਾ ਉਹ ਸਭ ਝੂਠ ਸੀ? ਇਹ ਤਾਂ ਫਿਰ ਮਾੜੀ ਗੱਲ ਹੋਈ ਨਾ, ਪਰ ਜੇ ਹੁਣ ਮੇਰੇ ਨਾਲ ਆਈ ਹੈ, ਜਾਏਂਗੀ ਵੀ ਮੇਰੇ ਨਾਲ ਹੀ। ਕਿੱਥੇ, ਤੇਰੇ ਪਿੰਡ? ਨਾ, ਇਹ ਮੇਰੇ ਭਾਈ ਦੇ ਸਾਲੇ ਦੀ ਸਾਲੀ ਹੈ, ਉਸ ਘਰ ਦੀ ਇਮਾਨਤ ਹੈ, ਉੱਥੇ ਹੀ ਜਾਊਗੀ। ਕੀ ਕਰੇਂਗੇ? ਬੱਲੀ, ਬੱਲੀ ਇਹਨੂੰ ਛੱਡ ਦੇ, ਸਿਧਰਾ ਜਿਹਾ, ਆਪਾਂ ਚੱਲਦੇ ਆ ਨਾ। ਸਿਧਰੇ ਤੇ ਸਿੱਧੇ ਚ ਬੜਾ ਫਰਕ ਹੁੰਦਾ, ਮੈਂ ਸਿੱਧਾ ਹੈ ਤੇ ਮੇਰੇ ਹੁੰਦੇ ਕੋਈ ਪੁੱਠਾ ਕੰਮ ਨਹੀਂ ਹੋ ਸਕਦਾ। ਕੀ ਕਰ ਲੇਗਾ ਤੂੰ? ਜੱਟ ਦਾ ਪੋਤਾ, ਸੁਹਾਗਾ ਮਾਰ ਕੇ ਜ਼ਮੀਨ ਪੱਧਰੀ ਕਰ ਦੇਈਦੀ ਆ, ਤੂੰ ਤਾਂ ਚੀਜ ਕੀ ਆ। ਬੀਬੀ ਚੱਕਦਾ ਫੱਟੇ ਸਾਲੇ ਦੇ। ਹੁਣ ਤਾਂ ਤੈਨੂੰ ਮੇਰਾ ਕੀਤਾ ਹੋਇਆ ਜ਼ਹਿਰ ਵਰਗਾ ਲੱਗਦਾ ਹੋਊ, ਪਰ ਇੱਕ ਗੱਲ ਯਾਦ ਰੱਖੀ, ਜਿਹੜਾ ਹੱਕ ਨਾਲ ਤੈਨੂੰ ਘਰ ਤੁਲ ਜਾਣ ਦੀ ਹਿੰਮਤ ਨਹੀਂ ਨਾ ਰੱਖਦਾ, ਉਹ ਪਿਆਰ ਕੀ ਨਿਭਾਊਗਾ? ਤੇਰੇ ਵਰਗੀ ਕੁੜੀ ਲਈ ਤਾਂ ਬੰਦਾ ਮੌਤ ਨਾਲ ਮੱਥਾ ਲਾ ਲੇ, ਇਹ ਸਾਲਾ ਘਰਦਿਆਂ ਨਾਲ ਗੱਲ ਨਹੀਂ ਕਰ ਸਕਿਆ। ਚੰਗਾ ਭਾਬੀ ਸਿੰਘ ਜੀ, ਮੈਂ ਚੱਲਦਾ ਆਪਦੇ ਪਿੰਡ ਨੂੰ, ਬਥੇਰਾ ਦੇਖ ਲਿਆ ਤੇਰਾ ਪਿੰਡ। ਆ ਕੀਤੀ ਨਾ ਮਰਦਾਂ ਵਾਲੀ ਗੱਲ ਗਰਦਾਰੀ ਨੇ, ਜਾ ਜਾ ਕੇ ਖੁਦ ਛਾਲ ਮਾਰ ਕੇ ਮਰ ਜਾ। ਬਾਪੂ, ਓ ਬਾਪੂ, ਓ ਬਾਪੂ ਸਿੰਘ ਜੀ, ਉਦੋਂ ਕੀ ਕਹਿੰਦਾ ਸੀ ਪਿਛਲੀ ਵਾਰੀ ਤੇਰਾ ਸੀਨਾ ਜਿਹਾ ਕੀ ਹੋ ਗਿਆ ਸੀ? ਛਲਣੀ ਛਲਣੀ, ਹੁਣ ਤੇਰਾ ਸੀਨਾ ਚੌੜਾ ਨਹੀਂ ਹੋਇਆ? ਬਈ ਮੇਰਾ ਪੁੱਤ ਮੱਗਰ ਸਿਉਂ ਇੰਨਾ ਚੰਗਾ ਕੰਮ ਕਰਕੇ ਆਇਆ,
ना दंदियां कटने वाली की गल आ लोग भी मेरे पुत दे सड़े एडे खराब ने ना माड़ी गल दे उते बड्डू खम करन नूं जांदे ने ते चंगी गल दे उते सड़ा कोई साबा से नहीं दिंदा चाचा चाचा कई वेली आ ओ छड़ के ही नूं तू दस तेरी बेबे वेली आ क्यों की करोना मेरे बापू दियां रत्तां कटाउणियां ही होर नहीं कह सड़े 24 घंटे मंगण तुरे रहंदे आ बापू उते झाकदा ही रहना उधर मैं मर जूगा मेनू तो भूत घरी खड़े ने भूत नी तेन जमदूत घरी खड़े ने इना नशा किता हुआ उतो लड्डू खाई जाना है वो कुछ नींबू नूबू चट ला वे तो तेरे सोहरे तो आई है भाजी मेरे सोहरे तो मैस भी आई है कलू कहेगा मैं वो खानी है बेटे तेरे यार के पंखी ना जा रूंदे जांदे आ जहां तो जा हंसदे जांदे आ जेठू भाई आ मैं जड़ा कुछ जगर भाई दे सोहरे कीता ना ए सारा कुछ आप ही हो गया मेथों आ रूड़े दे सोहरे भी आप ही हो गया होना है ओही ता गल आ भाई मैनू ना चंगे माड़े दी समझ नहीं लगदी हैगी जे भला दी चंगा भी बंदा करदा ते माड़ा भी बंदा करदा फिर बंदा कल्ला चंगा ही क्यों नहीं करदा चंगा ता देवी देवते करदे आ ते फिर बंदे बनाउण दी की लोड़ आ रब नू कल्ले देवी देवते ही बनाउणे चाहीदे आ लेवे तू ता दिनों दिन सियाणा होई जाना हुण ता लगदा साक करौणा ही पऊ सच्ची भाभी लै होर की मैं ता जेड़े बोल करते पुगा के हटू लै फिर खट लै पुन भाभी मैनू लिया दे कोई नाभे दी बोतल अरगी हुण ता समझ लै गल पक्की होए कुड़ी नाभे दी होए मेरी भाभी दी छोटी भैण कुलजीत कुलजीत कुलजीतो मैं क्या करूंगा नी कुलजीते की सोची जाना पुत खासा कुछ कुलजीत बारे ते दुनिया बारे कुलजीत दा ता आउण वाला वेला ही दसो तू दुनिया दी दस दुनिया ता मेरे पुत दी कलोटी आ बीबी किवें दुनिया ओहो जी नहीं हैगी जिहो जी होनी चाहीदी आ इत्थे सारा कुछ पुट्ठा ही हुंदा अपने आप नूं ओहो जिहा बणाईए जिहो जिहा असीं दूजिआं नूं देखणा ते सुणना चाहुंदे हां मामा किन्नीआं सोहणीआं गल्लां दसदीआं बीबी फिर भी पता नहीं रब उहनां नूं क्यों लै जांदा मेरे नाल तां धक्का ही होया रब तैनूं लै गिआ जे तूं हुंदी ना बीबी मैं अजिहा नहीं सी होणा मैं ਭਾਬੀ ਕਦ ਚੱਲੀਏ ਫਿਰ ਤੇਰੇ ਪੇਕਿਆਂ ਨੂੰ ਤੂੰ ਕਹਿ ਕੇ ਆਪਣੀ ਭਰਜਾਈ ਨੂੰ ਸੱਦ ਲਈ ਰਾਬੇ ਵਾਲੀ ਨੂੰ ਵੀ ਉੱਥੇ ਹੀ ਹੈ ਮੈਂ ਤੂੰ ਤਾਂ ਬਾਹਲਾ ਹੀ ਤੱਤਾ ਹੁੰਦਾ ਚੱਲਾਂਗੇ ਛੇਤੀ ਬਈ ਮੈਂ ਤਾਂ ਜਿੱਦਣ ਜਾਣਾ ਨਾ ਮੈਂ ਤਾਂ ਗੱਡਮਾ ਜਿਹਾ ਕੁੜਤਾ ਚਾਦਰਾ ਪਾ ਕੇ ਬੰਨ ਕੇ ਤੁਰਲੇ ਵਾਲੀ ਪੱਗ ਆ ਵਿਹੜੇ ਦੇ ਵਿੱਚ ਖੜੇ ਹੋ ਕੇ ਕਹਿਣਾ ਵੀ ਹੈ ਭਾਬੀ ਦੇ ਪੇਕੇ ਜਾਣ ਦਾ ਸੱਦਾ ਆ ਗਿਆ ਕੁੜੇ ਵੇਲੇ ਨਾਲ ਤਿਆਰ ਹੋ ਜਾਇਓ 2-3 ਵਜੇ ਲਾਂਬੂ ਲਾਉਣਾ ਹੈ ਮੈਂ ਉਹ ਸੰਤ ਕੇ ਵੀ ਬੋਲਦਾ ਉਹਦੇ ਵੀ ਤਾਂ ਨਾਨਕੇ ਸੀ ਕੁੜੇ ਉਂ ਤਾਂ ਤਾਏ ਦੀ ਸੁੱਖ ਨਾਲ ਉਮਰ ਖਾਸੀ ਸੀ ਵੱਡਿਆਂ ਦਾ ਤਾਂ ਸਹਾਰਾ ਹੁੰਦਾ ਵੇ ਸਾਨੂੰ ਕੀ ਦੇ ਸਾਰੇ ਛੱਡ ਕੇ ਤੁਰ ਗਿਆ ਮਾਮਲਾ ਨਾ ਤੈਨੂੰ ਕਾਹਦਾ ਚਾ ਚੜਿਆ ਵੇ ਮੇਰਾ ਦਾਦਾ ਪੂਰਾ ਹੋ ਗਿਆ ਭਾਬੀ ਇਸ ਦੁੱਖ ਦੀ ਘੜੀ ਦੇ ਵਿੱਚ ਨਾਭੇ ਵਾਲੀ ਆਊਗੀ ਸਾਰੇ ਆਈ ਪਿਆ ਤੇਰਾ ਲੀੜੇ ਬਦਲੋ ਆਪਾਂ ਬਾਪੂ ਨੂੰ ਲਾਂਬੂ ਲਵਾਉਣ ਵੀ ਜਾਣਾ ਕਈ ਵਾਰੀ ਤਾਂ ਬਾਬਾ ਐਂ ਲੱਗਦਾ ਜਿਵੇਂ ਮੋਢੇ ਤੇ ਹੀ ਬੈਠਾ ਹੁੰਦਾ ਤੂੰ ਇੰਨੀ ਛੇਤੀ ਸੁਣੀ ਮਗਰ ਸਿਆ ਬਦਲਣਾ ਕੱਪੜੇ ਨਾਭੇ ਵਾਲੀ ਨੂੰ ਮਿਲਣ ਜਾਣਾ ਉਹ ਗਰਦਾਰੀ ਜਾਣਾ ਕਿ ਨਹੀਂ ਉਹ ਮੈਂ ਹੀ ਤਾਂ ਜਾਣਾ ਵਾ ਆ ਗਿਆ ਬਸ ਥੱਲੇ ਨੀ ਗਿਰਦਾਰੀ ਲਾਲ ਸ਼ਾਵਾ ਨੀ ਗਿਰਦਾਰੀ ਲਾਲ ਥੱਲੇ ਨੀ ਗਿਰਦਾਰੀ ਲਾਲ ਸ਼ਾਵਾ ਨੀ ਗਿਰਦਾਰੀ ਲਾਲ ਉਦੋਂ ਬੁੜੇ ਦੀ ਮਕਾਨ ਚੱਲਿਆ ਕਿ ਬਰਾਤ ਦੇਖ ਕਿਵੇਂ ਲਿਸ਼ਕਿਆ ਫਿਰਦਾ ਨਾ ਸਾਡੇ ਮਰਨ ਦੀ ਪਈ ਆ ਤੈਨੂੰ ਘੋੜੀ ਚੜਨ ਦੀ ਪਈ ਆ ਚਲੋ ਜੀ ਆਪਾਂ ਚੱਲਦੇ ਆ ਇਹਨੂੰ ਮਰਨ ਦੋ ਇੱਥੇ ਘੋੜੀ ਨਾ ਨਾ ਭਾਬੀ ਮੈਨੂੰ ਛੱਡ ਕੇ ਨਾ ਜਾਇਓ ਲੀੜੇ ਤਾਂ ਮੈਂ ਹੁਣੇ ਬਦਲ ਲੈਣੇ ਨੇ ਤੁਹਾਨੂੰ ਵੱਡੇ ਬਾਰਾ ਦੀ ਸੌ ਹੈ ਦੱਸੋ ਹੈ ਕੋਈ ਇਲਾਜ
चलिए बंदियां दी अलूड़ पाकीज की दे नाल ही जहान चलदा भोले बंदियां दी अलूड़ पाकीज की दे नाल ही जहान चलदा आ पुछदी फिरदी अंबर नू धरती अगलती करती कैड़ी भारी लाल बल्ले नी गिरधारी लाल शावानी गिरधारी लाल बल्ले नी गिरधारी लाल शावानी गिरधारी लाल अवे कोई उम्र सी बापू जान दी घटो घट मेरा ब्याह देख जादा बाबी ना ब्याह कित्ते आ ओ गोरी जी जड़ी पौड़ियां करनी खड़ी है चुप चुप जी ओ है तू रुक एक मिनट ठीक है पैने चुप कर रोगी की बनना सोनी उम्र भोगी है बाबे ने ना भाई ना रो लैण दे ना ब्याली नू तू बुकी जा इनू मारना रवा के नाले पिने सामने जीजा बैठा घूरी जांदा ते तू बगाने बंदे नू चप्पी पाई खड़ी हां नाभे वाली नहीं सी सीधा की मतलब हैगी नाभे वाली ये ब्याही हुई है वो जे ब्याही हुई है ताही ते इत्थे आ सौरे ने ओदे हे तू इनू किवें जान दिया कर लो के इनू भांडा मैं इहदी छोटी भैण आ कुलजीत नाभे तो मैं भी नाभे वाली हां हाय कुलजीते गल लग के रुई है कुलजीते ये परा मारे 90 साल दा होके मरिया बड़ा इत्ता वड्डा करी जांदे ने बड़े दा ते तैनू रोण दी पई आ ਕੁੜੀ ਇਹ ਜਿਹੀ ਹੋਵੇ ਜਿਹਨੂੰ ਤੁਰਦੀ ਨੂੰ ਦੇਖ ਕੇ ਐ ਲੱਗੇ ਜਿਵੇਂ ਨਹਿਰ ਦਾ ਪਾਣੀ ਵਗਦਾ ਹੁੰਦਾ ਜਿਹਦੀ ਚੁੰਨੀ ਦਾ ਲੜ ਧਰਤੀ ਦਾ ਸਿਰ ਪੜੋਸਦਾ ਜਾਂਦਾ ਹੋਵੇ ਹਾਓ ਵਿਆਹ ਸਾਡੇ ਵਿੱਚ ਬੈਂਡ ਵੱਜੂਗਾ ਹਾਓ ਵਿਆਹ ਸਾਡੇ ਵਿੱਚ ਬੈਂਡ ਵੱਜੂਗਾ ਯਾਰ ਵਜਾਊ ਪੀਪੇ ਨੀ ਕੁਲਜੀਤੇ ਹਾਏ ਮਾਪਿਆਂ ਦੀ ਤੂੰ ਧੀ ਸੁਨੱਖੀ ਹਾਏ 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 ਮਾਪਿਆਂ ਦੀ ਤੂੰ ਧੀ ਸੁਨੱਖੀ ਯਾਰ ਪੇ ਆ ਪੀਤੇ ਨੀ ਕੁਲਜੀਤੇ सारी वाक अलड़े सुपने तेरे बीजा तू ले आमी पत्ता मेरा मैं पुगावा रीजा मैं ता अपने दिल दे तेरे ओए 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 मैं ता अपने दिल दे तेरे कागज नामे कीते निकुल जीते हाओ व्या साडे दा बैंड बजूगा ਸਾਡੇ ਦਾ ਬੈਂਡ ਵੱਜੂਗਾ ਯਾਰ ਵਜਾਊ ਪੀਪੇ ਨੀ ਕੁਲਜੀਤੇ
ਧਾਰੀ ਲਾਲ ਨੂੰ ਬੱਲੀਏ ਨੀ ਤੂੰ ਨਿੱਤ ਦੀ ਲੱਗੇ ਦਿਵਾਲੀ ਤੇਰੇ ਪਿੱਛੇ ਮਿੱਤਰਾ ਉੱਤੇ ਪਰਚ ਚੱਲਦੇ ਚਾਲੀ ਪਿੰਡ ਤੇਰੇ ਦੇ ਮੋੜ ਤੇ ਖੜਕੇ ਹਾਓ ਪਿੰਡ ਤੇਰੇ ਦੇ ਮੋੜ ਤੇ ਖੜਕੇ ਫੈਰ ਯਾਰ ਨੇ ਕੀਤੇ ਕੁਲ ਜੀਤੇ ਹਾਓ ਪਿੰਡ ਤੇਰੇ ਦੇ ਮੋੜ ਤੇ ਖੜਕੇ ਫੈਰ ਯਾਰ ਨੇ ਕੀਤੇ ਨੀ ਕੁਲ ਜੀਤੇ ਹਾਓ ਕਈ ਦਿਨ ਹੋ ਗਏ ਨੀਂਦ ਨੀ ਆਉਂਦੀ ਸੱਟ ਵੀ ਲੱਗਣੋਂ ਹਟ ਗਈ ਕਈ ਸਾਲਾਂ ਤੋਂ ਪੱਟੇ ਗਏ ਨਾਨੀ ਵੀ ਪਾ ਕੇ ਪੱਟ ਗਈ ਅੱਜ ਤੋਂ ਪਹਿਲਾਂ ਕਿਸੇ ਨਾਲ ਨੀ ਹਾਏ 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 ਅੱਜ ਤੋਂ ਪਹਿਲਾਂ ਕਿਸੇ ਨਾਲ ਨੀ ਜਿੱਦੀ ਵਾਅਦੇ ਕੀਤੇ ਨੀ ਕੁੱਲ ਜੀਤੇ ਹਾਓ ਵਿਆਹ ਸਾਡੇ ਦਾ ਬੈਂਡ ਵੱਜੂਗਾ ਵਿਆਹ ਸਾਡੇ ਦਾ ਬੈਂਡ ਵੱਜੂਗਾ ਯਾਰ ਵਜਾਊ ਪੀਪੇ ਨਿਕੁਲ ਜੀਤੇ ਨਿਕੁਲ ਜੀਤੇ ਨਿਕੁਲ ਜੀਤੇ ਨਿਕੁਲ ਜੀਤੇ ਸਤਨਾਮ ਬਾਈ ਬੁੜੀਆਂ ਤਾਂ ਆਈਆਂ ਨੀ ਤੁਸੀਂ ਪਹਿਲਾਂ ਹੀ ਤੁਰ ਪਏ ਬੁੜੀਆਂ ਨਹੀਂ ਜਾਂਦੀਆਂ ਹੁੰਦੀਆਂ ਉਹਨਾਂ ਦਾ ਦਿਲ ਹੌਲਾ ਹੁੰਦਾ ਅੱਛਾ ਜੀ ਮੈਂ ਤਾਂ ਫਿਰ ਉਈ ਆ ਗਿਆ ਮੇਰਾ ਵੀ ਤਾਂ ਦਿਲ ਇੰਨਾ ਹੌਲਾ ਹੈ ਆਪਾਂ ਚੱਲੀਏ ਫਿਰ ਅੱਜ ਤੁਸੀਂ ਰਹੋ ਅੱਜ ਕਿਤੇ ਫਿਰ ਆਪਾਂ ਕੀ ਕਰਨਾ ਹੈ ਇਹ ਤੂੰ ਨਾਲ ਨਹੀਂ ਗਿਆ ਮਿੱਦੀ ਨਾ ਜਾਈ ਬੇਬੇ ਚੰਗੇ ਚੰਗੇ ਕੰਮ ਕਰਕੇ ਉਹਦਾ ਧਿਆਨ ਖਿੱਚ ਆਪਣੇ ਕੰਨੀ ਨਾਲੇ ਐ ਪਤਾ ਕਰ ਵੀ ਉਹਨੂੰ ਕੀ ਪਸੰਦ ਹੈ ਕੀ ਨਹੀਂ ਪਰ ਕੀ ਤੂੰ ਪਤਾ ਕਰਾਂ ਮੈਂ ਦੱਸ ਦਿੰਦੀ ਆ ਮੈਨੂੰ ਸ਼ੱਕਰ ਪਾਰੇ ਇਮਲੀ ਰੱਜ ਕੇ ਸੋਣਾ ਰੋੜੇ ਖੇਡਣਾ ਤੇ ਪਿੰਗ ਚਿੱਟਣਾ ਪਸੰਦ ਆ ਓਸ਼ਾ ਮੈਨੂੰ ਗੋਲੀਆਂ ਖੇਡਣਾ ਗੁੱਲੀ ਡੰਡਾ ਮਿੱਸੀ ਰੋਟੀ ਤੇ ਬੀਬੀ ਨਾਲ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ ਮੈਨੂੰ ਚੁਗਲੀਆਂ ਚੰਗੀਆਂ ਨਹੀਂ ਲੱਗਦੀਆਂ ਮੈਨੂੰ ਪੁੱਠਾ ਬੋਲਣਾ ਚੰਗਾ ਨਹੀਂ ਲੱਗਦਾ ਅੱਖ ਮਾਰਨ ਵਾਲੇ ਬੰਦੇ ਤੇ ਮੈਨੂੰ ਭੋਰਾ ਪਸੰਦ ਨਹੀਂ ਮੈਨੂੰ ਚਾਲੂ ਜਨਾਨੀਆਂ ਜਮਾ ਨਹੀਂ ਜੱਚਦੀਆਂ ਮੈਨੂੰ ਨਿੱਤ ਨਹਾਉਣਾ ਬਿਮਾਰੀ ਲੱਗਦੀ ਆ ਮੈਂ ਤਾਂ ਨਹਾਉਂਦਾ ਹੀ ਸੰਕ੍ਰਾਂਤੀ ਸੰਕ੍ਰਾਂਤ ਦਾ ਚੱਲ ਝੂਠਾ ਸੌਂ ਲੱਗੇ ਸੌਂ ਕੇ ਦੇਖ ਲਾ ਕਿਉਂ ਮੈਂ ਕੀ ਸੰਗਾ ਮੈਂ ਕੀ ਤੇਰੀ ਘਰ ਵਾਲੀ ਆ ਫਿਰ ਬਣ ਜਾ ਮੇਰੀ ਘਰ ਵਾਲੀ ਬੁੜੇ ਦੇ ਭੋਗ ਦੇ ਨਾਲ ਹੀ ਲਾਵਾ ਲੈ ਲਾਂਗੇ ਮਸਕਰੀਆਂ ਕਰਦਾ ਸੀ ਉਹ ਬੋਲ ਹੁਣ ਉਹ ਬਾਪੂ ਸੱਚੀ ਸੌਂ ਲੱਗੇ ਮੈਨੂੰ ਬੀਬੀ ਦੀ ਮੈਨੂੰ ਪਤਾ ਹੀ ਨਹੀਂ ਸੀ ਵੀ ਵਿਆਹ ਜੀ ਗੱਲ ਇੰਨੀ ਜ਼ੋਰ 'ਚ ਨਹੀਂ ਕਰਦੇ ਉਹ ਤੂੰ ਕਿਉਂ ਹਰੇਕ ਥਾਂ 'ਤੇ ਨੱਕ ਵਧਾਉਣ ਦੀ ਸੋਚ ਕੇ ਆਉਂਦਾ ਹੁੰਦਾ ਸੰਗ ਸ਼ਰਮ ਹੈ ਨਹੀਂ ਤੈਨੂੰ ਲੈ ਜੇਠੂ ਬਾਈ ਇਹਦੇ ਸੰਗ ਵਾਲੀ ਕੀ ਗੱਲ ਹੈ ਮੈਨੂੰ ਕੁਲਜੀਤ ਤੇ ਪਸੰਦ ਹੈ ਕੁਲਜੀਤ ਕੌਰ ਗਿੱਲ ਹੈ ਮੇਰੀ ਭੈਣ ਦਾ ਨਾਂ ਅੱਛਾ ਜੀ ਅੱਜ ਤੱਕ ਜਿੰਨੀਆਂ ਵੀ ਮਿਲੀਆਂ ਨੇ ਨਾ ਕੁਲਜੀਤ ਕੌਰ ਗਿੱਲ ਦੇ ਤਾਂ ਕੋਈ ਪੈਰ ਵਰਗੀ ਵੀ ਹੈ ਨਹੀਂ ਸਾਡਾ ਦਾਦਾ ਮਰਿਆ ਇਹਨੂੰ ਆਸ਼ਕੀਆਂ ਸੋਚਦੀਆਂ ਗਰਦਾਰੀ
माफी मंग सारे तो तड़के नू पिंड नू बग जी माफी मूफी रहन दो हुणे दबलो इनू जेठू भाई माफी कड़ी गल दी एह जिहा मैं की करता मैं कड़ा कोई लुची गल कीती आ चुप कर जा खसमा मैं करावा चुप जीजे दे मुंह नू चुप आ हद होगी थोड़े सारे दी किवें हाथ धो के मगर पे ने बेचारे दे इन्हें कि जगो तेरवी करती तू चुप कर कुलजीते कुलजीत कौर गिल मैं रखना मारू एक तेरे मैं तू चुप नहीं करता क्यों थोनू बोलना आंदा अगले ने कहती जो दिल चाही मैं कड़ा गाहन दी ना लाव लेके चलनी पैर ता पट जे डकरे ना करते ता कहीं अच्छा काका वाली बचता फिर तू भी नहीं हैगा जेड़ा कुलजीत कौर गिल नू हाथ लाऊगा ना ओनू तां मैं छिल के धर दूं होए कुलजीत अर्गियां कुड़ियां तां हर घर च होनियां चाहीदियां ने एह जिहियां कुड़ियां तां नेरे च दीवे वांगू जगदियां ने खर्जा मैं तेरी वड्डे आ जा तेरी नू पड़ दूं तेरे वल मगरा हाँ यार हुण तां तैनू वी पता लग गया होणा बई इश्क दे गुनाह साले दोवें इक्को जात दे ने बंदे नू आपदा जा बना के किसे जोगा नहीं छड़ दे मैं लगदा बापू तेरा सीना ऐत की फेर छलनी जिहा हो गया होना मेरे किते दा वड्डा ही सदमा लग्गा लादा तैनू ना ना ऐ तां मर्दां वाला पूरा काणा है तेरे च ओछा फिर मिर्जे वांगू लियावां कुलजीत नू कढ के है बोला मिर्जा तां बढ़ता सी अगलिया ने ओछा ताक हुंदा रजामंदी नाल धक्के नाल तां कब्जे ले जांदे आ सत वचन बापू जी ਲੈ ਬਾਈ ਹੁਣ ਮੇਰਾ ਚਿੱਤ ਜਾ ਖੜ ਗਿਆ ਇਹ ਤੂੰ ਛੜਾ ਨਹੀਂ ਮਰਦਾ ਕਰਤਾਰ ਬਣਾਓ ਤੇਰਾ ਸੰਜੋਗ ਕਰਤਾਰ ਕੌਣ ਪਰਾਲਾ ਓਸ਼ਾ ਹੀ ਭੂਆ ਹੀ ਦਿੰਦੀ ਆ ਫੁੱਪੜ ਨਹੀਂ ਦਿੰਦਾ ਹੁਣ ਤੁਹਾਨੂੰ ਕੀ ਲੈ ਕੇ ਆਏ ਹੋ ਬਾਪੂ ਸਿਰ ਤਾਂ ਪਲੋਸ ਦੇ ਜਿਉਂਦੀ ਰਿਹਾ ਭੈਣੇ ਬੁੱਢ ਸੁਹਾਗਣ ਹੋਵੇ ਤੇਰਾ ਸਿਰ ਤਾਂ ਮੈਂ ਪਲੋਸਣਾ ਤੇਥੋਂ ਵੱਡੀ ਆ ਮੈਂ ਓਏ ਟਾਂਗੇ ਵਾਲੇ ਦਾ ਕਿਰਾਇਆ ਦਵੇਗਾ ਕਿ ਨੂੰ ਮੈਂ ਦਵਾਂ ਫੇਰ ਹੁਣ ਓ ਪ੍ਰਾਹੁਣਾ ਬੜਕਾਉਣਾ ਤਿਆਰੀ ਹੈ ਨੀ ਸੀ ਲੈ ਜੀਜਾ ਨਵੇਂ ਲੀੜੇ ਲੁੜੇ ਤਾਂ ਸਵਾ ਲੈਣ ਤੇ ਸਾਨੂੰ ਲੈ ਲੀੜੇ ਬਥੇਰੇ ਨੇ ਅਸੀਂ ਤਾਂ ਸਾਰੇ ਨਾਲ ਹੀ ਚੱਲਾਂਗੇ ਤੂੰ ਤਾਂ ਮੇਰੇ ਵਾਲਾ ਕੁੜਤਾ ਚਾਦਰਾ ਪਾ ਲਈ ਜਿਹੜਾ ਪੁਰਾਣ ਸਮੇਂ ਆਇਆ ਸੀ ਵਿਸਾਖੀ ਤੇ ਨਾ ਇਹਨੂੰ ਨੀ ਲੈ ਕੇ ਆਉਣਾ ਵਿਆਹ ਤੇ ਇਹਨੇ ਥਾਂ ਥਾਂ ਥੂਸੂ ਕਰਾਉਣ ਦਾ ਠੇਕਾ ਲਿਆ ਪਿਆ ਮੈਂ ਆਪਦੀ ਭੈਣ ਦੇ ਵਿਆਹ ਤੇ ਵੀ ਸਿਆਪਾ ਨੀ ਪਾਉਣਾ ਯਾਰ ਕੋਈ ਉਹ ਚੱਲ ਸਾਊ ਜਿਵੇਂ ਤੂੰ ਕਹੇਗਾ ਉਵੇਂ ਕਰ ਲਾਂਗੇ ਲੈ ਚੱਕ ਜੀਜਾ ਦੁੱਧ ਹੋ ਤੂੰ ਤਾਂ ਸ਼ਰਾਬ ਜੀ ਉਲਸ ਰਿਹਾ ਓਏ ਤੈਨੂੰ ਬੋਲਣ ਦੀ ਅਕਲ ਨਹੀਂ ਚੋ ਸੁਣਾ ਕੀ ਹੁੰਦਾ ਲੈ ਜੱਟੂ ਬਾਈ ਤੂੰ ਆਪ ਹੀ ਤਾਂ ਕਹਿਣਾ ਹੁੰਦਾ ਵੀ ਦੁੱਧ ਛਕੀਦਾ ਹੁੰਦਾ ਤੇ ਸ਼ਰਾਬ ਝੁਲਸੀ ਦੀ ਹੁੰਦੀ ਆ ਲੈ ਆਇਓ ਮੇਰੀ ਦਾਰੂ ਪਰਖਦੇ ਹੋ ਯਾਰ ਤੁਸੀਂ ਬੜੀ ਗਾਹਾਂ ਮੈਨੂੰ ਬੱਕਰੇ ਨਾਲ ਪਿਆਤੀ ਯਾਰ ਮੈਲੋ ਉੱਠ ਜੀਜੇ ਹੁਣੇ ਤਾਂ ਆਇਆ ਤੀ ਮੈਲੀ ਜਾਣ ਦਿੰਦਾ ਉਹ ਪਿਆਰ ਹੈ ਸਾਲਿਆ ਮੈਂ ਤਾਂ ਅੰਦਰ ਜਾਣ ਦੀ ਗੱਲ ਕਰਦਾ ਯਾਰ ਦੇਖੋ ਬਈ ਜਾਂ ਤਾਂ ਮੈਂ ਉੱਠ ਕੇ ਜਾਣਾ ਜਾਂ ਇਹਨੂੰ ਕਹੋ ਵਗ ਜੇ ਯਾਰ ਲੈ ਮੈਂ ਵਗ ਜਾਣਾ ਮੈਂ ਕਿਧਰੇ ਚੁੰਡੀਆਂ ਵੜਤੀਆਂ ਚੀਜ਼ਾਂ ਮੈਂ ਤਾਂ ਊਂ ਵੀ ਜਾ ਕੇ ਕਬੂਤਰਾਂ ਨੂੰ ਦਾਣਾ ਪਾਉਣਾ ਵਾ ਆਇਆ ਸਰਦਾਰੋ ਲੈ ਭਰੋਈਏ ਨੂੰ ਕਦੇ ਝੋਲਸਲਾ ਦੱਸਦਾ ਕਦੇ ਚੁੰਡੀਆਂ ਵੜਦਾ ਕਹਿੰਦਾ ਕਬੂਤਰਾਂ ਨੂੰ ਸਰਦਾਰੋ ਹੁਣ ਤਾਂ ਇਹਨੂੰ ਜਮੀ ਨੀ ਲੈ ਕੇ ਆਉਣਾ ਯਾਰ ਉਹ ਮੈਂ ਤਾਂ ਊਂ ਹੀ ਨਹੀਂ ਆਉਣਾ ਹੈਗਾ ਮੈਂ ਤੇ ਬਾਪੂ ਘਰ ਦਾ ਖਿਆਲ ਰੱਖਾਂਗੇ ਕਿਉਂ ਬਾਪੂ ਸਿੰਘ ਜੀ ਨਾ ਬਾਪੂ ਨੂੰ ਤਾਂ ਅਸੀਂ ਨਾਲ ਹੀ ਲੈ ਕੇ ਜਾਣਾ ਅੱਛਾ ਪਰ ਮੈਨੂੰ ਤਾਂ ਕੱਲੇ ਨੂੰ ਘਰੇ ਡਰ ਲੱਗੂਗਾ ਲੈ ਤੂੰ ਬੀਬੀ ਨੂੰ ਬੁਲਾ ਲਈ ਦੋਏ ਮਾਂ ਪੁੱਤ ਬੈਠ ਕੇ ਗੱਲਾਂ ਕਰਿਓ ਰੱਜ ਕੇ ਅੱਛਾ ਜੀ ਕਿਉਂ ਬੀਬੀ ਇਹ ਗੱਲ ਵੀ ਠੀਕ ਆ ਬਾਪੂ
मेरे काम ही गलोटे जिथे जाना उथे तो पंगा खड़ा कर देना। ना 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 ले मेरा पुत जेड़ी गल करदा जमा सही करदा वो बड़े दिमाग आलियां दे तेरी गल पल्ले नहीं पैंदी। ला बापू ओ तू भी बीबी अंगू बड़िया बड़िया छड़न लग गया जाके पै जा मेरे दिमाग च कुछ नहीं हैगा गुस्सा कर गया नाले कुछ होर। जदों मेरा ब्याह होया ना मैं तां दूर नेड़े दे सारे रिश्तेदार सद्दू जेड़े साले नहीं बोलदे ना मेरे नाल ओ भी सद्दू वी आ जाओ गिरधारी दा ब्याह है हो ही जाऊगा एक दिन। जीजा आ जा जे मारियां करतूतां ना करदा हुंदा तां अज गड्डे च नाल बैठा हुंदा। घर दी निगरानी लई घरे कोई सैणा बंदा भी चाहिदा पशुआं नूं कख कंडा कौण पऊ चल चल बैग जा। ओ जा तू मैनू सब पता तू बंदे अंदर ले जाके उन्हां ने गंदियां गल्लां कर दियां। हां मैं कन्न ते मारनी तेरे मार जिथे मर्जी लै बारह बुरा डीटी नहीं खेडनी मैं। हां आपां खेडी तां ना दियो भाभी खेडांगे ठीक है भरजाई जिवें तू कहें। मैं तेनु मार दू गरदारी मैं कड़ा खेडन लग गया मारता ओनू जेड़ा घरे बाजी लाई जांदा लाड निकड़ी दी पिंड दी धी भैण सब दी सांझी हुंदी आ घर वाली हुंदी आ कल्ले दी जाके ओनू सांभ नाले जे बारह डीटी नहीं खेडनी आउंदी अड्डा खड्डा खेड लिया कर थोड़ी जाना सीधा खेत जाऊ नाले जेड़े उस्ताद नूं पढ़ाउणा नहीं ना आउंदा ओह जवाकां नूं कुट्टदा नहीं हुंदा। ओ चुल्ले अग ना कड़े दे विच पाणी ओ छड़ियां दी जून बुरी ओ छड़ियां दी जून बुरी हाय थले दाल भुन्ने होए आलू लेके आई आ लिया फिर फड़ा बैठ छेती बैठ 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 ओए होए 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 देखी कि मेनू ना खा जी भुखा वा हल्के थोड़ी है तू भी खा नहीं नहीं तू खा मैं ता तेनु खांदे नु देख के रज्जू होया थोड़ी भुख मिटदी है कमलिए होर किवें भुख मिटदी है ए प्यार ना रब ता नाल दी बीच ही बसदा सी मैं उई आल पताल लभी गया बड़ा ही भला मानस है तू वे तेनु ते पता ही नहीं जब तू मेरी लवे दी लंघदा मैं दीवे वांगू जगन लग जांदी हां हाय पहला कदे दस्या ही नहीं एह जी गल्ला लकू के नहीं रखी दिया जिन्ना जिस बुरकी नाल रज आया आज तक कदे नहीं आया हाय हाय अच्छा ले एक और खा वो तेरा भाई बेड़ा तेरा हाय नहीं मांगण दा ते मैं कुड़ी नु बुरकियां खवा खवा के भरमा रिया बुआ हाय छोड़ दा तू मैंने छोड़ जुत्ते खाएगा तू मैं तू की पाड़ दियो सर नाले को सर बुरकियां खवाई है कुड़ी नु मेरी गल सुनो मैं अपनी मर्जी ना लाई है ते अपनी मर्जी ना बुर्की खाती है नी तैनू नी पता आहे जे बंदे बने चालू होते हैं सब पता। संधू साहब तुसी रोटी खाओ तुसी चलो संधू साहब तुसी चलो मेरे नाल संधू साहब तुसी है।
हेलो। हाँ बापू। पुत आ कुड़ी कौन है? एक गुआंढी दी शामो आ। साऊ है घर दा कम कार करन वाली पर भाग खोटे आ। बेचारी दा रिश्ता होया सी कुछ साल पहला फौजी नाल ते ओह जर्मन दी लड़ाई च शहीद हो गया। मुड़ के किसी ने साख नहीं लिया ते जे हुण कोई रिश्ता आउंदा तां लोक भानी मार दिंदे आ। अपने मगरों करा रिश्ता आ तो मैं सोचा ही नहीं। मैं कर दी शामो दे बापू नाल गल। मेरी भैण दे काज रचाउण आए हो के गरम तवे ते आप दे फुलके लाउण संग मन्नी दी हुंदी आ कुछ? ए तां एवें भुल्ली जांदे। मैं कर दी शामो दे बापू नाल गल। खुशी मिलावांगे निशामो मेरी भाभी बनेंगी। कोई ना मैं करती तेरे बापू नाल गल। दारू पी गए मेरे ते खड़ाउन लग्या तू। हले तो मैं पीती नी। अज तो दोपहर तक मट खाली कर दू। तू जा अपना कुर्ता चादरा कड। अज तेन शगन पैना है सची। रब्बा सची बना दिया कम हूं तो मेरी बुगियां लैन लग गया। बैठूगी ना की ओदा शामो। शामो ले आ गयो। शामो थोड़ी इतना शिखर तो पैरा है। गोरा रंग अलिशके दूरो पाका परियनी। गोरा रंग अलिशके दूरो पाका परियनी। आईता लगदा जिता कुदरत तेरे वर्गिया। जट दा रंग बदामी पटलिया पहली तकनी ने सौ तेरी। तेरे भुल जाप दे जो मोगे दी बर्फिया। भी हुण तक मिलिया जी थोड़े तक कोई पैर अर्गी भी है नहीं सी। वाला मुंह नहीं खोली दा हुंदा मक्खी पैंदी हुंदी है मुंह दे विच। आ रिश्ता जेड़ा होण लग्या ना हुण तो पहला ना तड़ा के बह जी किते। नहीं नहीं कर लो जेड़े सगन सुगन करने आ फिर होर काम धंधे भी लगी है। तवेर नु बरात भी आउणी है। आओ चाचा जी करो ती दे सगन बनाओ साडे मुंडे नु अपना मुंडा। ओ एदे नाल दे तां नौहां लैण वाले होए पे है मुंडा दस दियो उहनूं। जी बस करो हुण बहुत हो गया। तू के बिच बोलन लगी है बड्डी बिचोलन। मैं केड़ा सिदरे दा पैर मिदता। सिदरा नहीं गा जी जे मैं। ना ना तू कानू सिदरा है तू तो लाड साहब लग्या होया है। चलो खवा लो लड्डू जेड़ा खवाउणा जी ध्यान ना खवायो। लड्डू खवाउंदियां दे दंदी भी मारदा हुंदा इह। पिछला रिश्ता भी इसे करके टुटिया सायदा। हद हो गई थोड़े वाली जो मुंह चों दोही बोली जांदे हो। मैं उठ के देवां तैनू तने सरी। बकवास किवें करन लगी है
बकवास था तू मारी जाना जी, जे भैन ने तो कुछ कहा भी है नहीं गा, तेरी पुठी बुरकी पई लगती है। मैनू बकवास दसदा वो साला होके आकड़ करदा मेरे नाल। साला मां गुलाम थोड़ी है, नाले मैनू जो मर्जी कह ला, भैन नू कदे कह रहा मां मेरी तीवी है, मैं तो सत्त च खड़ के भी कुटू, क्या कर लेंगा। ओ ज्ञानी खड़ जा यार तू विचों, भैन है पहला मेरी, फिर नाल ही लै जी भैन नू, इत्थे ना छड़ के जाई हुण। ओए हुण तू तो चुप कर जा, करो शगन करो। हाँ हाँ शगन करो, कार विहार करो सारे, मैं ढोल आला भी बुलाउना, ढोल बजाओ, जवाई दी बेइज्जती हुई है, जवाई दा क्या हुंदा है। ओ साऊ देख एदे कनियो, मैं माफी मांगदा। माफी कादी बापू, मैं कड़ा डांग मारती। ओ सालिया तू मारेगा डांग मेरे, मैं मुक्का मारूंगा तेरे साला, बूथी ना बना ली मेथों। मैं तो चाचा तेरी समझ नहीं आती, कहो जे मुंह नू लड्डू लाउन लग्या तू, ओ जेड़ा जीजे दी इज्जत नहीं करता, तेरी कुड़ी दी इज्जत क्या करू, कैरती मर गई यार तेरी, तेरी थां ते मैं हुंदा, कुड़ी ठा के लै जांदा यार हुण नू। शमो चलती है करे, ओनू जीजे नाल गल करन दी दखल नहीं है, तेरी कुड़ी नू क्या रखूगा यार इज्जत नाल, शमाली करी जांदे यार, हो जा हुण मगर। अगरा तेरा सख्त टुट गया, कितने तेरी भैन दा नन टुट जाए, रोने तो माफी मंग मंग ले। सुनिया नहीं तेरे पापू ने की किया, मूरख साग तोड़ दे हुंदे ने, सियाने रिश्ते जोड़ दे हुंदे ने। तू कुछ भी माड़ा नहीं कीता पुत, पर अपनी भैन दा सोच, उन्हें तो तेरे लिए चंगा ही सोचा सी ना। माफी मंगण नाल कदी कोई छोटा नहीं हुंदा, दुनिया जानती है कि कौन गलत है ते कौन सही, सियाना बन मेरा पुत। मैं अपनी भैन लई तां थर थर दी भीख भी मंग सकदा बेबे। ਲਾਲਾ ਗੱਲ ਨਾਲ ਕਿਹਾ ਸੁਣਿਆ ਮਾਫ ਕਰਦੇ, ਛੋਟੇ ਤੈਥੋਂ ਤੂੰ ਤਾਂ ਉਹੀ ਰਗੜਿਆ ਗਿਆ ਸਿਧਰਿਆ, ਰੌਲਾ ਦਾ ਚਾਚੇ ਨਾਲ ਹੈ ਸਾਡਾ ਪੱਟ ਦਾ, ਨਾਲ ਲੱਗਦੀ ਜ਼ਮੀਨ ਨਹੀਂ ਸੀ ਵੇਚੀ ਉਹਨੇ ਸਾਨੂੰ, ਹੁਣ ਸਾਡੇ ਇੱਥੇ ਬੈਠੇ ਚਾਚੇ ਦੀ ਕੁੜੀ ਦਾ ਸਾਕ ਹੋ ਜੇ, ਜੱਟ ਦਾ ਤਾਂ ਮਰਨ ਹੋ ਗਿਆ ਕਿ ਨਹੀਂ। ਚਲੋ ਜੀ ਕਰਤਾ ਜੀ ਜਵਾਕ ਨੂੰ ਮਾਫ, ਫਿਰ ਵੀ ਛੋਟਾ ਸਾਡੇ ਤੋਂ। ਉਹ ਅਸਲਮ ਲਿਆ ਵੀ ਗਰਮ ਗਰਮ ਜਲੇਬ ਖਵਾ ਵੀ ਪ੍ਰਾਹੁਣਿਆਂ ਨੂੰ, ਕਰਾ ਵੀ ਇਹਨਾਂ ਦਾ ਮੂੰਹ ਮਿੱਠਾ। ਚੱਲ ਤੂੰ ਆਪਣੇ ਗਿਰਧਾਰੀ ਚਾਚੇ ਕੋਲ ਜਾ ਕੇ ਪੈ ਜਾ।
दिल टुट गया तेरा? दिल च तां तू बढ़ गई, तेन सामभ के रखने लई इनू तां साबता रखना ही पऊगा। किन्ना खरा बंदा है तू, तू भी तां सुल्फे दी लाट अर्गी है। आई नहीं कहंदे हुंदे जे कुड़ी दी सिफत करनी आ तां कहंदे हुंदे आ तू बाली सोहणी आ। मैनूं तां जिवें उड़दी उवें सट देना, पर तू हैगी ओ बाली बंब है। ये बंबा बरूदा ने तां मेरी किस्मत रोलती, सारे मैनूं कहंदे आ मैं माड़ी किस्मत आ लिया ना पागल जिहड़ी अपने होण वाले घर वाले नूं खा गई। लै तेरा घर वाला तां जंग च शहीद होया, लोग तां एवें बोली जांदे ने। जदों मैं तैनूं चाक के मोटियां ते दित्ता ना पिंड दा गेड़ा, लोकां ने कहना कुड़ी किन्ने भाग वाली आ, धरती ते पैर नहीं लाउंदी। चंगा तां तू बाला है पर करदियां ने तोरना नहीं तेरे नाल, ते वी नहीं कह सकती कि कट के लै जा। ना ना कढ़न कढ़ाउण वाला काम नहीं करना, पहला फसा देना ही मैनूं कमां ने, ब्याह करा ला जे कराउणा। ब्याह ला तां रौला पै गया अपना, मूंह आउंदा मेरा। ਤੈਨੂੰ ਆਉਂਦਾ? ਹਾਂ ਹਾਂ, ਉਹ ਬੇਬੇ ਦੇਖਦੀ ਹੈ ਤੈਨੂੰ, ਜਦੋਂ ਤੂੰ ਘੱਸ ਕੇ ਉਹ ਬੇਬੇ ਵਰਗੀ ਹੋ ਗਈ ਨਾ, ਮੈਂ ਤੈਨੂੰ ਉਦੋਂ ਵੀ ਇੰਨਾ ਹੀ ਮੁਕਰਿਆ ਕਰੂੰਗਾ। ਤੈਨੂੰ ਇਕੱਲੇ ਨੂੰ ਛੱਡ ਕੇ ਕਦੇ ਨਹੀਂ ਜਾਂਦਾ, ਤੇਰੇ ਨਾਲ ਬੈਠ ਕੇ ਸੇਵੀਆਂ ਵੱਟਿਆ ਕਰੂੰ। ਤੇ ਮੈਂ ਕਹੂੰਗੀ ਸ਼ਰਮ ਕਰ ਬੁੜਿਆ, ਹੁਣ ਆਪਾਂ ਬੁੜੇ ਹੋ ਗਏ। ਤਕੜੀ ਹੋ ਕੇ ਕਹਿਣਾ ਆਪਣੇ ਬਾਪੂ ਨੂੰ ਮੈਂ ਵਿਆਹ ਕਰਾਉਣਾ ਮੱਘਰ ਸਿੰਘ ਸੰਧੂ ਨਾਲ, ਮੈਂ ਮਰਦਾ ਮਰ ਜੂ ਪਰ ਬਚਣਾ ਤੋਂ ਨਹੀਂ ਮੁੱਕਰਦਾ। ਬਾਪੂ ਨੇ ਮੰਨਣਾ ਨਹੀਂ, ਉਹ ਕਹਿੰਦੇ ਮੁੰਡਾ ਨਹੀਂ ਠੀਕ, ਬਹੁਤ ਭੈੜਾ ਬੋਲਦਾ ਸੀ ਤੇਰੇ ਬਾਰੇ। ਬੋਲੀ ਜਾਵੇ, ਮੇਰੇ ਬਾਰੇ ਤਾਂ ਸਾਰੇ ਭੈੜਾ ਬੋਲਦੇ ਆ। ਤੇਰੇ ਵਰਗਾ ਬੰਦਾ ਤਾਂ ਮਸਾ ਹੀ ਮਿਲਦਾ ਹੈ। ਏਦਾਂ ਨਾ ਕਹਿ, ਮੈਂ ਕੰਧ ਢਾ ਕੇ ਫੜ ਲੈਣਾ ਤੈਨੂੰ। ਤੈਨੂੰ ਡਰ ਨਹੀਂ ਲੱਗਦਾ? ਲੋਕ ਤਾਂ ਬੰਦਾ ਮਾਰਨ ਲੱਗੇ ਨਹੀਂ ਡਰਦੇ, ਮੈਂ ਮੋਹ ਕਰਨ ਲੱਗੇ ਡਰੀ ਜਾਵਾਂ? ਜੇ ਕਰਦਾ ਤੂੰ ਬਾਤਾਂ ਪਾਈ ਜਾਵੇਂ ਤੇ ਮੈਂ ਹੁੰਗਾਰਾ ਭਰੀ ਜਾਵਾਂ। ਜੀ ਤਾਂ ਮੇਰਾ ਵੀ ਇਹੀ ਕਰਦਾ, ਪਰ ਮੇਰੇ ਜੀਜੇ ਨੇ ਮੇਰੀ ਭੈਣ ਨੂੰ ਛੱਡ ਦੇਣਾ। ਜੀਜੇ ਦੀ ਭੈਣ? ਗੱਲ ਨਹੀਂ ਕੱਟੀ ਤੀ। ਤੈਨੂੰ ਕੱਢ ਕੇ ਨਹੀਂ ਲਿਜਾ ਸਕਦਾ, ਗੱਲ ਕੱਢ ਨਹੀਂ ਸਕਦਾ, ਫਿਰ ਮੈਂ ਕੀ ਕਰਾਂ? ਤੇਰੇ ਮੂਹਰੇ ਰੋਂਦਾ ਵੀ ਨਹੀਂ ਚੰਗਾ ਲੱਗਣਾ। ਉੱਧਰ ਲਾਵਾਂ ਹੋ ਚੱਲੀਆਂ ਹੋਣੀਆਂ, ਜੇ ਮੈਂ ਸ਼ਗਨ ਨਾ ਪਾਇਆ ਜੀਜਾ ਗੁੱਸਾ ਕਰੂਗਾ। ਚੱਲਦਾ ਮੈਂ, ਸਤਿ ਸ਼੍ਰੀ ਅਕਾਲ। ਚਿੱਠੀ ਲਿਖੇਗਾ ਮੈਨੂੰ ਜਾ ਕੇ? ਮੈਨੂੰ ਤਾਂ ਇਲ ਤੇ ਕੁੱਕੜ ਨਹੀਂ ਲਿਖਣਾ ਆਉਂਦਾ। ਪਿਆਰ ਸਭ ਕੁਝ ਸਿਖਾ ਦਿੰਦਾ ਹੈ, ਮੈਂ ਉਡੀਕ ਕਰੂੰਗੀ ਚਿੱਠੀ ਦੀ। ਸਵਾਦ ਲੈਂਦੀ ਆ ਦੁਨੀਆ ਬਾਪੂ, ਹੱਸਦਿਆਂ ਨੂੰ ਰੁਆ ਕੇ। ਰੋ ਕੇ ਤੁਰਨ ਵਾਲਾ ਤਾਂ ਆਪਣੇ ਆਪ ਨਾਲ ਪਾਪ ਕਮਾਉਂਦਾ ਹੈ। ਆਪਣੇ ਆਪ ਦਾ ਤਾਂ ਪਤਾ ਨਹੀਂ ਬਾਪੂ, ਪਰ ਤੇਰੇ ਪੁੱਤ ਨੇ ਕਿਸੇ ਨਾਲ ਦਗਾ ਨਹੀਂ ਕਮਾਇਆ। ਦੇਖ ਪੁੱਤ, ਚੱਜ ਦੀ ਜ਼ਿੰਦਗੀ ਜਿਉਣ ਦਾ ਇੱਕੋ ਢੰਗ ਹੈ। ਹਾਂ ਪਤਾ ਮੈਨੂੰ ਬਾਪੂ, ਬਿਨਾਂ ਕਸੂਰ ਤੋਂ ਮਾਫੀ ਮੰਗੀ ਜਾਓ ਤੇ ਆਪਣੇ ਬਦਲੇ ਲਈ ਕਿਸੇ ਨੂੰ ਵੀ ਝਟਕਾ ਦਿਓ। ਕਿਵੇਂ ਮਜਨੂੰ ਬਣੇ ਪਏ ਯਾਰ? ਉਹ ਉੱਠ ਖੜਾ ਹੋ,
ਓ ਯਾਰ ਕਿਉਂ ਹੱਸਣ ਖੇਡਣ ਵਾਲੇ ਗਰਦਾਰੀ ਨੂੰ ਮਾਰ ਕੇ ਪਾਪਾਂ ਦਾ ਭਾਗੀ ਬਣਿਆ ਯਾਰ ਤੂੰ ਤੂੰ ਤਾਂ ਭੰਗ ਪੀ ਕੇ ਜਿਵੇਂ ਬੜੇ ਪੁੰਨ ਕਮਾਉਣਾ ਹੁੰਦਾ ਮਾਂ ਪਹਿਲਾਂ ਤੇਰੇ ਵਰਗਾ ਕੋਈ ਕੰਮ ਨਹੀਂ ਸੀ ਹੁੰਦਾ ਰੂੜੇ ਤੇ ਹੁਣ ਸਾਰਾ ਦਿਨ ਤੇਰੇ ਨੱਕ ਤੋਂ ਮੱਖੀ ਨਹੀਂ ਉੱਡਦੀ ਓ ਮੈਂ ਤਾਂ ਨਾ ਬਾਈ ਭੰਗ ਦਾ ਵੈਲ ਐਵੇਂ ਚੌੜ ਚੌੜ ਚ ਲਾ ਬੈਠਾ ਯਾਰ ਉਵੇਂ ਹੀ ਮੈਂ ਇਸ਼ਕ ਕਮਾ ਬੈਠਾ ਉਹ ਇਸ਼ਕ ਬੰਦੇ ਨੂੰ ਬਰਬਾਦ ਕਰ ਦਿੰਦਾ ਅੱਛਾ ਜੀ ਹੋਰ ਭੰਗ ਤਾਂ ਜਿਵੇਂ ਬੰਦੇ ਨੂੰ ਬੜੀ ਉਮਰ ਕਰ ਦਿੰਦੀ ਆ ਸਾਰਾ ਦਿਨ ਜਾਂ ਹੱਸਦਾ ਰਹਿੰਦਾ ਜਾਂ ਰੋਂਦਾ ਰਹਿੰਦਾ ਰੂੜਿਆ ਜੇ ਇੰਨੀ ਝੋਰਾ ਕਰਦਾ ਭਾਈ ਦਾ ਲੱਜ ਤੋਂ ਭੰਗ ਛੱਡੀ ਹੈ ਨੀ ਬਚਨ ਦੇ ਵੀ ਮੇਰੇ ਭਤੀਜ ਨੂੰ ਪੰਗੀ ਪਿਓ ਨੀ ਦੇਂਗਾ ਦਿੱਤਾ ਪਰ ਫਿਰ ਮੈਨੂੰ ਵੀ ਮੇਰਾ ਪਹਿਲਾਂ ਵਾਲਾ ਭਾਈ ਚਾਹੀਦਾ ਸਰਗੇਟਰ ਵਾਲਾ ਦਿੱਤਾ ਇੱਕ ਕੰਮ ਕਰ ਮੈਨੂੰ ਐਂ ਦੱਸ ਆਪਣੇ ਆਂਢ ਗੁਆਂਢ ਚ ਕੋਈ ਪੜ੍ਹਿਆ ਲਿਖਿਆ ਹੈ ਹੈਗਾ ਕੌਣ ਸੁਰਮਾ ਪਾ ਲਿਆ ਅੱਖਾਂ ਚ ਚਲੋ ਯਾਰ ਦੱਸੋ ਕੀ ਲਿਖਣਾ ਤੂੰ ਲਿਖ ਸਤਿਕਾਰਯੋਗ ਸਰਜੀਤ ਕੌਰ ਜੀ ਪੈਰੀ ਪਹਿਨਾ ਆ ਲੋ ਉਹ ਮਸ਼ੂਕ ਦੇ ਪੈਰੀ ਨੀ ਪਈਦਾ ਹੋਰ ਮਸ਼ੂਕ ਦੇ ਕਿੱਥੇ ਪਈਦਾ ਬੁੱਗ ਉਹ ਯਾਰ ਤੂੰ ਜੱਪੀ ਜੁੱਪੀ ਲਿਖ ਦੇ ਯਾਰ ਵੀ ਪਾਉਣ ਤੱਕ ਠੀਕ ਲੱਗਣੀ ਹੈ ਲਿਖਣ ਚ ਵੀ ਗੰਦੀ ਲੱਗਣੀ ਹੈ ਅੱਛਾ ਜੀ ਫਿਰ ਤੂੰ ਲਿਖ ਸਤਿਕਾਰਯੋਗ ਸਰਜੀਤ ਕੌਰ ਜੀ ਹਾਂ ਸਤਿ ਸ੍ਰੀ ਅਕਾਲ ਮੈਨੂੰ ਜਦ ਵੀ ਤੇਰਾ ਚੇਤਾ ਆਉਂਦਾ ਮੈਂ ਤੇਰੇ ਵਰਗੀ ਇੱਕ ਗੱਦਰ ਜੀ ਕਿੱਕਰ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਤੇ ਉਹਦੇ ਚੋਂ ਮੈਨੂੰ ਚੰਦਨ ਦੀ ਵਾਸ਼ਨਾ ਆਉਣ ਲੱਗ ਜਾਂਦੀ ਹੈ ਤੇ ਇੱਕ ਗੱਲ ਤਾਂ ਮੈਂ ਬੀਬੀ ਦੀ ਸਹੁੰ ਖਾ ਕੇ ਕਹਿ ਸਕਦਾ ਤੈਨੂੰ ਮੇਰਾ ਚੇਤਾ ਤਾਂ ਨਹੀਂ ਭੁੱਲਿਆ ਹੋਣਾ ਮੈਂ ਤੇਰੀਆਂ ਵੰਗਾਂ ਦੇ ਰੰਗਾਂ ਵਾਂਗੂ ਧਰਤੀ ਸੱਤ ਰੰਗੀ ਕਰਨੀ ਚਾਹੁੰਦਾ ਸੀ ਪਰ ਕਰ ਨਹੀਂ ਸਕਿਆ ਕਿਉਂਕਿ ਅਕਸਰ ਹੀ ਜੱਟ ਦੀ ਫਸਲ ਦੇ ਉੱਤੇ ਗੜੇਮਾਰ ਹੋ ਜਾਂਦੀ ਹੈ ਤੇ ਆ ਜੱਟ ਦੇ ਖੋਪੜ ਚੱਕ ਲਾਲਾ ਖਾਨਾ ਹੀ ਨਹੀਂ ਪਾਇਆ ਰੱਬ ਨੇ ਤਾਂ ਹੀ ਉਦਣ ਜੱਟਾਂ ਵਾਲੀ ਕਰਕੇ ਤੇਰੇ ਭੂੰਡਾਸ਼ਕ ਦੇ ਧਰਨ ਪਾਤੀ ਸੀ ਇਹ ਨਾ ਸਮਝੀ ਵੀ ਇਹ ਕੁਛ ਮੈਂ ਕਿਸੇ ਖੁੰਦਕ 'ਚ ਕੀਤਾ ਨਾ ਬਸ ਪਤਾ ਲੱਗ ਗਿਆ ਸੀ ਵੀ ਜਿਹੜਾ ਹਿੰਮਤ ਨਹੀਂ ਰੱਖ ਸਕਦਾ ਉਹ ਤੈਨੂੰ ਕੀ ਰੱਖੂਗਾ ਰੱਬ ਨੇ ਹੁਣ ਤੱਕ ਜਿੰਨੀਆਂ ਕੁ ਚੰਗੀਆਂ ਚੀਜ਼ਾਂ ਬਣਾਈਆਂ ਨੇ ਤੂੰ ਉਹਨਾਂ 'ਚੋਂ ਇੱਕ ਹੈ ਤੂੰ ਨਾਭੇ ਦੀ ਬੰਦ ਬੋਤਲ ਨਹੀਂ ਤੂੰ ਤਾਂ ਖੁੱਲ੍ਹੇ ਅਸਮਾਨ ਚੁੜਦੀ ਉਹ ਪਤੰਗ ਹੈ ਜਿਹਦੀ ਡੋਰ ਗਿਰਦਾਰੀ ਫੜ ਨਹੀਂ ਸਕਿਆ ਤੇ ਜਦੋਂ ਮੇਰੇ ਚੁੱਲ੍ਹੇ 'ਚ ਅੱਗ ਨਹੀਂ ਸੀ ਬਲਦੀ ਤੂੰ ਮੇਰੇ ਅੰਦਰ ਤੰਦੂਰ ਭਖਣ ਲਾਤਾ ਸੀ ਮੈਂ ਤਾਂ ਉਸ ਦਿਨ ਇਸ਼ਕ ਦਾ ਨਰਮ ਫੁਲਕਾ ਆਪਣੇ ਅੱਖੀ ਫੁੱਲਦਾ ਦੇਖਿਆ ਤੇ ਜਦੋਂ ਤੇਰੀਆਂ ਦੀਵੇ ਵਾਂਗੂ ਜਗਦੀਆਂ ਅੱਖਾਂ ਵੇਖੀਆਂ ਤਾਂ ਪਹਿਲੀ ਵਾਰੀ ਦੁਨੀਆ ਮੈਨੂੰ ਸੋਹਣੀ ਸੋਹਣੀ ਲੱਗੀ ਸੀ ਜੇ ਉਸ ਦਿਨ ਆਪਣਾ ਸ਼ਗਨ ਅਧੂਰਾ ਨਾ ਰਹਿੰਦਾ ਤੇ ਜੇ ਆਪਣੇ ਵਿਚਾਲੇ ਉਹ ਕੰਧ ਨਾ ਆਉਂਦੀ ਤੇ ਜੇ ਸਾਲੀ ਅੱਜ ਇਹੀ ਨਾ ਹੁੰਦੀ ਤਾਂ ਹੁਣ ਤੱਕ ਕਦੋਂ ਦਾ ਆਪਾਂ ਚੁਬਾਰਾ ਛੱਤ ਕੇ 12 ਡੇਟੀ ਖੇਡਦੇ ਹੋਣਾ ਸੀ ਚਲੋ ਜੋ ਰੱਬ ਨੂੰ ਮਨਜ਼ੂਰ ਅੱਛਾ ਅੱਗੇ ਸਮਾਚਾਰ ਇਹ ਹੈ ਵੀ ਮੇਰੇ ਹੋਇਆ ਹੈ ਭਤੀਜ ਤੇ ਅਸੀਂ ਭਤੀਜੇ ਦੇ ਜਨਮ ਦੀ ਖੁਸ਼ੀ 'ਚ ਜਸ਼ਨ ਮਨਾ ਰਹੇ ਹਾਂ ਤੇ ਜੇ ਇਸ ਜਸ਼ਨ ਦੇ ਵਿੱਚ ਤੇਰੀ ਝਾਂਜਰ ਛਣਕੂਗੀ ਨਾ ਤਾਂ ਜੱਟ ਨੂੰ 12 ਦੀਵਾਲੀਆਂ ਜਿੰਨਾ ਚਾਹ ਚੜ ਜਾਣਾ ਚੱਲ ਬਸ ਇੰਨਾ ਹੀ ਬਹੁਤ ਆ ਯਾਰ ਇਹਦੇ ਥੱਲੇ ਕੀ ਲਿਖਾਂ ਉਹ ਲਿਖ ਦੇ ਵੀ ਮਿਲਣ ਨੂੰ ਤੜਪ ਰਿਹਾ ਤੇਰਾ ਯਾਰ ਉਹਨੇ ਨਹੀਂ ਉਹ ਗੰਦਾ ਲੱਗੂਗਾ ਤੂੰ ਲਿਖ ਤੇਰਾ ਆਪਣਾ ਮੱਗਰ ਸਿੰਘ ਸੰਧੂ ਨਹੀਂ ਨਹੀਂ ਤੂੰ ਲਿਖ ਲਿਖਤਮ ਕਿਰਦਾਰੀ ਲਾ ਚਾਵਾ ਹੋਏ ਕਿਰਦਾਰੀ ਲਾ ਇਸ਼ਕ ਚ ਨੀਂਦਰ ਉੱਡ ਜਾਂਦੀ ਤੇ ਸੁਪਨੇ ਆਉਣ ਅਵਲੇ ਹਾਂ ਚੰਗੀਆਂ ਭਲੀਆਂ ਅਕਲਾਂ ਵਾਲੇ ਉਹ ਜਾਂਦੇ ਨੇ ਚੱਲੇ ਲੈ ਜਾਓ ਉਧਰ ਲੱਡੂ ਪਕੌੜੇ ਦੇਖੀਏ ਲੂਣ ਮਿਰਚ ਓਏ ਆ ਪੰਗਲੇ ਪਕੌੜੇ ਕੜਾ ਕੇ ਕੀ ਲੰਦਰਾ ਮਜ਼ਾਕ ਕਰਾਇਆ ਯਾਰ
ਹੁਣ ਮੈਂ ਰੂੜਾ ਭੰਗੀ ਥੋੜੀ ਆ ਲਿਆ ਤੂੰ ਹਰ ਜੋੜਾ ਲੈ ਫਾਲ ਭਾਈਆ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਗਿਰਧਾਰੀ ਕਿੱਥੇ ਆ ਕੁੜੇ ਸਾਨੂੰ ਤਾਂ ਮਿਲ ਜਾ ਉਹ ਕਿੱਥੇ ਸੁੱਤਾ ਤਾਂ ਨਹੀਂ ਪਿਆ ਭੂਆ ਚਾਚੇ ਦੇ ਉੱਤੇ ਸੁੱਤਾ ਪਿਆ ਵੇ ਗਿਰਧਾਰੀ ਹਰ ਤੱਕ ਸੁੱਤਾ ਹੀ ਪਿਆ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਬੁੱਢ ਬਲੇਡ ਨੂੰ ਸਤਿ ਸ਼੍ਰੀ ਅਕਾਲ ਭੈਣੇ ਸਤਿ ਸ਼੍ਰੀ ਅਕਾਲ ਤੁਸੀਂ ਆ ਵੀ ਗਏ ਜੀਜਾ ਤੇ ਉਹ ਜੀਜੇ ਤੇਰੇ ਦੀ ਬਥੇਰੀ ਲਾਪਾ ਕੀਤੀ ਮੈਂ ਕਿ ਮੈਂ ਜਾਂਦੀ ਹਾਂ ਤੂੰ ਰਹਿ ਇਕੱਲਾ ਹੁਣ ਦੇਖੀ ਕਿਵੇਂ ਮਗਰ ਮਗਰ ਆਊ ਨਾਲੇ ਚਾਚੇ ਵਾਲੀ ਜ਼ਮੀਨ ਦਾ ਵੀ ਮਸਲਾ ਹੱਲ ਹੋ ਗਿਆ ਇਸ ਲਈ ਸ਼ਾਮੂ ਨੂੰ ਵੀ ਨਾਲ ਲੈ ਕੇ ਆਊ ਸੱਚੀ ਨਾ ਤੇਰੇ ਚ ਇੰਨੀ ਹਿੰਮਤ ਕਿਵੇਂ ਪੈ ਗਈ ਸ਼ਾਮੂ ਨੂੰ ਸੱਦਣ ਦੀ ਲੈ ਮੈਂ ਕਿਹੜਾ ਇਕੱਲੀ ਸ਼ਾਮੂ ਸੱਦੀ ਹੈ ਮੈਂ ਸਾਰੀਆਂ ਸੱਦੀਆਂ ਨੇ ਜਾ ਵੇ ਚੱਲ ਚੱਲ ਹਲੇ ਕਾਹਨੂੰ ਉੱਠਣਾ ਸੀ ਆ ਦੇਖ ਲੈ ਪੁੱਤ ਤੇਰੇ ਚਾਚਾ ਹੁਣ ਸੁੱਤਾ ਪਿਆ ਉੱਠਿਆ ਉਹ ਭਤੀਜ ਕਿਸੇ ਦੀਆਂ ਗੱਲਾਂ ਚ ਨਹੀਂ ਆਉਣਾ ਹੈਗਾ ਚਾਚਾ ਤੇਰਾ ਆਇਆ ਹੁਣੇ ਟੂਚ ਕੱਢ ਕੇ ਚਾਚਾ ਨੀ ਤਾਇਆ ਉਹ ਵੀ ਛੜਾ ਸਵਾ ਸਵਾ ਲੱਖ ਹੀਰੇ ਹੱਥੋਂ ਮਹਿੰਗੀਆ ਹਾਂ ਸਵਾ ਸਵਾ ਲੱਖ ਹੀਰੇ ਹੱਥੋਂ ਮਹਿੰਗੀਆ ਨੀ ਇੱਕ ਤੇਰੀ ਅੱਖ ਹਾਨਣੇ ਓਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕਿਆ ਰਿਹਾ ਨਾ ਪੱਲੇ ਕੱਖ ਹਾਨਣੇ ਓਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕਿਆ ਰਿਹਾ ਨਾ ਪੱਲੇ ਕੱਖ ਹਾਨਣੇ ਹਾਏ ਸਵਾ ਸਵਾ ਲੱਖ ਹੀਰਿਆਂ ਹੱਥੋਂ ਮਹਿੰਗੀਆ ਉੱਡੀ ਮੇਰੀ ਹੋਸ਼ ਨੀ ਹਾਲ ਚਾਲ ਮੁੱਕੀ ਹੋ ਗਿਆ ਖਮੋਸ਼ ਨੀ ਪੱਟ ਹੋਣੀ ਏ ਤੂੰ ਮੁੰਡਾ ਪੱਟ ਸੁੱਟਿਆ ਖਾਈ ਬੈਠਾ ਕਿੱਡੀ ਦਿਲ ਤੇ ਖਰੋਜ ਨੀ ਕੰਮ ਕਰਦੀ ਨਾ ਗੱਭਰੂ ਸ਼ਕੀਨ ਤੇ ਕੰਮ ਕਰਦੀ ਨਾ ਗੱਭਰੂ ਸ਼ਕੀਨ ਤੇ ਹੁਣ ਡੋਲੇ ਬੰਨੀ ਰੱਖ ਹਾਨਣੇ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕਿਆ ਰਿਹਾ ਨਾ ਪੱਲੇ ਕੱਖ ਹਾਨਣੇ ਹੋਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕਿਆ ਰਿਹਾ ਨਾ ਪੱਲੇ ਕੱਖ ਹਾਨਣੇ ਹਾਏ ਸਵਾ ਸਵਾ ਲੱਖ ਹੀਰਿਆਂ ਤੋਂ ਮਹਿੰਗੀਆ ਸੁੱਟਿਆ ਨੀ ਸ਼ਾਂਟ ਮੈਂ ਸ਼ਰੀਰ ਨੇ ਇੱਕ ਵਾਲਾਂ ਵਿੱਚ ਕੱਢੇ ਟੇਡੇ ਚੀਰ ਨੇ ਹੋ ਮਾਰ ਸੁੱਟਿਆ ਨੀ ਸ਼ਾਂਟ ਮੈਂ ਸ਼ਰੀਰ ਨੇ ਇੱਕ ਵਾਲਾਂ ਵਿੱਚ ਕੱਢੇ ਟੇਡੇ ਚੀਰ ਨੇ ਮੈਨੂੰ ਭੁੱਖ ਤੇ ਪਿਆਸ ਵੀ ਨੀ ਲੱਗਦੀ ਚੋਰੀ ਚੋਰੀ ਕੀ ਖਵਾਤੀ ਮੈਨੂੰ ਹੀਰ ਨੇ ਸਾਡੇ ਦਿੰਦੇ ਆ ਗਵਾਹੀ ਹੁਣ ਪਿਆਰ ਦੀ ਸਾਡੇ ਦਿੰਦੇ ਆ ਗਵਾਹੀ ਹੁਣ ਪਿਆਰ ਦੀ ਨੀ ਬੇਲਿਆਂ ਦੇ ਪੱਤ ਹਾਨਣੇ ਓਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕਿਆ ਰਿਹਾ ਨਾ ਪੱਲੇ ਕੱਖ ਹਾਨਣੇ ਓਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕਿਆ ਰਿਹਾ ਨਾ ਪੱਲੇ ਕੱਖ ਹਾਨਣੇ ਹਾਏ ਸਵਾ ਸਵਾ ਲੱਖ ਹੀਰਿਆਂ ਤੋਂ ਮਹਿੰਗੀਆ ਕੀ ਜਾਣੇ ਆ ਨੀ ਸਿਖਰ ਦੁਪਹਿਰ ਨੂੰ ਘੱਟ ਪਾਣੀ ਦਾ ਕਿ ਨੀਲ ਰੰਗੀ ਨਹਿਰ ਨੂੰ ਚੱਕੀ ਜਾਣੇ ਆ ਨੀ ਸਿਖਰ ਦੁਪਹਿਰ ਨੂੰ ਘੱਟ ਪਾਣੀ ਦਾ ਕਿ ਨੀਲ ਰੰਗੀ ਨਹਿਰ ਨੂੰ ਤੁਰੇ ਹੱਕਰ ਬਾਰੀਆਂ ਚੋਂ ਸਾਨੂੰ ਤੱਕਦੀ ਆਉਂਦੇ ਜਾਂਦੇ ਰਹਿਣਾ ਬਿੱਲੋ ਤੇਰੇ ਸ਼ਹਿਰ ਨੂੰ ਸਾਡੇ ਨਿੱਤ ਦੇ ਆ ਗੇੜਿਆਂ ਤੋਂ ਹੋ ਗਿਆ ਹੋ ਸਾਡੇ ਨਿੱਤ ਦੇ ਆ ਗੇੜਿਆਂ ਤੋਂ ਹੋ ਗਿਆ ਨੀ ਤੇਰਿਆਂ ਨੂੰ ਸ਼ੱਕ ਹਾਨਣੇ ਓਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕਿਆ ਰਿਹਾ ਨਾ ਪੱਲੇ ਕੱਖ ਹਾਨਣੇ ਓਏ ਅੱਖ ਭਰ ਕੇ ਜਦੋਂ ਦਾ ਤੈਨੂੰ ਤੱਕਿਆ ਰਿਹਾ ਨਾ ਪੱਲੇ ਕੱਖ ਹਾਨਣੇ ਹਾਏ ਸਵਾ ਸਵਾ ਲੱਖ ਹੀਰਿਆਂ ਤੋਂ ਮਹਿੰਗੀਆ ਬਈ ਕਿਸੇ ਸਿਆਣੇ ਨੇ ਕਿਹਾ ਵੀ ਜੇ ਘੱਗਰੀ ਪੱਤਿਆਂ ਦੀ ਹੋਵੇ ਨਾ ਤਾਂ ਬੱਕਰੀ ਦਾ ਸਹਿਲਪੁਣਾ ਨਹੀਂ ਪਾਈਦਾ ਉਹੀ ਗਲਤੀ ਮੈਂ ਕਰ ਲਈ ਆਹ ਮੇਰਾ ਬਾਪੂ ਸਿੰਘ ਜੀ ਮੈਨੂੰ ਕਹਿੰਦਾ ਉਹ ਸਾਰੀ ਦਿਹਾੜੀ ਲੋਕਾਂ ਦੇ ਕੰਮ ਕਰਾਉਂਦਾ ਫਿਰਦਾ
आप दे बारे सोच ओए ब्याह करा ले ब्याह बिना बंदे दी जून नहीं हैगी इन्नी जमीन आउंदी है तैनू किने कुड़ी देण नू ना करनी आ मैनू भी लग्या भी गल तां ठीक है ओए मैं तां अपनी घरवाली नू हत्थां ते चक के फिरूं चार नौकर रख दूं सेवा करन लई पर इह तां मैं भुल ही गया भी मेरे कोले जमीन है प्यार करन वाला दिल भी है साला दुनिया ना चलन वाला दिमाग नहीं ना हैगा भाई मैं हैगा रांझे दी नसल चो मझा तो चार सकदा बंदे नहीं पर फिर भी इन्हां कुड़ियां ने मेरे एक सदे दे उत्ते इत्थे आके मेरा माण वधाया मेरी बेबे दे बेड़े दे विच पैर पाया बेड़ा धन हो गया मैं किते ना किते थोड़ा गुनाहगार हाँ चाहते ना चाहते मैं किते ना किते तां थोनू तकलीफ च पाया ही आ उहदे लई मैं माफी मंगदा चलो छड्डो एक गल तां पक्की है बई इस धरती ते कोई भी कुड़ी थोड़े तां पैर अर्गी भी है नी ओए ताही तां मैं थोनू प्यार करदा ओह भी सच्चा हुण इह ना कह दिओ भी ऐ किवें ओह जदों मैं अपने तिन्ने भाइयां नू प्यार कर सकदा ਭਾਬੀਆਂ ਨੂੰ ਪਿਆਰ ਕਰ ਸਕਦਾ ਆਪਣੇ ਬੇਬੇ ਬਾਪੂ ਨੂੰ ਪਿਆਰ ਕਰ ਸਕਦਾ ਭਤੀਜੇ ਭਤੀਜੀਆਂ ਨੂੰ ਕਰ ਸਕਦਾ ਹੋਰ ਅਲਮ ਗਲਮ ਨੂੰ ਕਰ ਸਕਦਾ ਫਿਰ ਇਹਨਾਂ ਕੁੜੀਆਂ ਨੂੰ ਕਿਉਂ ਨੀ ਹੋਏ ਕਿਸੇ ਨੂੰ ਵੀ ਪਿੰਜਰੇ ਚ ਕੈਦ ਨਹੀਂ ਉਹ ਕੀਤਾ ਕਿਸੇ ਨੂੰ ਵੀ ਕੁੱਟਿਆ ਤੇ ਮਾਰਿਆ ਤੇ ਨਹੀਂ ਉਹ ਜਿਹੜੀ ਗੱਲ ਕੀਤੀ ਆ ਮੈਂ ਸਿੱਧੀ ਦਿਲੋਂ ਕੀਤੀ ਹੋਏ ਐਵੇਂ ਉਲਝਾ ਕੇ ਗੱਲੀ ਚਾਰਿਆ ਤੇ ਨਹੀਂ ਉਹ ਇਸ਼ਕੇ ਦੀ ਖੰਡ ਖਾਧੀ ਇਸ਼ਕ ਹੀ ਵੰਡੇ ਆਏ ਭਾਵੇਂ ਲੈ ਲਵੋ ਸਬੂਤ ਕੋਈ ਸਾਹ ਤੇ ਨਹੀਂ ਪੀਤਾ ਓਏ ਫੇਰ ਕੀ ਹੋਇਆ ਜੇ ਮੈਥੋਂ ਬਾਰ ਬਾਰ ਹੋਇਆ ਏ ਪਿਆਰ ਹੀ ਤੇ ਕੀਤਾ ਏ ਗੁਨਾਹ ਤੇ ਨਹੀਂ ਕੀਤਾ ਪਿਆਰ ਹੀ ਤੇ ਕੀਤਾ ਏ ਪਰ ਸੌ ਵੱਡੇ ਮਹਾਰਾਜ ਦੀ ਇਹਨਾਂ ਕੁੜੀਆਂ ਦੇ ਲਈ ਮੇਰੇ ਮਨ ਚ ਕੋਈ ਮਹਿਲ ਨਹੀਂ ਹੈਗੀ ਓਏ ਮੁਹੱਬਤ ਕਰਨ ਵਾਲਾ ਤਾਂ ਸਾਰਾ ਹੀ ਮੁਹੱਬਤ ਦਾ ਬਣਿਆ ਹੁੰਦਾ ਉਹ ਮੁਹੱਬਤ ਦੀ ਨਜ਼ਰ ਨਾਲ ਹੀ ਮੁਹੱਬਤ ਨੂੰ ਦੇਖਦਾ ਹੈ ਬਾਕੀ ਮੈਂ ਤਾਂ ਤੁਹਾਡੇ ਨਾਲ ਨਾਲ ਚੱਲਣ ਵਾਲਾ ਗਿਰਧਾਰੀ ਲਾ ਲਾਂ ਜੀ ਜਦੋਂ ਆਵਾਜ਼ ਮਾਰੋਗੇ ਹਾਜ਼ਰ ਹੋ ਜੂੰਗਾ ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੱਸਦੇ ਵੱਸਦੇ ਰਹੋ ਨਾਲੇ ਹਾਂ ਕਦੇ ਕਦੇ ਮੇਰੇ ਵਾਂਗੂ ਆਪਣੇ ਆਪ ਲਈ ਛੱਡ ਕੇ ਦੂਜਿਆਂ ਲਈ ਵੀ ਜਿਉ ਲਿਆ ਕਰੋ ਸਵਾਦ ਆਊਗਾ ਗਰਦਾਰੀ ਬੀਬੀ ਬੀਬੀ ਕਿਵੇਂ ਲੱਗੀਆਂ ਮੇਰੀਆਂ ਗੱਲਾਂ ਗੁੜ ਨਾਲੋਂ ਵੀ ਮਿੱਠੀਆਂ ਪੁੱਤ ਦੇਖਿਆ ਮੈਂ ਦਿਮਾਗ ਜਿਹਾ ਵਰਤ ਕੇ ਜ਼ਮੀਨ ਜਾਇਦਾਦ ਵੀ ਦੱਸਤੀ ਨਾਲੇ ਮੈਂ ਵੀ ਦੱਸਤਾ ਵੀ ਮੈਂ ਆਪਣੀ ਬਹੂ ਨੂੰ ਰੱਖੂਗਾ ਕਿਵੇਂ ਮੈਂ ਕਿਹਾ ਕੀ ਪਤਾ ਕਿਸੇ ਦਾ ਵਿਚਾਰ ਹੀ ਬਦਲ ਜੇ ਚੱਲ ਚੰਗਾ ਕੀਤਾ ਪੁੱਤ ਵੈਸੇ ਬੀਬੀ ਜੇ ਮੇਰੇ ਲਈ ਕੋਈ ਬਣੀ ਹੋਊਗੀ ਮੈਨੂੰ ਤਾਂ ਮਿਲੇ ਜਾਊਗੀ ਨਾ ਕਿਉਂ ਸੌਂ ਜਾ ਮੇਰਾ ਪੁੱਤ ਠੀਕ ਹੈ ਬੀਬੀ ਉਹ ਲਿਖੀ ਆ ਮੇਰੀ ਕਿਸਮਤ ਚ ਕੋਈ ਕਿ ਨਹੀਂ ਲੈ ਬੀਬੀ ਕੋਈ ਕਾਹਲੀ ਥੋੜੀ ਆ ਸੋਚ ਕੇ ਦੱਸਦੀ ਮੈਂ ਪਹਿਨਾ ਚੰਗਾ ਓ ਬਾਈ ਓ ਵੱਡੇ ਬਾਈ ਓ ਗਰਦਾਰੀ ਓਏ ਉੱਠ ਵੱਡੇ ਬਾਈ ਹੋਰ ਸੁਪਨੇ ਨਾ ਲੈ ਉੱਠ ਖੜਾਂ ਤਾਂ ਕੀ ਹੋ ਗਿਆ ਹੋਇਆ ਓ ਜਿਹੜੇ ਤੂੰ ਸੁਪਨੇ ਲਏ ਸੀ ਨਾ ਚਿੱਠੀ ਵਾਲੀਆਂ ਦੇ ਸਾਰੇ ਸੱਚ ਹੋ ਗਏ ਓਏ ਸੇ ਦੀਆਂ ਸੇ ਦੇ ਸਾ ਕਾਏ ਪਿਆ ਓ ਮੈਂ ਤਾਂ ਕਹਿਣਾ ਭੜੁਕਦੇ ਹੋਏ ਕੰਮ ਆਏ ਓਏ ਬੇੜਾ ਧਨ ਧਨ ਨੀ ਛਲ ਛਲ ਹੋਇਆ ਕਰੂ ਓ ਮੈਂ ਤਾਂ ਨੀ ਬਾਨੀ ਨਾ ਸਾਰੀਆਂ ਦੇ ਪੈਰੀਆਂ ਤਲਾਇਆ ਕਰੂ ਕਦੇ ਇਹਦੇ ਕਦੇ ਉਹਦੇ ਕਦੇ ਇਹਦੇ ਓ ਤੇਰੇ ਵੀ ਲਾਤੇ ਉੱਠ ਖੜ ਬਾਈ ਬਣ ਕੇ ਤੋ ਲੈ ਉਹ ਆ ਗਿਆ ਉਹ ਗਿਰਦਾਰੀ ਤੇਰੇ ਇਸ਼ਕ ਦੇ ਪੰਛੀ ਤਾਂ ਖੰਭ ਲਾ ਕੇ ਆਪਣੇ ਵਿਹੜੇ ਉੱਤਰੇ ਫਿਰਦੇ ਆ ਇਹ ਫੈਸਲਾ ਹੁਣ ਤੂੰ ਕਰਨਾ ਪੁੱਤ ਵੀ ਤੂੰ ਆਪਣੀ ਜ਼ਿੰਦਗੀ ਦੀ ਉਡਾਨ ਕਿਹਦੇ ਨਾਲ ਭਰਨੀ ਆ ਲੈ ਉਹ ਫੈਸਲਾ ਤਾਂ ਹੋਇਆ ਵਿਆ ਉਹ ਸਾਡੇ ਵਾਲੀ ਸ਼ਾਮੋ ਚੱਤੇ ਪੈਰ ਖੰਭ ਖਿਲਾਰ ਕੇ ਇਹਦੇ ਖਿਆਲਾਂ ਦੇ ਵਿੱਚ ਗੁੱਟਰ ਗੂੰ ਕਰਦੀ ਫਿਰਦੀ ਆ ਜੀਜੇ ਨੂੰ ਮਨਾ ਕਰਦਾ ਕਿਤੇ ਹੈ
ਪਾ ਜੱਫੀ ਸੇਰਾ ਪਾਲਾ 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 ਜੱਫਾ ਕਹਿੰਦੇ ਰੱਬ ਜਦੋਂ ਵੀ ਦਿੰਦਾ ਨਾ ਛੱਪੜ ਪਾਰ ਕੇ ਦਿੰਦਾ ਆ ਸਾਡੇ ਵਾਲੇ ਗਰਦਾਰੀ ਵਾਸਤੇ ਲੱਗਦਾ ਰੱਬ ਨੇ ਸਮਾਨ ਚ ਮੋਰਾ ਕਰਤਾ ਵੀ ਚੱਕ ਮਿੱਤਰਾਂ ਖੁੱਲੇ ਗੱਪੇ ਹੈ ਵਾ ਉਹ ਖਜ਼ਾਨਾ ਤਾਂ ਇਹਦਾ ਮੇਰੇ ਕੋਲ ਹੀ ਆ ਵੇ ਗਰਦਾਰੀ ਇਸ਼ਕ ਵਿਆਹ ਤੇ ਭਗਤੀ ਕਦੇ ਕਿਸੇ ਦੇ ਕਹਿਤੇ ਨਹੀਂ ਕਰਨੀ ਚਾਹੀਦੀ ਨਾ ਹੀ ਕਾਲ ਕਰਨੀ ਚਾਹੀਦੀ ਹੈ ਦੇਖ ਸ਼ੇਰਾ ਤੂੰ ਅੱਜ ਤੱਕ ਆਪਣੇ ਦਿਲ ਦੀ ਮੰਨੀ ਹੈ ਅੱਜ ਵੀ ਦਿਲ ਦੀ ਹੋ ਮੰਨੀ ਜਾ ਬਹਾਨੇ ਨਾਲ ਪਿੰਡ ਦਾ ਗੇੜਾ ਕੱਢਿਆ ਸੋਚ ਲੈ ਆ ਕੇ ਦੱਸ ਦੀ ਜਾ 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 ਮੇਰਾ ਸ਼ੇਰ ਗਿਰਦਾਰੀ ਦਾ ਬਸ ਆ ਮਾੜਾ ਜਿਹਾ ਮੋੜ ਤੱਕ ਚੱਲਿਆ ਮੁੜ ਆਊਗਾ ਆਪੇ ਆ ਕੇ ਸਾਰਾ ਕੁਝ ਦੱਸ ਦੂਗਾ ਉਦੋਂ ਤੱਕ ਤੁਸੀਂ ਆਹ ਦੁੱਧ ਤੇ ਮਿੱਠਾ ਛਕੋ ਦੇਖਦੇ ਹਾਂ ਭਾਈ ਇਸ ਘਰ 'ਚ ਕਿਹੜੀ ਭਾਗਾਂ ਵਾਲੀ ਆਉਂਦੀ ਹੈ ਜਿਸ ਮਿੱਟੀ ਤੇ ਘਾਹ ਨਾ ਉੱਗਿਆ ਉੱਥੇ ਵੱਖਰੇ ਫੁੱਲ ਉੱਗੇ ਨੇ ਜਿਹਨੂੰ ਸੱਦਾ ਕਦੇ ਨਾ ਮਿਲਿਆ ਉਹਦੇ ਘਰ ਮਹਿਮਾਨ ਪੁੱਜੇ ਨੇ ਹੈਲੋ ਜੀ ਸਤਿ ਸ੍ਰੀ ਅਕਾਲ ਜੀ ਪਛਾਣਿਆ ਨਹੀਂ ਮੈਂ ਤੁਹਾਨੂੰ ਕਿਤੇ ਪਹਿਲਾਂ ਦੇਖਿਆ ਨਹੀਂ ਮੈਂ ਲਾਹੌਰ ਤੋਂ ਆਈ ਹਾਂ ਮੰਨਤ ਹੋ ਅੱਛਾ ਜੀ ਹਾਂ ਇਹ ਸਕੂਲ ਕਿਹੜੇ ਪਾਸੇ ਆ ਧਰਮ ਨਾਲ ਕੁੜੀਆਂ ਤਾਂ ਬਹੁਤ ਦੇਖੀਆਂ ਪਰ ਤੁਹਾਡੇ ਤਾਂ ਕੋਈ ਪੈਰ ਅਰਗੀ ਵੀ ਹੈ ਨਹੀਂ ਹਾਂਜੀ ਹਾਂਜੀ ਮੈਂ ਪੁੱਛਿਆ ਸਕੂਲ ਕਿਹੜੇ ਪਾਸੇ ਆ ਜੇ ਤੁਹਾਡੇ ਅਰਗੀਆਂ ਮਾਸਟਰਨੀਆਂ ਹੋਣ ਨਾ ਧਰਮ ਨਾਲ ਸਾਰੀ ਦੁਨੀਆ ਪੜ ਜੇ ਮੇਰਾ ਤਾਂ ਜੀ ਕਰਦਾ ਮੈਂ ਆਪ ਸਕੂਲ 'ਚ ਭਰਤੀ ਹੋ ਜਾ ਵੈਰੀ ਫਨੀ ਮੈਂ ਕਿਸੇ ਹੋਰ ਨੂੰ ਪੁੱਛ ਲਾਂਗੀ ਤੁਸੀਂ ਰਹੋ ਆਪਣੇ ਰੰਗ 'ਚ ਰਾਜ਼ੀ ਤੁਹਾਡਾ ਵਿਆਹ ਹੋ ਗਿਆ ਜੀ ਜੇ ਨਹੀਂ ਹੋਇਆ ਤਾਂ ਮੈਨੂੰ ਦੱਸ ਦਿਓ ਜੀ ਤੁਹਾਨੂੰ ਕਿੱਦਾਂ ਦਾ ਮੁੰਡਾ ਚਾਹੀਦਾ ਜਿਹੜਾ ਮੇਰੇ ਨਾਲ ਨਾਲ ਚੱਲੇ ਬੋਲੀਆਂ ਵਾਲੇ ਗਰਦਾਰੀ ਲਾਲ ਵਰਗਾ ਛੇ ਪਹਿਲਾਂ ਸੱਤ ਵੀ ਹੈ ਤੁਹਾਡੀ ਉਹ ਭੈਣ ਨੂੰ ਬੀਬੀ ਕੀ ਬਣੂਗਾ ਤੇਰੇ ਪੁੱਤ ਦਾ ਸ਼ਾਮਾ ਹੋਏ ਗਰਦਾਰੀ ਲਾਲ ਸਵਾਲ ਤਾਂ ਚਾਹੇ ਗਰਦਾਰੀ ਨੇ ਮੈਨੂੰ ਕੀਤਾ ਬਈ ਬੀਬੀ ਕਿਹਨੂੰ ਹਾਂ ਕਰੀਏ ਪਰ ਇਹਦਾ ਜਵਾਬ ਤਾਂ ਹੁਣ ਦਾਤਾ ਹੀ ਦਊਗਾ ਤੁਹਾਨੂੰ ਤਾਂ ਹੁਣ ਪਤਾ ਹੀ ਹੈ ਵੀ ਗਰਦਾਰੀ ਨੂੰ ਤਾਂ ਸਾਰੀਆਂ ਹੀ ਵਧੀਆ ਲੱਗਦੀਆਂ ਨੇ ਜਿਹੜਾ ਆਪ ਚੰਗਾ ਹੋਵੇ ਸਿੱਧਾ ਹੋਵੇ ਸਾਫ਼ ਸਪਸ਼ਟ ਹੋਵੇ ਉਹਨੂੰ ਕੋਈ ਵੀ ਗਲਤ ਅਤੇ ਬੁਰਾ ਨਹੀਂ ਲੱਗਦਾ ਪਰ ਹੁਣ ਗਰਦਾਰੀ ਪਟਿਆਲੇ ਵਾਲਾ ਰਾਜਾ ਥੋੜ੍ਹਾ ਹੀ ਹੈ ਬਈ ਸਾਰੀਆਂ ਨੂੰ ਹੀ ਵਿਆਹ ਲਿਆਊਗਾ ਵਿਆਹ ਤਾਂ ਕਿਸੇ ਇੱਕ ਨਾਲ ਹੀ ਹੋਊਗਾ ਨਾ ਮੈਨੂੰ ਪੂਰਾ ਯਕੀਨ ਆ ਕਿ ਦਾਤਾ ਸਾਡੇ ਗਰਦਾਰੀ ਨੂੰ ਕਿਸੇ ਇੱਕ ਦੇ ਨਾਲ ਨਾਲ ਚੱਲਣ ਵਾਲਾ ਜ਼ਰੂਰ ਬਣਾਊਗਾ ਓਏ ਰੰਗ ਬਿਰੰਗੇ ਫੁੱਲਾਂ ਦੀ ਸਾਨੂੰ ਤੇ ਖੁਸ਼ਬੂ ਪਸੰਦ ਹੈ ਜਿਹੜੇ ਸਾਨੂੰ ਅੰਦਰੋਂ ਪੜ ਗਏ ਆਖਣ ਤੇਰੀ ਰੂਹ ਪਸੰਦ ਹੈ ਜਿੱਥੇ ਪਾਣੀ ਭਰਦੀਆਂ ਕੁੜੀਆਂ ਮੌਲਾ ਤੇਰੇ ਖੂਹ ਪਸੰਦ ਹੈ ਓਏ ਕਿਸੇ ਕੁੜੀ ਦਾ ਦਿਲ ਨਾ ਤੋੜਾਂ ਸਭ ਨੂੰ ਆਖਾਂ ਤੂੰ ਪਸੰਦ ਹੈ ਸਭ ਨੂੰ ਆਖਾਂ ਤੂੰ ਪਸੰਦ ਹੇ ਭਾਈ ਜੋਰੇ ਦਾ ਘਰ ਕਿੱਥੇ ਆ ਕੁੜੀਆਂ ਤਾਂ ਬਹੁਤ ਮਿਲੀਆਂ ਤੇਰੇ ਤਾਂ ਕੋਈ ਪੈਰ ਅਰਗੀ ਵੀ ਹੈ ਨਹੀਂ ਬੱਲੇ ਨੀ ਗਿਰਦਾਰੀ ਲਾਲ ਸ਼ਾਵਾ ਨੀ ਗਿਰਦਾਰੀ ਲਾਲ ਸੁਣੇ ਰੰਗੀਆਂ ਸੀ ਮਾਹੀ ਕੋਲੋਂ ਮੰਗੀਆਂ ਚਿੱਛਣ ਛਣ ਕਰਕੇ ਰਾਤਾਂ ਨੂੰ ਜਗਾਉਂਦੀਆਂ ਪਈਆਂ ਸੁਣੇ ਰੰਗੀਆਂ ਸੀ ਮਾਹੀ ਕੋਲੋਂ ਮੰਗੀਆਂ ਚਿੱਛਣ ਛਣ ਕਰਕੇ ਰਾਤਾਂ ਨੂੰ ਜਗਾਉਂਦੀਆਂ ਪਈਆਂ ਗੋਰੀਆਂ ਝਾਂਜਰਾਂ ਬਲਾਉਂਦੀਆਂ ਪਈਆਂ ਗੋਰੀਆਂ ਝਾਂਜਰਾਂ ਬਲਾਉਂਦੀਆਂ ਪਈਆਂ ਗੋਰੀਆਂ ਝਾਂਜਰਾਂ ਬਲਾਉਂਦੀਆਂ ਪਈਆਂ ਝਾਂਜਰਾਂ ਬਲਾਉਂਦੀਆਂ ਪਈਆਂ ਉਹ ਤਾਰਾ ਤਾਰਾ ਕਰਕੇ ਲੰਘੇ ਰਾਤ ਸਾਰੀ ਮੱਠਾ ਮੱਠਾ ਸ਼ੋਰ ਦੇਵੇ ਬੇਕਰਾਰ
जावे बड़ा ही तड़पावे डरा मैं ता कली न रह जावा तेरे बिना जरूरी वे कर मुलाकात दो करनिया बाता वे माही छड़ आ जावे झूठे दुलारे नला मैं बनिया जरा बिना मनिया माही देखनी जाके ये शोर मचाउंदिया पईया मैं बनिया जरा बिना मनिया माही देखनी जाके ये शोर मचाउंदिया पईया गोरी दिया चांजरा बलाउंदिया पईया गोरी दिया चांजरा